जी वाहिगुरु जी का खालसा, वाहिगुरु जी की फतेह। गुरु ग्रंथ साहिब जी की चल रही लड़ीवार विचारां विच अज अंक नंबर 1069 नंबर अंक तो अगे पाठ करना है। मरु राग विच चौथी पातशाही धन धन गुरु रामदास जी के उच्चारण किए हुए सोहलियां के पाठ चल रहे हैं, जिस विच गुरु रामदास जी के उच्चारण किए हुए पहले सोहले के 10 पद्यां तक के पाठ पहला हो चुके हैं ते अज अगों पाठ करना है। गुरमुख नाम प्रगटी है सोए, चौ जुग निर्मल हच्छा लोए। नामे नाम रते सुख पाया, नाम रहा लिवलाई है। गुरमुख नाम प्रगटी है सोए, चौ जुग निर्मल हच्छा लोए। नामे नाम रते सुख पाया, नाम रहा लिवलाई है। गुरमुख नाम प्रगटी है सोए। गुरमुख गुरु दे वल मुख कीतिया, गुरमुख गुरु दे शब्द नाल जुड़िया, गुरु दे मुखार बिंद तो उच्चारण होए शब्द नाल जुड़िया। गुरमुख नाम कहंदे गुरु दे राही नाम प्रगटी है सोए। गुरु दे मुख तो उच्चारण होए होए शब्द दे राही जुड़िया नाम प्रगटी है सोए। नाम तो पाओ नाम नाल जुड़िया और प्रगटी है सोए। सोए है शोभा, शोभा प्रगट हो जाती है जिसके हिरदे विच नाम वस पैंदा है। इंज इंज समझ लईए कि हिरदे विच दीवा बलिया है ते उदे ओ दीवा दी रोशनी जेड़ी है उदे कर्मा दे राही प्रगट होण लग पैंदी है। प्रगटी है सोए, सोए तो भाव शोभा है, प्रगट हो जाना संसार विच उजियारा होण लग पैना। गुरमुख नाम प्रगटी है सोए, चौ जुग निर्मल हच्छा लोए। चारा ही जुगा विच चौ जुग, जुग दे गगे नूं सिहारीए चारों ही जुगा विच। ऐ नहीं कि किसी जुग विच सत युग विच या त्रेते विच या द्वापर विच या कल युग विच, चौ जुग हर समय का सिद्धांत इको ही है। उस परमात्मा दे बनाए नियम इको हन, सिद्धांत इको ही हन। चौ जुग निर्मल हच्छा लोए, हर जुग विच ही जिसने जिसने भी नाम दे नाल जुड़ना किता, जिसने भी सच नाल जुड़ना किता, जिसने अंदर भी सच दा दीपक जलिया है उदी शोभा प्रगट हो गई है। हर हर जुग दे अंदर नियम परमात्मा दा बनाया सिद्धांत इको ही है, नियम इको ही है। चौ जुग निर्मल अच्छा लोए, निर्मल तो पाओ पवित्र, अच्छा पाओ चंगा लोए। हर लोक विच हर लोकां विच अच्छा अच्छा ते पाओ उदी शोभा जेड़ी है हर पासे वरत जांदी है। चौ जुग निर्मल अच्छा लोए, नामे नाम रते सुख पाया। नामे नाम, नामे नाम तो पावे निरोल नाम विच, नाम द्वारा नाम विच रत्या। नामे नाम, नाम वाले हरि दे नाम विच जुड़िया। नामे नाम रते उदे विच रत्या, नाम विच पिजिया। नाम केवल जबान ते ना रह जाए, नाम केवल कन्ना तक ना रह जाए। नाम एक कदम और अगे वध के इंज समझ लईए किधरे नाम दे अर्थ बुझन तक ही ना रह जाइए। नाम केवल समझ तक ना रह जाए, नाम विच भिजन की जरूरत है। नाम विच भिजन तो की पावे, नाम विच जदों भिजिए भिजिए ते नाम तो अलावा होर कोई फिर जिंदगी दा अगला राहगीर जिहड़ा है केवल ते केवल नाम बन जांदा है। नाम तो अलावा कोई होर राहगीर नहीं बनता। पाओ नाम दे चानण विच जीवन व्यतीत करना। नामे नाम रते कहिंदे जदों निरोल नाम विच रत जांदे हन, जो भी नाम दे विच भिजिया सुख पाया वो आत्मक आनंद विच पहुंच गया। कैसा आनंद की प्राप्ति हुई, फिर भावे तत्ती तवी ते बिठा दियो, फिर भावे बंद बंद कटा लियो, वो आनंद भावे एक वटे सारे संसार की तन दौलत पा के खरीदन की चेष्टा करी कीती जाए। असी इतिहास वाल भी ध्यान दईए ना, इस तरह के कारनामे होए हैं।
ਭਾਵੇਂ ਚਾਰ ਸਾਹਿਬ ਦੋ ਸਾਹਿਬਜ਼ਾਦਿਆਂ ਦਾ ਜ਼ਿਕਰ ਕਰੀਏ ਚਾਰ ਵਿੱਚੋਂ, ਭਾਵੇਂ ਗੁਰਸਿੱਖਾਂ ਦਾ ਜ਼ਿਕਰ ਕਰੀਏ, ਉਹਨਾਂ ਨੂੰ ਨਾ ਕੇਵਲ ਡਰਾਵੇ ਦਿੱਤੇ ਗਏ ਬਲਕਿ ਧਨ ਦੌਲਤ ਦੀ ਲਾਲਚ ਵੀ ਦਿੱਤੇ ਗਏ। ਉਹਨਾਂ ਨੂੰ ਅਹੁਦਿਆਂ ਦਾ ਵੀ ਜ਼ਿਕਰ ਦਿੱਤਾ ਗਿਆ, ਅਹੁਦਿਆਂ ਦੀ ਵੀ ਉਹਨਾਂ ਦੇ ਅੱਗੇ ਭੇਂਟ ਰੱਖੀ ਗਈ ਕਿ ਤੁਹਾਨੂੰ ਜਾਗੀਰਾਂ ਦੇ ਦਿੱਤੀਆਂ ਜਾਣਗੀਆਂ। ਅੱਜ ਦੇ ਸਮੇਂ ਵਿੱਚ ਕੋਈ ਵੈਰੀ ਸਾਨੂੰ ਅਹੁਦਿਆਂ ਦੀ ਆਫਰ ਨਹੀਂ ਕਰ ਰਿਹਾ, ਅਸੀਂ ਆਪ ਹੀ ਅਹੁਦਿਆਂ ਦੇ ਲਾਲਚ ਵਿੱਚ ਆਪਣੇ ਜ਼ਮੀਰ ਨੂੰ ਵੇਚ ਹੀ ਬੈਠੇ ਹਾਂ। ਅਸੀਂ ਆਪ ਹੀ ਆਪਣੇ ਜ਼ਮੀਰ ਨੂੰ ਵੀ ਵੇਚ ਦਿੱਤਾ ਹੈ ਧਨ ਦੌਲਤ ਦੇ ਲਾਲਚ ਵਿੱਚ, ਅਹੁਦਿਆਂ ਦੇ ਲਾਲਚ ਵਿੱਚ। ਅਸੀਂ ਗੁਰੂ ਦੇ ਸ਼ਬਦ ਨੂੰ ਛੱਡ ਕੇ ਹੋਰ ਤੇ ਹੋਰ ਕਾਰਨਾਮਿਆਂ ਵਿੱਚ ਜੁੜ ਬੈਠੇ ਹਾਂ ਤੇ ਗੁਰੂ ਸਾਹਿਬ ਕਹਿ ਰਹੇ ਨਾਮੇ ਨਾਮ ਰਤੇ ਸੁੱਖ ਪਾਇਆ। ਇਹਨੂੰ ਅਗਰ ਅਸੀਂ ਧਿਆਨ ਦਈਏ ਨਾ, ਨਾਮੇ ਨਾਮ ਰਤੇ ਸੁੱਖ ਪਾਇਆ, ਜਿਹੜੇ ਨਾਮ ਵਿੱਚ ਰਤੇ ਹਨ ਉਹਨਾਂ ਨੂੰ ਆਤਮਕ ਆਨੰਦ, ਆਤਮਕ ਖੇੜੇ ਦੀ ਪ੍ਰਾਪਤੀ ਹੁੰਦੀ ਹੈ, ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਭਾਵੇਂ ਜਿਹੜੇ ਲਾਲਚ ਵਿੱਚ ਪੈ ਕੇ, ਅਹੁਦਿਆਂ ਦੇ ਲਾਲਚ ਵਿੱਚ, ਧਨ ਦੌਲਤ ਦੇ ਲਾਲਚ ਵਿੱਚ, ਭਾਵੇਂ ਉਹ ਅਹੁਦੇ ਹਾਸਲ ਕਰ ਲੈਣ, ਭਾਵੇਂ ਉਹ ਧਨ ਦੌਲਤ ਇਕੱਠੀ ਕਰ ਲੈਣ, ਪਰ ਉਹ ਸੁੱਖ ਦੀ ਪ੍ਰਾਪਤੀ ਨਹੀਂ ਕਰ ਪਾਉਂਦੇ, ਆਤਮਕ ਆਨੰਦ ਦੀ ਪ੍ਰਾਪਤੀ ਨਹੀਂ ਕਰ ਪਾਉਂਦੇ। ਧਨ ਦੌਲਤ ਇਕੱਠੀ ਕਰ ਲੈਂਦੇ ਹਨ ਪਰ ਦੁੱਖ ਵਿੱਚ ਵਿਚਰਦੇ ਰਹਿੰਦੇ। ਨਾਮੇ ਨਾਮ ਰਤੇ ਸੁੱਖ ਪਾਇਆ, ਨਾਮ ਰਿਹਾ ਲਿਵਲਾਈਏ, ਕਹਿੰਦੇ ਫਿਰ ਨਾਮ ਵਿੱਚ ਹੀ, ਨਾਮ ਦੇ ਮੰਮੇ ਨੂੰ ਸਿਆਰੀ ਆ ਗਈ, ਨਾਮ ਵਿੱਚ ਹੀ ਰਿਹਾ ਲਿਵਲਾਈਏ। ਸੁਰਤ ਉਹਨਾਂ ਦੀ ਨਾਮ ਵਿੱਚ ਜੁੜੀ ਰਹਿੰਦੀ ਹੈ, ਉਹ ਸੁਰਤ ਨਾਮ ਵਿੱਚ ਜੋੜ ਕੇ ਭਾਵ ਉਹਨਾਂ ਦੀ ਜੀਵਨ ਦੀ ਅਗਵਾਈ ਫਿਰ ਨਾਮ ਕਰਦਾ। ਉਹਨਾਂ ਦੀ ਜੀਵਨ ਦੀ ਅਗਵਾਈ ਵਿਕਾਰ, ਲਾਲਚ, ਅਹੁਦਿਆਂ ਦਾ ਲਾਲਚ, ਧਨ ਦੌਲਤ ਦਾ ਲਾਲਚ ਨਹੀਂ ਬਲਕਿ ਨਾਮ ਅਗਵਾਈ ਕਰਦਾ ਹੈ। ਤੇ ਨਾਮ ਉੱਤੋਂ ਕੱਲ ਵੀ ਅਸੀਂ ਪਾਠ ਕਰਕੇ ਆਏ ਹਾਂ ਕਿ ਸਭ ਬਲ ਬਲਹਾਰਨੇ ਜਾਵਾਂ, ਕੁਰਬਾਨ ਜਾਵਾਂ। ਗੁਰੂ ਸਾਹਿਬ ਬਾਰ ਬਾਰ ਸ਼ਬਦ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ, ਬਲਹਾਰਨੇ ਜਾਣ ਤੋਂ ਕੀ ਭਾਵ ਹੈ ਕਿ ਗੁਰੂ ਦੇ ਨਾਮ ਦੇ ਵੱਟੇ ਤੇ ਹਰ ਅਹੁਦਾ, ਹਰ ਧਨ ਦੌਲਤ ਦਾ ਲਾਲਚ, ਹਰ ਝੂਠ ਨੂੰ ਕੁਰਬਾਨ ਕੀਤਾ ਜਾ ਸਕਦਾ ਹੈ। ਤੇ ਗੁਰੂ ਸਾਹਿਬ ਉਹੀ ਉਹ ਗੱਲ ਇੱਥੇ ਵੀ ਸਮਝਾ ਰਹੇ ਹਨ ਕਿ ਨਾਮ ਰਿਹਾ ਲਿਵਲਾਈਏ, ਨਾਮ ਦੀ ਅਗਵਾਈ ਵਿੱਚ ਫਿਰ ਜੀਵਨ ਬਤੀਤ ਕਰਦੇ ਜੀ। ਇਕਬਾਲ ਵੀਰ ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਨਾਮ ਪ੍ਰਗਟੀ ਹੈ ਸੋਏ, ਗੁਰਮੁਖ ਨਾਮ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਗੁਰੂ ਦੀ ਸ਼ਰਨ ਪੈ ਕੇ ਨਾਮ ਦਾ ਪਾਤਰ ਬਣ ਜਾਂਦਾ, ਨਾਮ ਦਾ ਧਾਰਨੀ ਬਣ ਜਾਂਦਾ ਹੈ। ਪ੍ਰਗਟੀ ਹੈ ਸੋਏ, ਸੋਏ ਹੁੰਦਾ ਵੇ ਜਿਸ ਬਾਬਤ ਗੱਲ ਕੀਤੀ ਜਾਵੇ ਉਸਦੀ, ਕਿਸ ਬਾਬਤ? ਗੁਰਮੁਖ ਦੀ। ਫਿਰ ਗੁਰਮੁਖ ਦੀ ਜਿਹੜੀ ਹੈ ਪ੍ਰਗਟੀ ਹੈ, ਕੀ ਹੈ ਪ੍ਰਗਟੀ? ਉਹਦੀ ਫਿਰ ਸ਼ੋਭਾ ਪ੍ਰਗਟ ਹੋ ਜਾਂਦੀ, ਉਹਦੀ ਧਨਤਾ, ਉਹਦੀ ਵਡਿਆਈ ਫੈਲ ਜਾਂਦੀ ਹੈ। ਚੌ ਯੁਗ ਨਿਰਮਲ ਹੱਛਾ ਲੋਏ, ਚੌ ਯੁਗ ਭਾਵ ਸਦੀਵ ਕਾਲ, ਸਦਾ ਹੀ ਹਰ ਥਾਂ ਤੇ। ਚੌ ਯੁਗ ਦਾ ਮਤਲਬ ਹਰ ਥਾਂ ਦੇ ਵਿੱਚ ਨਿਰਮਲ, ਉਸਦੀ ਜਿਹੜੀ ਧਨਤਾ ਹੈ, ਵਡਿਆਈ ਹੈ, ਉਹ ਨਿਰਮਲ, ਨਿਰਮਲ ਭਾਵ ਉਹਦਾ ਜਿਹੜਾ ਕਰਮ ਹੈ, ਹਰ ਥਾਂ ਤੇ ਹਰ ਸਮੇਂ ਵਿੱਚ ਉਹ ਹਮੇਸ਼ਾ ਵਿਕਾਰਾਂ ਰਹਿਤ ਬਣਿਆ ਰਹਿੰਦਾ ਹੈ। ਅੱਛਾ ਲੋਹੇ ਸੰਸਾਰ ਦੇ ਵਿੱਚ, ਲੋਹੇ ਹੁੰਦੀ ਧਰਤੀ, ਆਕਾਰ, ਇਹ ਸਾਰੇ ਚਾਰ ਯੁੱਗ ਜਿਹੜੇ ਮੰਨੇ ਹਨ, ਭਾਵ ਕਿ ਹਰ ਥਾਂ ਹਰ ਸਮੇਂ ਉਹ ਜਿਹੜਾ ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਉਹ ਸਦਾ ਨਿਰਮਲ ਗੁਣਾਂ ਦਾ ਧਾਰਨੀ ਬਣਿਆ ਰਹਿੰਦਾ ਹੈ, ਉਸਦੀ ਧਨਤਾ ਵਡਿਆਈ ਵੀ ਪ੍ਰਗਟ ਹੁੰਦੀ ਰਹਿੰਦੀ ਹੈ। ਨਾਮੇ ਨਾਮ ਰਤੇ ਸੁਖ ਪਾਇਆ, ਜਿਹੜਾ ਗੁਰੂ ਦੀ ਸ਼ਰਨ ਪੈ ਕੇ ਨਿਰਮਲ ਹੋ ਜਾਂਦਾ, ਪਵਿੱਤਰ ਹੁੰਦਾ ਹੋ ਜਾਂਦਾ, ਵਿਕਾਰਾਂ ਰਹਿਤ ਹੋ ਜਾਂਦਾ, ਨਾਮੇ ਨਾਮ ਰਤੇ ਸੁਖ ਪਾਇਆ, ਉਹ ਨਾਮ ਵਿੱਚ ਜੁੜਿਆ ਸੁੱਖਾਂ ਦੀ ਪ੍ਰਾਪਤੀ ਕਰਦਾ ਹੈ। ਕਿਉਂਕਿ ਉਹਦੀ ਹਰ ਸਮੇਂ ਸਦਾ ਦੇਈ ਚਾਰ ਯੁੱਗ ਦੇ ਵਿੱਚ ਉਹਦਾ ਜੀਵਨ ਉਹ ਪਵਿੱਤਰ ਹੋ ਜਾਂਦਾ ਹੈ, ਗੁਣਾਂ ਵਾਲਾ ਹੋ ਜਾਂਦਾ, ਗੁਣਾਂ ਦਾ ਧਾਰਨੀ ਹੁੰਦਾ ਹੈ। ਉਸ ਗੁਰਮੁਖ ਨੂੰ ਹਮੇਸ਼ਾ ਹੀ ਸੱਚ ਦਾ ਪਾਂਧੀ ਮੰਨਿਆ ਜਾਂਦਾ ਹੈ। ਫਿਰ ਉਹ ਗੁਰਮੁਖ ਜਿਹੜਾ ਸੱਚ ਦਾ ਪਾਂਧੀ ਹੈ, ਨਾਮੇ ਨਾਮ ਰਤੇ ਸੁੱਖ, ਉਹ ਨਾਮ ਵਿੱਚ ਹੀ ਜੁੜਿਆ ਸਦਾ ਆਤਮਕ ਆਨੰਦ ਪ੍ਰਾਪਤ ਕਰਦਾ, ਸੁੱਖ ਪਾਇਆ, ਉਹ ਸਹਿਜ ਅਵਸਥਾ ਵਿੱਚ ਵਿਚਰਦਿਆਂ ਹੋਇਆ ਆਤਮਕ ਆਨੰਦ ਦੀ ਪ੍ਰਾਪਤੀ ਕਰਦਾ ਰਹਿੰਦਾ ਹੈ। ਨਾਮ ਰਿਹਾ ਲਿਵਲਾਈਏ, ਤੇ ਸੁੱਖ ਵਿੱਚ ਸਹਿਜ ਅਵਸਥਾ ਵਿੱਚ ਟਿਕ ਕੇ ਆਨੰਦ ਪ੍ਰਾਪਤ ਕਰਦਾ ਹੋਇਆ ਵੀ ਹਮੇਸ਼ਾ ਉਹ ਨਾਮ ਦੇ ਵਿੱਚ ਹੀ ਜੁੜਿਆ ਰਹਿੰਦਾ ਹੈ।
उसकी लगन जड़ी आ हर वेले नाम विच ही टिकी नाम विच ही जुड़ी रहिंदी उसकी सुरत उसकी सोच मंडल हमेशा सच दे मार्ग ते ही चलती है जी। धन्यवाद वीर जी। सहज अवस्था विच टिक के आत्मक आनंद मानते हुए उसकी सुरत जिहड़ी है नाम विच जुड़ी रहिंदी है। धन्यवाद आप जी का जी। अरविंद वीर जी असीं जिहड़ा कल विचार किया सी ना बिकल दे जिहड़े कल दे पद दे आखरी जिहड़े पंक्तियां सन बे सतगुर ज्ञान रतन है अत पारी गुरु दा गन में गुर ज्ञान प्रचंड बुलाया सारा जो देखो गुरु ने तुहानूं जो रब दा सिस्टम जो चली आ रहा है उहदी सानूं गुरु साहिब साडे नाल सांझ पाउंदे पए ने बिड़ा असीं आसा दी वार विच पढ़ने आ वी इह जग सच्चे की है कोठड़ी सच्चे का विच वास इक ना हुक्म समाए लै इक ना हुक्मे करे विनाश अपने उहदे हुक्म प्री ऑर्डेंड ने जिन्हों नाम की हुक्मां की सोझी दे देंदा वो एक ना हुक्म समाए लै उहदे हुक्मां नूं समझ के उहदे विच लीन हो सकते हैं जिहड़े हुक्मां नूं नहीं समझते उस उत्ते नहीं टुरदे कहिंदा एक ना हुक्मे करे विनाश ताकि कहिंदा एक ना भाने कढ़ लै एक ना माया विच निवास एक कईआं नूं अपना भाना मनवा के खल जगल दे जिहड़े धंधे नूं उस तों कढ़ लैंदा कई जिहड़े ने माया दे विच गरके रहिंदे ने कहिंदा इह वी आखना जा पई जे किसे आने रास ए नाम की दात किहनूं रास आएगी ना क्यों कहिंदा अच्छा अच्छा जानन वाले कौन कहते हैं नानक गुरमुख जानिए जा को आप करे प्रकाश इन वे इतने गुरु साहब गुरमुखा डिफाइन भी करते पे ने गुरमुख है कौन नानक गुरमुख जानिए को कड़े किन्हां गुरमुख जाने जाए कहते जा को आप करे प्रकाश जिन्हों रब अपने नाम की सोझी दे दे जिन्हों नाम की अदरवाइज देखो ना असि उदो सिख जगत में जिथे नाम की इतनी गल होंगी होम का भुलेखा पिया रहे अज वड्डी गिनती नाम नूं ते रटन वाला शब्द रटना नाम मनिया जा रहा हालांकि गुरबाणी गुरमत जी है कह लो वन ऑफ द फाउंडेशन स्टोन जोड़ा है वह नाम है तो गुरमुख गुरु साहब उन्होंने भी कहना जिन्होंने नाम की सोझ सोझी हो जाए और उस नाम के राही क्योंकि वह नाम के नाल जुड़िया होया है ना फिर ओदी प्रसिद्धि जिहड़ी है ना उस सारे संसार विच उहदा जीवन बड़ा सोहना हो जाता है उहदा जीवन सोहना सुचज्जा भी ओ मिठ बोलड़ा भी ओ सारा जीवन बड़ा वधिया हो जाता है ऐसे होर जिहड़ी बहुत सारी पंक्तियां कहिंदे ने हर का भगत प्रगट नहीं छपे जिहड़ा रब दा भगत है ना ओह किसे ना किसे तरीके दे नाल संसार विच हालांकि है ओहदे मन दी रीझ बिल्कुल नहीं है भगत दे मन विचो बिल्कुल ए रीज नहीं है कि मैं अपने आप नूं प्रगट करके दिखाना है ओदे कहिंदे भी कहो नानक सब तेरी वडियाई कोई नाम ना जाने मेरा ओदे कहिंदे मेरी वडियाई है ही नहीं कहिंदे जे दे वडियाई तां तेरी वडियाई ए भगत दे मन दी अवस्था है उहनां दे मन नूं की पाउंदा है कहिंदे गुरसिखां कै मन भावदी गुर सतगुर की वडियाई उन्होंने मन की रीझ नहीं है और वह नहीं चाहते कि लोग मेरी वाह वाह करन ए इन वे सानू गुरु साहब असी भी कसवटी लगा के साडे जीवन दे देखिए कि जे कि साडे जे असी समझने कि असी गुरमुख बनना चाहिए या बनने पए हाँ असी कसवटी लगा के देखिए कि सानू सिक्की साडी आ भुख मर गई कि लोग वाह वाह करन मेरी वडियाई करन मैनू मान सत्कार देन मैनू कोई वीर जी या बाबा जी कह के मैनू मैनू बुलान ਉਹਦੇ ਮਨ ਦੀ ਰੀਝ ਬਿਲਕੁਲ ਨਹੀਂ ਹੈ ਉਹ ਹੁੰਦੀ ਲੇਕਿਨ ਉਹ ਜਿਹੜੇ ਹੁਣ ਉਸਦੇ ਉਲਟ ਹੁਣ ਇਹ ਰੱਬ ਦਾ ਸਿਸਟਮ ਹੈ ਕਿ ਹਰ ਕਾ ਭਗਤ ਪ੍ਰਗਟ ਨਹੀਂ ਛਪੇ ਉਹ ਆਪਣੇ ਭਗਤਾਂ ਨੂੰ ਪ੍ਰਗਟ ਜਿਹੜਾ ਹੈ ਨਾ ਉਹ ਕਰ ਹੀ ਦਿੰਦਾ ਕਹਿੰਦੇ ਇੱਕ ਹੋਰ ਸ਼ਬਦ ਆਉਂਦਾ ਬੜਾ ਪਿਆਰਾ ਸ਼ਬਦ ਹੈ ਕਹਿੰਦੇ ਕਹਿੰਦੇ ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ ਅੱਗੇ ਕਹਿੰਦੇ ਨੇ ਹਰ ਆਪਣੀ ਵਡਿਆਈ ਭਾਉਂਦੀ ਜਨ ਕਾ ਜੈਕਾਰ ਕਰਾਈ ਉਹ ਕਿਸੇ ਅਸੀਂ ਕਹਿੰਦੇ ਨਿੰਦਾ ਚੁਗਲੀ ਕਿਸੇ ਜੋ ਚੀਜ਼ ਜੈਸੀ ਨਹੀਂ ਹੈ ਉਸਨੂੰ ਵੈਸਾ ਕਰਕੇ ਬਿਆਨ ਕਰਨਾ ਨਿੰਦਾ ਕਰਨੀ ਹੈ ਅਤਕਥਨੀ ਜਿਹਨੂੰ ਕਹਿ ਲਿਆ ਬਈ ਅੱਛਾ ਜੇ ਮਾੜਾ ਨਾ ਹੋਵੇ ਫਿਰ ਵੀ ਮਾੜਾ ਕਰੋ ਤਾਂ ਜੇ ਮਾੜਾ ਹੈ ਹੀ ਹੈ ਕਹਿੰਦੇ ਰੱਬ ਨੂੰ ਜੇ ਜਿਹੜੇ ਸੁਚੱਜੇ ਜੀਵਨ ਵਾਲੇ ਨੇ ਨਾ ਉਹਨਾਂ ਦੀ ਵਡਿਆਈ ਕਹਿੰਦੇ ਜੋ ਹਰ ਦਾਸਨ ਕੀ ਉਸਤਤ ਹੈ ਕਹਿੰਦੇ ਸਾ ਹਰ ਕੀ ਵਡਿਆਈ ਉਹ ਮਨੋ ਉਹਨਾਂ ਦੀ ਵਡਿਆਈ ਕਿਉਂ ਹੋ ਰਹੀ ਹੈ ਕਿਉਂਕਿ ਉਹ ਰੱਬ ਦੇ ਨਾਲ ਸਿਧਾਂਤਾਂ ਦੇ ਨਾਲ ਨਾਮ ਦੇ ਨਾਲ ਜੁੜੇ ਹੋਏ ਨੇ ਇਹ ਹੀ ਉਹਨਾਂ ਦੀ ਵਡਿਆਈ ਹੀ ਮਾਨੋ ਇੱਕ ਤਰੀਕੇ ਦੇ ਨਾਲ ਰੱਬ ਦੀ ਵਡਿਆਈ ਹੁੰਦੀ ਪਈ ਹੈ ਕਹਿੰਦੇ ਹਰ ਆਪਣੀ ਵਡਿਆਈ ਭਾਉਂਦੀ
रब नूं अपनी वडियाई चंगी लगती है इहदे वास्ते उह करदा की है कहिंदा जन का जयकार कराई। एक मन ना एक असीं जिहनूं कंपेयर करिए ना किसी संस्था दे नाल असीं कहिंदे वी साडा वी साडी वी जिहड़ी अज साडा और गुरु दा बाय द नेम वी उह गुरु असीं सिख हां किसी भी संस्था नूं चंगा की लगदा है। मेरे तो पास आउट होने वाले बच्चे जिहड़े ने ना उन्हां दा बड़ा नाम होवे संसार विच। जिहड़े बच्चे इस संस्था किसी भी संस्था का हो संस्था के मन के की रीझ होंगी है जोड़े बच्चे इस इंस्टीट्यूशन तो पास होके गए ना उन्होंने संसार विच वो अच्छे अच्छे नागरिक बनन अच्छे अच्छे इंसान बनन उन्होंने मन की यह रीझ होंगी है। तो नालों नाल जो बच्चा जिस संस्था तो निकलिया ना वो मन की रीझ की होंगी है कि मैं फलानी संस्था को बिलोंग करना वा। कई बंदे कहते हैं कि भाई अच्छा मैं भी यह फलानी फलानी संस्था का पढ़िया मैं उस संस्था में दाग नहीं लगाना चाहता संस्था के नाम को दाग नहीं लगाना चाहता। ये जो गुरु साहब कहते कहते भी कहते गुरमुख नाम प्रकट है सोए तो बहुत इज्जत मान सत्कार पत अच्छा जीवन होने के कारण जेडे जिन्हों जे गुरमुख ने जिन्हें जिन्हों की नाम के नाल सांझ पै जाती है ना ऐसे बंदे संसार जोड़ा है ना वो मानो एक हिसाब न प्रकट हो हालांकि उन्होंने मन की रीझ होंगी भी नहीं तो होनी भी नहीं चाहिए उन्होंने मन की रीझ होंगी। कहते कबीर सब ते हम बुरे हम तज भलो सब कोए जिन ऐसा कर जाने मीत हमारा सोए। लेकिन जो रबी नियम है गुरु वो सांझ कर देंगे जो जो इस अवस्था से आ जाता है ना वो फिर रब उन संसार प्रकट कर ही देता है। कहना चौ युग निर्मल हछा लोए फिर चारों युगों ऐसी ऐसी हस्ती जी है ना वो प्रसिद्ध प्रचलित कहना उन्होंने शोभा युग युग हो कोई ना मेटनहारा उन्होंने शोभा उन्होंने वडियाई जी है ना वो कहना एक जिस नीच को कोई कोई ना जाने नाम जपत ओह चौकुंठ मान है। एक भगत रविदास जी शब्द आता कहना एक कहते मेरी जात कुट बादला ढोर टवंता पेशे दे वो चमार सन उन्हों का काम मरे हुए जानवरों लैके जाके उन्होंने चमड़ी कढ़नी उन्होंने तो जो भी लेदर निकलता सी उनका शायद पेशा उनका वो हिसाब का होना है। तो मेरी जात कुट बादला ढोर टवंता निते बनारसी आस पासा फिर अगे कहते अब भगत प्रधान तह करें डंडौत अब विपर प्रधान शायद मेरी मेरे वर्ड शायद हो सकते हैं थोड़े जे अब विपर प्रधान तह करे डंडौत तेरे नाए शरणाए रविदास दासा जो मैं रविदास दास तेरे नाम की शरण आ गया ना उन्हें विपर प्रधान वड़े वड़े पंडित जो शायद कल तक मैं नीच जात का कहते सन जो मैं तेरे नाम की शरण में आया ना कहते अब विपर प्रधान तय करे डंडौत वो मैं डंडौत कर देने पाओ लेट के मेरे अगे नमस्कार कर देने क्यों क्यों कर देने कहते तेरे नाए शरणाए रविदास दास क्योंकि मैं तेरे नाम की शरण में आ गया। तो सारा जो शब्द है ना भी गोविंद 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 संग नाम दियो मन लीना कहते आड़ दाम को छीमरो होयो लाखीना बुनना तरना त्याग के प्रीत चरण नीच कुला जुलाहरा पयो गुणी गहीरा सारा शब्द ही ऐसा है जिन्होंने रब दे नाल प्रीत पा लीती ना रब दे रब ने उन्हों का जीवन दिता सुचजा चंगा सोहना बना दिता फिर उन्हों की प्रसिद्धि उन्हों की कह लो नेम एंड फेम जरा ना हर पासे हर थां दे उत्ते रहना भी वो होया कहिंदा नामे नाम रते सुख पाया क्योंकि वह केवल नाम भी होर कुछ नहीं कहता कहते गुरु गुरु गुर कर मन मोर गुर गुर करत शरण जो आवे भी वो केवल नाम कहते नानक नाम रते तिनको जयकार उन्हां दी संसार विच जय जयकार कह लो भी उन्हां दा उन्हों की वडियाई भी होगी उन्हों का जीवन भी सुखी हो जाएगा। अंतर नाम वसै सुख होई नाम असि कह रहे नाम और जीवन जाच जो रब न प्रवान है सुख सागर हर नाम है गुरमुख पाया जाए सुखा का सागर है नाम जो है ना सागर विच जिस तरह पानी कभी खत्म नहीं होता सागर का पानी कदी मतलब नोन थिंग कदी खत्म हो और जाएगा भी कितने हाँ वो पानी वाह बन के बंदा है फिर नदिया के राही फिर वो प्रसाद पैंती फिर नदिया के राही उ पड़ जाता है
ਇਸੇ ਤਰੀਕੇ ਦੇ ਨਾਲ ਨਾਮ ਨੂੰ ਸੁੱਖਾਂ ਦਾ ਸਾਗਰ ਗੁਰੂ ਸਾਹਿਬ ਕਹਿੰਦੇ ਵੀ ਸੁੱਖ ਸਾਗਰ ਹਰ ਨਾਮ ਹੈ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਨੇ ਗੁਰਮੁਖ ਪਾਇਆ ਜਾਏ, ਨਾਮ ਕਿਵੇਂ ਪਾਇਆ ਜਾਏਗਾ, ਕੇਵਲ ਤੇ ਕੇਵਲ ਗੁਰੂ ਦੀ ਸ਼ਰਨ ਆਇਆ। ਹੋਰ ਜਿਹੜੇ ਜਿਹੜੇ ਜਿਹਨਾਂ ਨੂੰ ਇਹ ਨਾਮ ਦੀ ਦਾਤ, ਅਸੀਂ ਅਸੀਂ ਥੋੜਾ ਬਦੋ ਐਨਾਲਾਈਜ਼ ਕਰੀ ਨਾ ਕਿ ਅਸੀਂ ਬਦੋ ਸਾਡਾ ਗੋਲ ਪੋਸਟ ਕਿਤਨਾ ਚੇਂਜ ਕਰਤਾ ਗਿਆ। ਨਾਮ ਸਾਰੀ ਬਾਣੀ ਕਹਿੰਦਾ ਨਾਨਕ ਕੇ ਕਰ ਕੇਵਲ ਨਾਮ, ਹੋਰ ਅਸੀਂ ਮੋਸਟ ਕਨਫਿਊਜ਼ ਅਬਾਊਟ ਦਿਸ ਆਸਪੈਕਟ ਆਫ ਨਾਮ। ਨਾਮ ਹੈ ਕਿ ਸਾਨੂੰ ਉਹ ਅਜੇ ਉਹ ਸਾਨੂੰ ਉਹ ਸਾਡਾ ਉਹ ਸਾਡਾ ਗੋਲ ਪੋਸਟ ਹੀ ਬਦਲੀ ਹੋ ਚੁੱਕਾ। ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈ, ਜੇ ਉਹਦੇ ਬਾਰੇ ਹੀ ਸਾਨੂੰ ਚਾਨਣਾ ਨਾ ਹੋਵੇ, ਇਹਦੇ ਕਹਿੰਦੇ ਵੀ ਨਾਮ ਨਾਮੇ ਨਾਮ ਰਤੇ ਸੁੱਖ ਪਾਇਆ, ਕੇਵਲ ਨਾਮ ਦੇ ਨਾਲ ਰਤਿਆਂ, ਰੱਬੀ ਸਿਧਾਂਤ, ਰੱਬੀ ਹੁਕਮ, ਰੱਬੀ ਸਿਫਤਾਂ, ਰੱਬ ਦਾ ਗੁਣ ਗਾਇਨ, ਇਹਦੇ ਨਾਲ ਹੀ ਤੇਰਾ ਜੀਵਨ ਸੁਖੀ ਹੁੰਦਾ। ਕਹਿੰਦੇ ਨਾਮ ਰਿਹਾ ਲਿਵਲਾਈ ਹੈ, ਉਹ ਆਪਣੀ ਲਿਪ ਕਿਤੇ ਜੋੜ ਕੇ ਰੱਖਦਾ ਕੇਵਲ ਨਾਮ ਦੇ ਨਾਲ। ਉਠਤ ਬੈਠਤ ਸੋਭਤ ਜਾਗਤ ਇਹ ਮਨ ਤੁਝੇ ਚਿਤਾਰੇ, ਉਹਦੀ ਲਿਵ ਹਮੇਸ਼ਾ ਨਾਮ ਦੇ ਨਾਲ ਜੁੜੀ ਰਹਿੰਦੀ। ਹਾਂਜੀ ਧੰਨਵਾਦ ਵੀਰ ਜੀ। ਸਭ ਤੋਂ ਇੰਪੋਰਟੈਂਟ ਚੀਜ਼ ਨਾਮ ਹੈ, ਹੋਰ ਸਭ ਤੋਂ ਵੱਡੀ ਕਨਫਿਊਜ਼ਨ ਵੀ ਨਾਮ ਬਾਰੇ ਹੈ। ਬਹੁਤ ਸੋਹਣੀ ਗੱਲ ਆਪ ਜੀ ਨੇ ਕੀਤੀ, ਬਿਲਕੁਲ ਸੱਚਾਈ ਆਪ ਜੀ ਨੇ ਅੱਜ ਦੇ ਬਿਆਨ ਕੀਤੀ। ਵੀਰ ਜੀ ਇੱਕ ਮਿੰਟ ਆਪ ਜੀ ਹੋਰ ਸਮਝਾਉਣਾ ਕਰਿਆ ਜੇ, ਕਿਉਂਕਿ ਆਪ ਜੀ ਨੇ ਬਿੱਪਰ ਪ੍ਰਧਾਨ ਦਾ ਜ਼ਿਕਰ ਕੀਤਾ ਤੇ ਬਿੱਪਰ ਦੇ ਉੱਤੇ ਥੋੜਾ ਜਿਹਾ ਖੁਲਾਸਾ ਮੇਰੇ ਖਿਆਲ ਨਾਲ ਮੰਗਦੀ ਹੈ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਥਾ ਟੇਕਦੇ ਹਾਂ ਤੇ ਅਸੀਂ ਸਮਝਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋ ਗਏ, ਤੇ ਬਿੱਪਰ ਦੀ ਜਿਹੜੀ ਹੋਰ ਅੱਜ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਬੈਠੇ ਸਿੱਖ ਨੂੰ ਰਿਲੇਟ ਕਰਕੇ 2 ਮਿੰਟ ਜ਼ਰੂਰ ਸਮਝਾਇਆ ਜੀ। ਮੇਰੇ ਖਿਆਲ ਦੇ ਜਿਹੜਾ ਬਿੱਪਰ ਹੈ ਨਾ, ਉਹ ਐਨੀਬਡੀ ਦਿਸ ਯੂ ਕੈਨ ਸੇ ਦੀ ਕਲਰਜੀ ਕਲਾਸ, ਜਿਹੜਾ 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 ਪਰਮਾਰਥ ਨੂੰ, ਸਪਿਰਚੁਅਲਿਟੀ ਨੂੰ, ਧਰਮ ਨੂੰ ਇੱਕ ਧੰਦਾ ਬਣਾ ਦੇਵੇ, ਵੀ ਉਹਦਾ ਸਰੂਪ ਜੋ ਮਰਜ਼ੀ ਹੋ ਸਕਦਾ, ਉਹ ਪੰਡਿਤ ਵੀ ਹੋ ਸਕਦਾ, ਮੌਲਵੀ ਵੀ ਹੋ ਸਕਦਾ, ਸਾਡੇ ਗੁਰਦੁਆਰਿਆਂ ਦੇ ਭਾਈ ਸਾਹਿਬ ਵੀ ਹੋ ਸਕਦੇ ਨੇ, ਗਿਆਨੀ ਜੀ ਵੀ ਹੋ ਸਕਦੇ ਨੇ, ਜਿਸ ਬੰਦੇ ਨੇ ਧਰਮ ਨੂੰ ਧੰਦਾ, ਉਹ ਕਹਿੰਦੇ ਉਹ ਸ਼ਾਇਦ ਇਸ ਲੈਣ ਕਹਿੰਦਾ ਫਿੱਟ ਇਵੇ ਹੈ ਜੀਵੇ ਜੇ ਲਿਖ ਲਿਖ ਵੇਚੇ ਨਾ ਖੇਤੀ ਜਿੰਦਗੀ ਉਹੜੀ ਖਲਵਾੜੇ ਕਿਆ ਥਾਂ। ਜੋ ਇਹ ਨਾ ਉਹ ਵੇਚਦੇ ਨੇ ਨਾ, ਵੇਚਣ ਦਾ ਪਾਇਆ ਨੀ ਕਿ ਡਾਇਰੈਕਟ ਸਿਰਫ ਉਹਦੇ ਵੇਚਦੇ ਵੀ ਨੇ, ਮਤਲਬ ਐਸੀ ਸਾਡੇ ਗੁਰਦੁਆਰਾ ਸਾਹਿਬ ਤੇ ਕਹਿੰਦਾ ਉਦੋਂ ਇੱਥੇ ਨੌਨ ਸਿੱਖ ਬੰਦਾ ਬਹੁਤ ਹੈ ਵੀ ਆਰ ਇਨ ਪੂਨਾ, ਕਹਿੰਦਾ ਉਹ ਬੰਦੇ ਆਉਂਦੇ ਨੇ ਬਾਹਰੋਂ ਕੜਾ ਖਰੀਦਦੇ ਨੇ, ਫਿਰ ਉਹ ਗਿਆਨੀ ਜੀ ਕੋਲ ਜਾਂਦੇ ਨੇ, ਕਹਿੰਦੇ ਇਸ ਉੱਪਰ ਮੰਤਰ ਪੜੋ, ਫਿਰ ਉਹ ਗਿਆਨੀ ਜੀ ਉਹਨਾਂ ਲੈਂਦੇ ਨੇ, ਅਰਦਾਸ ਕਰਦੇ ਨੇ, ਦੇ ਗਿਵ ਦੇਮ 100 ਰੁਪੀਸ ਔਰ ਵਟ ਐਵਰ, ਬਲੇ ਤੋਂ ਉਹ ਧਰਮ ਦਾ ਉਹ ਹੀ ਸ਼ੁਡ ਹੈਵ ਇੰਜੋਇਡ ਦੇਮ ਕਿ ਤੁਸੀਂ ਨਾਮ ਨਾਲ ਜੁੜੋ, ਮੇਰੇ ਕੋਲ ਆਇਆ ਕੁਛ ਨਹੀਂ ਹੋਏਗਾ। ਹਾਂ ਅੱਛਾ ਬੰਦਾ, ਆ ਜਿਹੜਾ ਸਾਡਾ ਜਿਹੜਾ ਬਾਬਾ ਜੀ ਸਿਸਟਮ ਹੈ ਉਹ ਕੀ ਹੈ, ਉਹ ਬਾਬਾ ਜੀ ਦਾ ਨਾਮ ਜਪਵਾਇਆ ਜਾਂਦਾ ਉੱਥੇ, ਬਾਬਾ ਜੀ ਕੋਲ ਜਾਓ ਬੱਚਾ ਮਿਲੇਗਾ, ਬਾਬਾ ਜੀ ਤੁਹਾਡਾ ਕੰਮ ਸਵਾਰਾਂਗੇ। ਬਾਬਾ ਅੱਛਾ ਹੋ ਸਕਦਾ, ਕਿਹੜਾ ਬਾਬਾ ਅੱਛਾ ਹੈ ਜੋ ਕਹੇ ਕਿ ਨਹੀਂ ਤੁਸੀਂ ਇਹ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੈ, ਤੁਸੀਂ ਇਹ ਜੋ ਸਿਧਾਂਤ ਬਾਣੀ ਦੱਸਦੀ ਨਾ, ਬਾਣੀ ਪੜ੍ਹੋ, ਸੁਣੋ, ਸਮਝੋ, ਔਰ ਜੋ ਜੀਵਨ ਜਾਚ ਬਾਣੀ ਕਹਿੰਦੀ ਆ ਉਹਨੂੰ ਜੀਵਨ ਵਿੱਚ ਅਪਣਾ ਲਓ, ਹੋਰ ਕੋਈ ਤਰੀਕਾ ਨਹੀਂ ਹੈ। ਕਲਰਜੀ ਕਲਾਸ ਜਿੱਥੇ ਵੀ ਆ ਜਾਏਗੀ ਨਾ, ਉਹ ਬਾਣੀ ਕਬੀਰ ਸਾਹਿਬ ਪਹਿਲੀ ਪਾਤਸ਼ਾਹੀ ਇਹ ਕਲਰਜੀ ਸਿਸਟਮ ਨੂੰ ਬਹੁਤ ਥਾਵਾਂ ਤੇ ਭੰਡਦੇ ਨੇ। ਉਹ ਤੀਨੇ ਉਜਾੜੇ ਕਾ ਜਿਹੜਾ ਸ਼ਬਦ ਆਉਂਦਾ ਉਹ ਅੰਦਰ ਕਹਿੰਦਾ ਉਹ ਸਟਾਰਟ ਹੁੰਦਾ ਵੀ ਉਹ ਕੂੜ ਬੋਲ ਮਲ ਖਾਏ ਬ੍ਰਾਹਮਣ ਕਾਜੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾਵੇ ਜੀਆਂ ਕਾਏ ਜੋਗੀ ਜੁਗਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਬੰਦ ਦੇ ਆਰ ਡੈਮਸ ਆਫ ਡਿਸਟਰਕਸ਼ਨ ਕਿਉਂਕਿ ਲੁਕਾਈ ਉਹਨਾਂ ਵੱਲ ਦੇਖਦੀ ਪਈ ਹੈ। ਇੱਕ ਸ਼ਾਇਦ ਦੂਜਾ ਸ਼ਬਦ ਆਉਂਦਾ ਕਹਿੰਦੇ ਤੁਮ ਗੌਰੂ ਹਮ ਗੁਆਰ ਗੁਸਾਈ ਜਨਮ ਜਨਮ ਰਖਵਾਲੇ, ਅਸੀਂ ਤੇ ਸਾਡੀ ਜੀਵਨ ਦੀ ਡੋਰ ਤੁਹਾਨੂੰ ਦੇ ਕੇ ਰੱਖੀ ਹੋਈ ਸੀ, ਹਮ ਗੌਰੂ ਅਸੀਂ ਤੇ ਤੇਰੀਆਂ ਭੇੜ ਬੱਕਰੀਆਂ ਸੀ। ਭੇੜ ਬੱਕਰੀਆਂ ਕੀ ਕਰਦੀਆਂ ਨੇ, ਜਿਸ ਪਾਸੇ ਗਵਾਲਾ ਲੈ ਕੇ ਜਾਂਦਾ ਉਸ ਪਾਸੇ ਟੁੱਟ ਜਾਂਦੀਆਂ ਨੇ, ਉਹ ਥੋੜੀਆਂ ਦੇਖਦੀਆਂ ਨੇ ਕਿੱਥੇ ਗਵਾਲਾ ਜਿੱਥੇ ਕਹਿੰਦਾ ਚਲੇ ਜਾਂਦੇ ਨੇ। ਤੇ ਤੂੰ ਕਹਿੰਦੇ ਹਮ ਗੌਰੂ ਤੁਮ ਗੁਆਰ ਗੁਸਾਈ, ਤੁਸੀਂ ਤੇ ਸਾਡੇ ਗੁਸਾਈ ਸੀ, ਅਸੀਂ ਜਿਹਨਾਂ ਨੂੰ ਅੱਜ ਜਥੇਦਾਰ ਜਿਹਨਾਂ ਨੂੰ ਭਾਈ ਸਾਹਿਬ ਅਸੀਂ ਥਾਪ ਕੇ ਰੱਖਿਆ, ਉਹ ਕਰਦੇ ਵੀ ਕੀ ਪਏ ਨੇ। ਕਹਿੰਦੇ ਵਜੋ ਸਾਹਿਬ ਕਾ ਸੇਵ ਬਿਰਾਨੀ, ਵਜੋ ਵਜ਼ੀਫਾ ਪੈਸਾ ਮਾਨ ਇੱਜ਼ਤ ਸਤਿਕਾਰ ਦੌਲਤ ਕਿੱਥੋਂ ਮਿਲਦੀ ਪਈ ਹੈ, ਵਜੋ ਸਾਹਿਬ ਕਾ ਵਜ਼ੀਫਾ ਕਿੱਥੋਂ ਮਿਲਦਾ ਪਿਆ, ਸੰਗਤ ਤੋਂ ਮਿਲਦਾ ਪਿਆ, ਸੰਗਤ ਦਾ ਪੈਸਾ ਉਹਨੂੰ ਜਾਂਦਾ ਪਿਆ ਨਾ, ਕਰਦੇ ਕੀ ਪਏ ਨੇ। ਕਹਿੰਦੇ ਵਜੋ ਸਾਹਿਬ ਕਾ ਸੇਵ ਬਿਰਾਨੀ, ਉਹ ਬੈਠੇ ਕਿਹਨਾਂ ਹੋਰ ਦੀਆਂ ਝੋਲੀਆਂ ਵਿੱਚ, ਉਹਦੇ ਉਹਨਾਂ ਦੇ ਸਿਆਸੀ ਆਕੇ ਨੇ ਨਾ ਉਹਨਾਂ ਦੀਆਂ ਝੋਲੀਆਂ ਵਿੱਚ ਬੈਠੇ ਹੋਏ। ਤੇ ਇੱਥੇ ਜਿਹੜਾ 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 ਸਾਰਾ ਜਿਹੜਾ ਕਲਰਜੀ ਸਿਸਟਮ ਸੀ ਨਾ,
हम गौरु तुम गुआर गुसाई जन्म जन्म रखवाले कहते कब हूं ना सास लाइन शायद मिस सुन देंगे भी कहते कैसे खसम हमारे तू कभी सारी सार लेती नहीं कबू ना एक मैं शब्द कर लेना कहते कबू ना पार उतार चढ़ायो तुसी सानू कदी पार लंघाया ही नहीं तुसी सानू ए पूजा प्रतिष्ठा ए, ए इतने जंजालना विच पा के कर्म कांडा विच अच्छा इस पुणे विच मतलब दरबार साहब दे हेड ग्रंथी फर्स्ट परसन विच मैं आप सुनया ओ कहंदे दरबार साहब आके जो इत्थे सरोवर इशनान करदा ओदे तों दत्त कट्टे जांदे बंदा की कहेगा इहनूं गुरमत दा सिद्धांत जिहड़ा शायद घट्टो घट 50 थावां ते सानू ऐसियां पंक्तियां बिलकुल मिल जांगियां भी जल के मजन जेगा तो होए नहीं तो मेंढक ना आवे जैसे मेंढक तैसे हो इन्हें फिर जूनी आवे वो कहते भी हम गौरू असी डोर उन्होंने पकड़ा दी ना असी अपने आप निकन टोरोगे टुरे असी गल चलती भी बिपर की या कह लो कलर्जी क्लास की पंडितवाद की मुला कह लो उन्होंने भाई साहब कह लो जो मर्जी कह लो कहते हम गौरू तुम गुआर गुसाई जन्म जन्म रखवारे हर साड़ी हर पीढ़ी तुम सू गाइड करने वाले हो लेकिन साढ़े न चंगा नहीं किया कहते कब हूं ना पार उतार चढ़ायो चराए हो कैसे खसम हमारे कैसे खसम हो साडे वी आर डिपेंडिंग अपॉन यू सो इतने विपर प्रधान जो विपर क्लर्जी क्लास है सारी कह लो हो सकता है कि उन्हें दुमाला पाया हो बंदा भी विपर उस ब्राह्मण बिरती का ब्राह्मण नॉट बाय द वर्ड हाँ गुरु साहब ब्राह्मण डिफाइन करते हैं सो ब्राह्मण जो बिंदे ब्रह्म आई थिंक आई डोंट नो तो वीर जी का इशारा शायद इस पास से या जी जी बिल्कुल वीर जी तुसी विपर प्रधान नु जिहड़ा पूरा बहुत चंगी तरीके दे नाल क्लीयर किया असी खाली विपर नु लईए ना ते सच दे सिद्धांत तो उलट काम करने असी भावें डेरेवाद दे पिछे ना जाइए भावें हो सकता है असी ब्राह्मण की गल भी ना सुनते होइए किसी भाई की गल भी जिहड़ी उलट गल्लां ना मनते होइए पर अपनी जिंदगी दे अंदर विपर गुरु साहब सानू समझा रहे हैं ਖਿੱਤਾਂ ਵਾਰਾਂ ਦੀ ਸਾਨੂੰ ਵਹਿਮ ਦੂਰ ਕਰ ਰਹੇ ਹਨ ਪਰ ਘਰ ਕੋਈ ਸੁੱਖ ਹੋਏ ਵਿਆਹ ਹੋਏ ਕੁਛ ਹੋਏ ਅਸੀਂ ਫਿਰ ਟੇਵੇਂ ਕਢਵਾਉਣ ਪਹੁੰਚ ਜਾਈਏ ਤਰੀਕਾ ਕਢਵਾਉਣ ਪਹੁੰਚ ਜਾਈਏ ਵਿਪਰੀਏ ਗੁਰੂ ਸਾਹਿਬ ਸਾਨੂੰ ਕੁਛ ਹੋਰ ਸਮਝਾ ਰਹੇ ਹਨ ਅਸੀਂ ਕੁਛ ਹੋਰ ਕਰ ਰਹੇ ਹਨ ਐਨ ਸਮਝ ਲਈਏ ਗੁਰੂ ਸਿਧਾਂਤ ਤੋਂ ਉਲਟ ਕਰਮ ਕਰਨਾ ਵਿਪਰ ਹੈ ਬਿਲਕੁਲ ਉਲਟ ਕਰਮ ਕਰਨਾ ਵਿਪਰ ਹੈ ਗੁਰੂ ਸਾਹਿਬ ਜੋ ਸਮਝਾ ਰਹੇ ਹਨ ਉਹਦੇ ਉੱਤੇ ਭਰੋਸਾ ਨਹੀਂ ਕੀਤਾ ਜਦੋਂ ਜ਼ਰੂਰਤ ਪਈ ਅਸੀਂ ਉਲਟ ਕਰਮ ਕਰਨ ਲੱਗ ਪਏ ਤੁਸੀਂ ਵਿਪਰ ਪ੍ਰਧਾਨ ਨੂੰ ਵੀ ਬੜੇ ਅੱਛੇ ਤਰੀਕੇ ਨਾਲ ਸਮਝਾਣਾ ਕੀਤਾ ਤਾਂ ਥੈਂਕ ਯੂ ਵਿਪਰਨ ਉਹ ਸ਼ਾਇਦ ਵਿਪਰਨ ਕੀ ਰੀਤ ਹੈ ਕਿਉਂਕਿ ਵਿਪਰ ਨੇ ਇਹ ਸਾਡੇ ਵਾਸਤੇ ਰਸਤੇ ਪਾ ਕੇ ਰੱਖੇ ਹੋਏ ਨੇ ਵਿਪਰ ਨੇ ਸਾਡੇ ਵਾਸਤੇ ਇਹ ਜੀਵਨ ਜਾਚ ਹੈ ਨਾ ਗੁਰਦੁਆਰਿਆਂ ਵਿੱਚ ਜਿਹੜੀ ਸੰਗਰਾਂਦ ਮਨਾਈ ਜਾਣੀ ਗੁਰਦੁਆਰਿਆਂ ਵਿੱਚ ਜਿਹੜਾ ਉਹ ਸ਼ਰਾਧ ਮਨਾਏ ਬਦੋ ਇਨ ਵੇ ਉਹਨੇ ਦਿਨਾਂ ਵਿੱਚ 15 ਦਿਨਾਂ ਵਿੱਚ ਇਹ ਬਸ ਸਟਾਰਟ ਹੋਏ ਹੋਏ ਪਤਾ ਆਲਰੇਡੀ ਸ਼ਾਇਦ ਅੱਜ ਤੋਂ ਸਟਾਰਟ ਹੋ ਗਏ ਨੇ ਕੱਲ੍ਹ ਬਦੋ ਹੋਣੇ ਨੇ ਵੀ ਉਹਨੂੰ ਰੋਜ਼ ਖੀਰ ਬਣੇਗੀ ਉੱਥੇ ਗੁਰਦੁਆਰੇ ਵਿੱਚ ਉਹ ਮਾਂ ਪਿਓ ਦੀ ਯਾਦ ਵੀ ਇਨ ਸਮ ਵੇ ਅਸੀਂ ਉਹ ਪੰਡਿਤ ਨੂੰ ਨਹੀਂ ਲੈ ਕੇ ਆ ਰਹੇ ਅਸੀਂ 5 ਗੁਰਸਿੱਖਾਂ ਨੂੰ ਘਰ ਲੈ ਕੇ ਜਾ ਰਹੇ ਹਾਂ ਸੋਚ ਪਿੱਛੇ ਕਿਤੇ ਇਹ ਵਿਪਰਨ ਕੀ ਰੀਤ ਹੈ ਉਹ ਇੱਕੜੇ ਬੁੱਕ ਰੀਡਿੰਗ ਨਾ ਵੀ ਵਿਪਰਨ ਕੀ ਰੀਤ ਤੋਂ ਸੱਚ ਦਾ ਮਾਰਗ ਅਸੀਂ ਉਹ ਵਿਪਰ ਨੇ ਉਹ ਰਸਤਾ ਟੋਰਿਆ ਹੋਇਆ ਅਸੀਂ ਉਹਦੇ ਟੁਰੀ ਜਾਂਦੇ ਪਏ ਜੀ ਐਗਜੈਕਟਲੀ ਬਿਲਕੁਲ ਠੀਕ ਆਪ ਜੀ ਨੇ ਗੱਲ ਕੀਤੀ ਧੰਨਵਾਦ ਆਪ ਜੀ ਦਾ ਜੀ ਭੂਆ ਜੀ ਗੁਰਮੁਖ ਨਾਮ ਪ੍ਰਗਟੀ ਹੈ ਸੋਈ ਚੋ ਜੁਗ ਨਿਰਮਲ ਅੱਛਾ ਲੋਇ ਨਾਮੇ ਨਾਮ ਰਤੇ ਸੁਖ ਪਾਇਆ ਨਾਮ ਰਿਹਾ ਲਿਵ ਲਾਈਏ ਹੁਣ ਅਗਰ ਅਸੀਂ ਅਖੀਲੀ ਲਾਈਨ ਦੇਖੀਏ ਗੁਰਮੁਖ ਹੈ ਕੌਣ ਉਹ ਵਿਰਲਾ ਮਨ ਜਿਸ ਨੇ ਉਸ ਗੁਰੂ ਦੇ ਮੁਖ ਦੇ ਰਾਹੀਂ ਜੋ ਵੀ ਸਿੱਖਿਆ ਕੰਸੈਪਟ ਹੁਕਮ ਨੂੰ ਮੰਨਿਆ ਉਹ ਵਿਰਲਾ ਮਨ ਗੁਰਮੁਖ ਹੈ ਜਿਸਨੇ ਆਪਣੇ ਆਪ ਨੂੰ ਨਾਮ ਦੇ ਰੰਗਾਂ ਦੇ ਵਿੱਚ ਰਤ ਲਿੱਤਾ ਹੈ ਨਾਮ ਦੇ ਰੰਗਾਂ ਦੇ ਵਿੱਚ ਭਿੱਜਿਆ ਹੋਇਆ ਹੈ ਭਿੱਜ ਕੇ ਹੀ ਹੈਸ ਬੀਨ ਟਿਊਨਡ ਹਿਮਸੈਲਫ ਲਿਵ ਲਾਈ ਇਨ ਟਿਊਨਡ ਹਿਮਸੈਲਫ ਹਾਉ ਚੌ ਜੁਗ ਨਿਰਮਲ ਅੱਛਾ ਲੋਈ ਚੌ ਜੁਗ ਹੈ ਕੀ ਦਿਸ ਇਜ਼ ਅ ਸਟੇਟ ਆਫ ਮਾਇੰਡ ਹਰ ਇੱਕ ਇਨਸਾਨ ਚੌ ਜੁਗਾਂ ਨੂੰ ਇੱਕ ਦਿਨ ਦੇ ਵਿੱਚ ਹੀ ਜੀ ਸਕਦਾ ਹੈ ਬਿਕੋਜ਼ ਇਟਸ ਅ ਸਟੇਟ ਆਫ ਮਾਇੰਡ ਕਦੋਂ ਅੱਛੇ ਕਰਮ ਸੋਚਦਾ ਵੀ ਹੈ ਕਦੋ ਕਲ ਕਲ ਵਿੱਚ ਵੀ ਹੈ ਕਦੋ ਦਾਦਾਗਿਰੀ ਵਿੱਚ ਵੀ ਹੈ ਹੀ ਇਜ਼ ਲਿਵਿੰਗ ਆਲ ਦ ਚਾਰ ਜੁਗਾਂ ਨੂੰ ਇੱਕ ਦਿਨ ਦੇ ਵਿੱਚ ਹੀ ਉਹ ਜੀ ਲੈਂਦਾ ਬਿਕੋਜ਼ ਇਟਸ ਅ ਸਟੇਟ ਆਫ ਮਾਇੰਡ ਪਰ ਜਦੋਂ ਉਹ ਜੀਂਦਾ ਹੈ ਤੇ ਕਹਿੰਦੇ ਨੇ ਕਿ ਇਹ ਜਿਹੜਾ ਵਿਰਲਾ ਮਨ ਹੈ ਜਿਹੜਾ ਗੁਰਮੁਖ ਮਨ ਹੈ
ਜਦੋਂ ਉਸ ਨਾਲ ਟਿਊਨਡ ਹੋ ਗਿਆ ਤਾਂ ਉਹ ਹਮੇਸ਼ਾ ਹੀ 24 ਘੰਟੇ ਚੌ ਜੁਗਾਂ ਦੇ ਵਿੱਚ ਹੀ ਉਹ ਆਪਣੇ ਆਪ ਨੂੰ ਮਹਿਲ ਰਹਿਤ, ਕਹਿੰਦੇ ਮਹਿਲ ਤੋਂ ਰਹਿਤ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਔਰ ਜਦੋਂ ਉਹ ਪਵਿੱਤਰ ਹੋ ਜਾਂਦਾ ਤੇ ਅੱਛਾ ਲੋਏ ਲੋਏ ਇਸ ਜਗਤ, ਉਹ ਆਪਣੇ ਅੰਦਰ ਦੀ ਸ੍ਰਿਸ਼ਟੀ, ਆਪਣਾ ਪਰਿਵਾਰ ਪੂਰੀ ਤਰ੍ਹਾਂ ਉਸਨੂੰ ਵੀ ਪਵਿੱਤਰ ਕਰ ਲੈਂਦਾ ਹੈ। ਜਦੋਂ ਉਹ ਪਵਿੱਤਰ ਹੋ ਗਿਆ, ਮਨ ਆਪਣੀ ਸ੍ਰਿਸ਼ਟੀ ਆਪਣੀ ਜਗਤ ਨੂੰ ਵੀ ਪਵਿੱਤਰ ਕਰ ਲਿੱਤਾ, ਫਿਰ ਇਹੀ ਉਹ ਪ੍ਰਗਟ ਹੁੰਦਾ ਹੈ। ਕੀ ਪ੍ਰਗਟ ਹੁੰਦਾ? ਉਹ ਨਾਮ, ਉਸਦੇ ਗੁਣਾਂ ਨੂੰ ਉਹ ਇੱਕ ਪ੍ਰਗਟ ਹੁੰਦਾ ਹੈ ਸਾਡੇ ਕਰਨੀਆਂ ਦੇ ਵਿੱਚ, ਸਾਡੇ ਇੰਦਰੀਆਂ ਦੇ ਵਿੱਚ, ਸਾਡਾ ਪੂਰੀ ਸ੍ਰਿਸ਼ਟੀ, ਕਿਉਂਕਿ ਪਵਿੱਤਰਤਾ ਵਿੱਚ ਆ ਗਿਆ। ਔਰ ਇਹੀ ਜੋ ਪ੍ਰਗਟ ਹੁੰਦਾ ਉਹ ਜੋ ਇਤਨਾ ਸੋਹਣਾ ਲੱਗਦਾ ਹੈ, ਉਸਦੇ ਨਾਮ ਦੀ ਹੀ ਗੁਣ, ਉਸਦੇ ਨਾਮ ਦੀ ਹੀ ਸ਼ੋਭਾ ਹੈ। ਜੋ ਇੱਕ ਗੁਰਮੁਖ ਮਨ, ਵਿਰਲਾ ਮਨ ਜੋ ਨਾਮ ਦੇ ਵਿੱਚ ਭਿੱਜ ਜਾਂਦਾ, ਇਹ ਉਸਦੀ ਅਵਸਥਾ, ਉਸਦਾ ਵਟ ਦਾ ਸਟੇਟ ਆਫ ਮਾਇੰਡ ਦੱਸਿਆ ਗਿਆ ਹੈ। ਹਾਂਜੀ, ਧੰਨਵਾਦ ਪੂਆ ਜੀ, ਬਿਲਕੁਲ ਸਟੇਟ ਆਫ ਮਾਇੰਡ ਨਾਲ ਰਿਲੇਟ ਕਰਕੇ ਬੜੇ ਸੋਹਣੀ ਗੱਲ ਕੀਤੀ ਆਪ ਜੀ ਨੇ। ਇੱਕ ਦਿਨ ਵਿੱਚ ਹੀ ਅਸੀਂ ਕਦੀ ਕਲ ਯੁੱਗ ਵਿੱਚ ਹੁੰਦੇ ਹਾਂ, ਕਦੀ ਸਤ ਯੁੱਗ ਵਿੱਚ ਹੁੰਦੇ ਹਾਂ। ਜਦੋਂ ਜਿਸ ਤਰ੍ਹਾਂ ਮਨ ਦੀ ਅਵਸਥਾ ਹੁੰਦੀ ਹੈ, ਅਸੀਂ ਉਸ ਯੁੱਗ ਵਿੱਚ ਵਿਚਰ ਰਹੇ ਹੁੰਦੇ ਹਾਂ। ਹੋ ਸਕਦਾ ਸੰਸਾਰ ਸਾਰਾ ਕਲ ਯੁੱਗ ਵਿੱਚ ਹੋਏ ਤੇ ਕੋਈ ਮਨੁੱਖ, ਵਿਰਲਾ ਮਨੁੱਖ ਸਤ ਯੁੱਗ ਵਿੱਚ ਜੀ ਰਿਹਾ ਹੋਏ। ਹੋ ਸਕਦਾ ਸੰਸਾਰ ਸਾਰਾ ਸਤ ਯੁੱਗ ਵਿੱਚ ਹੋਏ ਤੇ ਕੋਈ ਵਿਰਲਾ ਕਲ ਯੁੱਗ ਵਿੱਚ ਜੀ ਰਿਹਾ ਹੋਏ। ਤੇ ਅਸੀਂ ਦਿਨ ਵਿੱਚ ਕਈ ਯੁੱਗ ਬਦਲ ਲੈਂਦੇ ਹਾਂ। ਜੇ ਉਹ ਜੀ ਸਾਡੀ ਮਨ ਦੀ ਅਵਸਥਾ ਹੁੰਦੀ ਹੈ, ਉਹ ਜਾਂ ਯੁੱਗ ਵਿੱਚ ਅਸੀਂ ਜੀ ਰਹੇ ਹੁੰਦੇ ਹਾਂ। ਧੰਨਵਾਦ ਆਪ ਜੀ ਦਾ। ਗੁਰਮੁਖ ਨਾਮ ਪ੍ਰਾਪਤ ਹੋਵੇ, ਸਹਿਜ ਜਾਗੇ ਸਹਿਜ ਸੋਵੇ। ਗੁਰਮੁਖ ਨਾਮ ਸਮਾਏ ਸਮਾਵੇ, ਨਾਨਕ ਨਾਮ ਧਿਆਈ ਹੈ। ਗੁਰਮੁਖ ਨਾਮ ਪ੍ਰਾਪਤ ਹੋਵੇ, ਗੁਰੂ ਦੀ ਸ਼ਰਨ ਵਿੱਚ ਆਇਆ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਨਾਮ ਪ੍ਰਾਪਤ ਹੋਵੇ, ਗੁਰੂ ਸਾਹਿਬ ਐਡਰੈਸ ਵੀ ਦੇ ਰਹੇ, ਨਾਮ ਪ੍ਰਾਪਤ ਕਿੱਧਰੋਂ ਆਉਣਾ ਹੈ? ਗੁਰੂ ਦੀ ਓਟ ਲੈ ਲੈ, ਗੁਰੂ ਦੀ ਗੱਲ ਤੇ ਭਰੋਸਾ ਕਰ ਲੈ, ਗੁਰੂ ਦੀ ਸ਼ਰਨ ਵਿੱਚ ਆ ਜਾ। ਸ਼ਰਨ ਵਿੱਚ ਆਉਣ ਤੋਂ ਪਾਵੇ, ਜਿਹਦੀ ਸ਼ਰਨ ਲੈ ਲਈਏ ਨਾ, ਫਿਰ ਉਹਦੀ ਗੱਲ ਮੰਨਣੀ ਪੈਂਦੀ ਹੈ। ਅਸੀਂ ਫਿਰ ਉੱਥੇ ਆਪਣੀ ਮਨ ਦੀ ਨਹੀਂ ਕਰ ਸਕਦੇ ਕਿ ਮੈਂ ਹਿੰਦੁਸਤਾਨ ਤੋਂ ਆਇਆ, ਉੱਥੇ ਲੈ ਰਾਈਟ ਹੈਂਡ ਡਰਾਈਵ ਹੈ ਜਾਂ ਲੈਫਟ ਹੈਂਡ ਡਰਾਈਵ ਹੈ, ਤੇ ਮੈਂ ਹੁਣ ਇੱਥੇ ਆਇਆ, ਹੁਣ ਮੈਂ ਉਸੇ ਮੁਤਾਬਕ ਜੀਆਂਗਾ। ਕਹਿੰਦੇ ਨਹੀਂ, ਜਿਹੜੇ ਨਿਯਮ ਸਾਡੇ ਦੇਸ਼ ਦੇ ਹਨ ਤੈਨੂੰ ਮੰਨਣੇ ਪੈਣੇ ਹਨ। ਤੇ ਗੁਰੂ ਦੀ ਸ਼ਰਨ ਤੋਂ ਪਾਵੇ, ਜੋ ਗੁਰੂ ਸਿਧਾਂਤ ਦੇ ਰਿਹਾ ਉਹ ਸਿਧਾਂਤ ਨੂੰ ਐਕਸੈਪਟ ਕਰ ਲੈਣਾ, ਉਨ ਸਿਧਾਂਤਾਂ ਨੂੰ ਮੰਨਣ ਵਿੱਚ ਲਿਆਉਣਾ। ਗੁਰਮੁਖ ਨਾਮ ਪ੍ਰਾਪਤ ਹੋਵੇ, ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆਇਆ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ, ਕੋਈ ਹੋਰ ਵਸੀਲਾ ਨਹੀਂ ਹੈ। ਪਰ ਗੁਰੂ ਦਾ ਕੰਸੈਪਟ ਵੀ ਗੁਰੂ ਸਾਹਿਬ ਬਾਹਰ ਦੇ ਬਾਹਰ ਜ਼ਿਕਰ ਕਰਦੇ ਹਨ, ਅੰਧੇ ਗੁਰ ਤੇ ਮੁਕਤ ਨਾ ਹੋਈ, ਗੁਰੂ ਸਾਹਿਬ ਉਹ ਵੀ ਸਮਝਾਉਂਦੇ ਹਨ। ਇਹ ਨਾ ਹੋਇਆ ਅਸੀਂ ਕਿਸੇ ਵੀ ਚੋਗੇ ਧਾਰੀ ਨੂੰ ਜਾਂ ਭੇਖ ਧਾਰੀ ਨੂੰ ਅਸੀਂ ਗੁਰੂ ਸਮਝਣ ਲੱਗ ਪਈਏ। ਗੁਰਮੁਖ ਨਾਮ ਪ੍ਰਾਪਤ ਹੋਵੇ, ਸਹਿਜੇ ਜਾਗੇ ਸਹਿਜੇ ਸੋਵੇ। ਜਿਹਨੂੰ ਇਹ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਸਹਿਜੇ ਜਾਗੇ ਸਹਿਜੇ ਸੋਵੇ। ਸਹਿਜੇ ਜਾਗੇ ਸਹਿਜੇ ਸੋਵੇ ਤੋਂ ਕੀ ਭਾਵੇ? ਆਤਮਕ ਅਡੋਲਤਾ ਵਿੱਚ ਜਾਗਦਾ ਹੈ ਤੇ ਪਰਮਾਤਮਾ ਦੇ ਬਣਾਏ ਹੁਕਮ ਮੁਤਾਬਿਕ। ਦੇਖੋ, ਸੋਣ ਦਾ ਵੀ ਜ਼ਿਕਰ ਆ ਰਿਹਾ, ਅਸੀਂ ਇਹਨੂੰ ਸਰੀਰਕ ਸੋਣਾ ਵੀ ਲੈ ਲਈਏ, ਉਹਦਾ ਸੋਣਾ ਵੀ ਪ੍ਰਵਾਨ ਹੈ, ਉਹਦਾ ਜਾਗਣਾ ਵੀ ਪ੍ਰਵਾਨ ਹੈ। ਉਸ ਤੋਂ ਭਾਵ ਇਹ ਵੇ, ਅਸੀਂ ਆਪਣਾ ਜੀਵਨ ਦੇਖ ਲਈਏ ਨਾ, ਜਦੋਂ ਜਾਗਣ ਦਾ ਸਮੇਂ ਅਸੀਂ ਸੁੱਤੇ ਪਏ ਹੁੰਦੇ ਹਾਂ, ਸਰੀਰ ਨੂੰ ਨੀਂਦ ਦੀ ਵੀ ਜ਼ਰੂਰਤ ਹੈ, ਸੌਣ ਦੀ ਵੀ ਜ਼ਰੂਰਤ ਹੈ। ਸਹਿਜੇ ਜਾਗੇ ਸਹਿਜੇ ਤੂੰ ਸੋਵੇ ਤੋਂ ਪਾਵੇ, ਉਸਦੀ ਜ਼ਿੰਦਗੀ ਦਾ ਹਰ ਕਰਮ ਆਤਮਕ ਅਡੋਲਤਾ ਵਿੱਚ ਟਿਕ ਕੇ ਆਉਂਦਾ। ਉਹ ਭਾਵੇਂ ਜਾਗ ਰਿਹਾ, ਭਾਵੇਂ ਸੋ ਰਿਹਾ, ਭਾਵੇਂ ਕੋਈ ਵੀ ਜ਼ਿੰਦਗੀ ਦਾ ਕਾਰ ਵਿਆਰ ਕਰ ਰਿਹਾ, ਆਤਮਕ ਅਡੋਲਤਾ ਵਿੱਚ ਟਿਕ ਕੇ ਕਰ ਰਿਹਾ। ਆਤਮਕ ਅਡੋਲਤਾ ਵਿੱਚ ਟਿਕਣ ਤੋਂ ਪਾਵੇ, ਵਿਕਾਰਾਂ ਦੇ ਪ੍ਰਭਾਵ ਹੇਠ ਕਾਰ ਵਿਆਰ ਨਹੀਂ ਕਰ ਰਿਹਾ, ਉਹ ਕਾਰ ਵਿਆਰ ਕਰ ਰਿਹਾ, ਗੁਰੂ ਦੀ ਮੱਤ ਦੇ ਮੁਤਾਬਿਕ ਕਾਰ ਵਿਆਰ ਕਰ ਰਿਹਾ। ਸਹਿਜੇ ਜਾਗੇ ਸਹਿਜੇ ਸੋਵੇ, ਗੁਰਮੁਖ ਨਾਮ ਸਮਾਏ ਸਮਾਵੇ। ਗੁਰੂ ਦੇ ਸਨਮੁਖ ਨਾਮ ਨੂੰ ਪ੍ਰਾਪਤ ਕੀਤਿਆਂ ਨਾਮ ਦੇ ਵਿੱਚ ਲੀਨਤਾ ਬਣ ਜਾਂਦੀ ਹੈ, ਔਰ ਸਮਾਵੇ ਨਾਮ ਵਿੱਚ ਦੀ ਲੀਨਤਾ ਬਣ ਜਾਏ, ਉਹ ਇਹ ਸਮਝ ਲਈਏ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ, ਸਮਾ ਜਾਂਦਾ ਹੈ, ਇਕਮਿਕ ਹੋ ਜਾਂਦਾ ਹੈ। ਔਰ ਇਹ ਖੇਡ ਜਿਹੜੀ ਹੈ ਨਾਮ ਦੇ ਰਾਹੀਂ, ਉਸ ਪਰਮਾਤਮਾ ਨੇ ਇਹ ਸਮਝੀਏ ਨਾਮ ਦੇ ਰਾਹੀਂ ਹੀ ਬਣਾਉਣੀ ਕੀਤੀ ਹੈ।
गुरमुख नाम समाए समावे नानक नाम तिहाई है और जिसकी लीनता नाम विच बन जाती है हे नानक वो नाम नू त्याउंदा है उसने नाम नू असल नाम जपना उसी ने किता है। जबानी ते असी बड़े पाठ कर लेंदे हैं पर नाम शायद अजे त्या नहीं रहे नाम अजे साढ़े रगां विच नहीं गया नाम जबान विच चला गया अजे साढ़े रगां विच नहीं गया रगां विच जान तो पाओ फिर नाम ही बोलता है नाम ही कार विहार करता है नानक नाम त्याईए जदों असी उचारण भी करते हैं ना तो नानक के उत्ते ठहराव दे के नाम त्याईए उत्ते असी इस मुताबक उचारण भी करना है जदों असी नानक नाम कहते हैं नाम के उत्ते ठहराव नहीं देंदे तो फिर ये अर्थ बनते नानक दे नाम विच कि नानक ही नाम हो गया नानक नानक जपदे हैं नानक नू त्याउंदे हैं नानक हे नानक पाओ जिहड़ा सिद्धांत गुरु साहब ने दस्या है नाम त्याईए उस सिद्धांत के मुताबिक वो जीवना करते हैं त्याउंदे हैं हमेशा चित्त विच वसाउंदे हैं उस ज्ञान के चानण विच जीवन व्यतीत करते हैं। जी इकबाल वीर जी जी गुरमुख नाम प्राप्त होवे नाम की प्राप्ति का वसीला की है गुरु की शरण जिहड़ा मनुख गुरु की शरण पै जाता है गुरु के हुक्म नूं मनदा है वह नाम का धारणी नाम का पात्र हो जाता है। सहजे जागै सहजे सोवै वह आत्मक अडोलता विच रहिंदिआं टिकिआ होइआ जागै जागदा है भाव हमेशा गुणा नूं धारण करता है गुणा विच जीवन बतीत करता है। सहजे सोवै सोवे तो भाव वह विकारां वलों सौं जांदा है भाव विकारां नूं छड़ दिंदा है ये भाव अर्थ है सहजे जागै सहजे सोवे भाव उहदा दिन रात का जिहड़ा कर्म है वह नाम विच ही हुंदा है। गुरमुख नाम समाए समावे जिहड़ा गुरमुख है वह नाम विच आप समाउंदा है समावे ते गहां भी समाया ही रहिंदा है भाव लीन रहिंदा है गुणा नूं गुण कह गुणी समावणिआ गुणा नूं धारण करदा है गुणा विच विचरदा है ते गुणा विच ही लीन रहिंदा है। नानक नाम त्याई है जिहड़ा गुरु की शरण पै जाता है वह गुणा नाल एकमिक हो के वह अपने अंदर गुण टका लैंदा है ते गुरु की शरण पिया ही वह मनुख जिहड़ा हैगा सदा उस नाम विच ही लीन रहिंदा है भाव गुणा नूं जदों अपने गुण कह गुणी समावलियां दी अवस्था दा धारणी पात्र बन जाता है वह लीन रहिंदा है गुणा नूं पुंचदा है ते गुणा दी ही टेक रखता है। जी आप जी ने बड़ी सोहनी गल की कि सहजे जागे गुणा का धारनी बन जाता है तो सहजे सोवे विकारां वालों सो जाता है। धन्यवाद बड़ी खूबसूरती नाल आप जी ने बयान किया। जी अरविंद बी जी इतने क्योंकि गुरु साहब एक टॉपिक नाल लेके चलते पे ने गुरमुख का नाम का सानू देखो गुरु तो पूरा है ही है असी असी समझिए ना समझ पाइए कहता भी सतगुरु पूरा क्या करे जो सिखा मैं चूक गुरु ने कोई घाट नहीं छड़ी गुरु ने किसी आसपैक्ट तो साढ़े विच क्लियरिटी लेके आने की कोई घाट नहीं छड़ी। गुरु साहब होर फिर सानू जे नाम की गल चलती पी तो नाम के बारे फिर सानू समझाते पैंदे ने भाई गुरमुख नाम प्राप्त होवे नाम मिलेगा कितों भी गुरु के सन्मुख गए या गुरु अपना मूँह गुरु वाले पासे करन तो मतलब है कि भी जो गुरु कहे सोई पल मानो गुरमुख होया एक होर थां कहते गुरबाणी वर्ती जग अंतर इस बाणी ते हर नाम पाएगा क्योंकि असी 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 एक हिसाब ना दो चीजा करती ने बाणी पढ़नी ते नाम सिमरन करना साढ़े उस दो वक् वक् चीजा हो गई ने भी एक घंटा चलो एक घंटा असी बाणी पढ़ा तो बाणी तो मुड़कर तो कोई है नहीं हो भी नहीं सकता साढ़ा गुरु ही बाणी है बाणी गुरु गुरु है बाणी तो असी दो फैकल्टीज क्रिएट कर लेता ने एक घंटा नाम सिमरन करांगे एक घंटा असी बाणी पढ़ांगे सानू हजे समझ ही नहीं आ रही कि बाणी विच ही नाम है नाम कोई वक्री चीज बार नहीं है गुरबाणी अपने जीवन नू गुरमुख बना लेना ही परमात्मा का नाम हासिल कर लेना
गुरबाणी वर्ती जग अंतर इस बाणी ते हर नाम पाएगा। बाणी जो पढ़ेगा सुनेगा विचारेगा ना ओ जरा रतन मूलक लाल हर नाम जरा सी ना वह प्रगट हो जाएगा तेन गुरु को ना भी वह कहते पूरे गुरते नाम पाया जाए पूरे गुरु तो नाम पाओ रबी हुक्म की सोची कहते साडा जीवन दुखी क्यों कहते जब लोग हुक्म ना पूछता तब ही लो दुखी आ गुरु की साडे जीवन की लोड़ क्यों है कहते गुरमिल हुक्म पछाने ए नाम की दात गुरु तो बिना होर किसी को है नहीं कोई नाम के कंसैप्ट गुरु तो बिना गुर का शब्द गुर थै टिक है होर थै प्रगट ना हो गुरु तो बिना थानू कोई है नाम की दात कलैरिटी क्योंकि गुरु न ही जो कहते भी जरा सुखमी साहब श्लोक आता है भी सतगुरख जिन जाने सतगुर तिस्का नाम सतगुर है ही वो जो सतपुरख ना हो एक होर थान कहते कहते भी गुण के नाम प्राप्त होए एक कहली लाइन कहते साची बाणी सूचा होए गुण के नाम प्राप्त सची बाणी के नाल जुड़िया सची बाणी गाया सची बाणी के राही परमात्मा की सिफ सलाह कीते हैं तेनों यह नाम का रतन जड़ा है ना जिन्हों गुरु कह रहे हैं कि बेशकीमती है लाल अमोला लालो बहुत बेशकीमती लाल अमोला लालो अगह अतोला नामो नाम बेशकीमती है मिलेगा किवें कहिंदा भी वह साची बाणी सूचा होए गुण ते नाम प्राप्त होए रब की सिफ सलाह कीते हैं रब के गुण गायन कीते हैं रब की वड्याई रब की कीर्ति क्योंकि गुरमत विच तो रस्ता ही है भी सेवक सिख पूजन सब आवे सब गावे हर हर उत्तम बाणी पूजा की चै नाम ती आई है विन नावे पूज ना साढ़े विच कोई देखो होर कोई चीज है साढ़े कोई सुख है कोई दुख है कोई गुरपुरब है कोई जो मर्जी है कीर्तन रब की सिफ सलाह साढ़े मूल साधन ही है नानक कीर्तन कर अटल एह धर्म सिफती गंढ पवे को दरबार रब ना टुटे बंदे का गंढ किवें पै सकती है गंढिया किवें जाए कहना सिफती रब की सिफ सलाह ए ही सर्व धर्म में श्रेष्ठ धर्म हर को नाम जप रब की सिफ सलाह करनी ओदे हुक्मां दी सोझी गुरु कोलों लैके उन्हू पढ़ना सुनना समझना ओदियां सिफतां अपने जीवन में अपलाई करनिया थां थां दे उत्ते मन नू भी प्रतीत आ जानी और इस नू जाहर तौर पर भी कह देना कि भाई जो करता पै रब करता पै हालांकि फिजिकली काम सारे असीं करने ने लेकिन जे मन विच सोच आ गई कि मैं करना पिया गुरु कहिंदा नहीं हम ते कछू ना होए मेरे स्वामी ना हम किया ना करेंगे ना कर सके शरीर जो कुछ किया सो हर किया इत कहते भी वह जरा गुरमुख है कहते गुरमुख नाम प्राप्त होए गुरमुख बनिया यह नाम की दात जी है ना सानू मिल सकती है ऐसा बंदा कहता सहजे जागे सहजे सोवे जिसनों नाम की दात मिल जाती है ना वह मानो 24 घंटे सहज अवस्था में टिकया रहा उदा सोना जागना जड़ा है ना उदा हर कर्म जड़ा है ना वह मानो एक हिसाब न गुरमुखा के बारे जो गुरु कहते हैं कहते गुरमुख हसै गुरमुख रोवै जे गुरमुख करे साई भगत होवे गुरु को पूछ के की हर क्रिया और उसते उलट जेड़ा गुरु नहीं पूछते पे अपने मन की अगवाई भी चलते पे ने कहते मनमुख भगत करे बिन सतगुर अगे बिन सतगुर भगत ना हो राम मनमुख जेड़ा है ना वह अपने भावे समझे कि ना भगती करना पे लेकिन गुरमुख गुरमुख बंदे ने बिल्कुल उदास जा चेहरा लेके हसना नहीं गलबात नहीं करनी ऐसा ऐसा जीवन तो गुरु नहीं कहता पे जिन्हों का ऐसा जीवन से उन्होंने प्रथाएं गुरु कहता पे झुंडी पाए बहन ने तो मरने दड़ दी बान ना जाई वो तो मरिया वाली शक्ल लैके दे कोने ते बह जाते हैं किसान गलबात नहीं करते जैनिया प्रथाएं शब्द है भी वह सिर खुआए पीए मलवानी जूठा वंग वंग खाई उन्होंने प्रथाएं साढ़ा तो चढ़ती कला वाल जीवन है नानक भगत सदा विकास बुरा नहीं सब भलाई है रे ऐसा बंदा जरा है ना भी कहना भी सहजे जाके सहजे सोवे एक कबीर साहब श्लोकों तरह कहते भी कहना सुपने हूं बरनाए के जै मुख निकसै राम ताके पग की पान ही मेरे तन को चाम वह सुपने विच भी जरा है ना उस
ਜਿਹੜੀ ਚੀਜ਼ ਗੁਰੂ ਕੋਲੋਂ ਇੱਕ ਵਾਰ ਅੰਦਰ ਫੈਕਲਟੀ ਕ੍ਰੀਏਟ ਕਰ ਲਈਏ ਨਾ, ਫਿਰ ਉਹ ਗੁਰੂ ਅੰਦਰ ਹੀ ਬਹਿ ਜਾਂਦਾ। ਜਿਹਨੇ ਮੈਥਸ ਬਾਹਰੋਂ ਪੜ੍ਹੀ ਅੰਦਰ ਲੈ ਗਿਆ, ਮੈਥਸ ਉਹਦੇ ਜੀਵਨ ਅੰਦਰ ਬਹਿ ਜਾਂਦੀ, ਫਿਰ ਉਹ ਮੈਥਸ ਕਨੈਕਟ ਕਰ ਸਕਦਾ ਹਮੇਸ਼ਾ। ਜਿਹੜਾ ਨਾ ਜਿਹੜਾ ਇੱਕ ਸ਼ਾਇਦ ਉਹ ਸਵਾਲ ਵੀ ਸੀ ਆਪਣਾ, ਅਰਦਾਸ ਕਿਹਨੂੰ ਕਰਨੀ ਹੈ? ਰੱਬ ਤੇ ਅੰਦਰ ਬੈਠਾ ਹੋਇਆ, ਰੱਬ ਅੰਦਰ ਬੈਠਿਆ ਇਸ ਗੱਲ ਅੰਦਰ ਕੋਈ ਸ਼ੱਕ ਨਹੀਂ, ਕੋਈ ਸ਼ੰਕਾ ਨਹੀਂ, ਕੋਈ ਦੁਬਿਧਾ ਨਹੀਂ। ਲੇਕਿਨ ਗੁਰੂ ਤੋਂ ਬਿਨਾਂ ਰੱਬ ਤੱਕ ਪਹੁੰਚਿਆ ਨਹੀਂ ਜਾ ਸਕਦਾ, ਔਰ ਗੁਰੂ ਦੀ ਫੈਕਲਟੀ ਸਾਨੂੰ ਕ੍ਰੀਏਟ ਕਰਨੀ ਪਏਗੀ ਸਾਡੇ ਅੰਦਰ। ਜੇ ਕੋਈ ਬੰਦਾ ਰੱਬ ਨਾ ਕਰੇ, ਜੇ ਕੋਈ ਜਿਸ ਬੰਦੇ ਦੀਆਂ ਅੱਖਾਂ ਨਹੀਂ ਨੇ, ਕੰਨ ਨਹੀਂ ਨੇ, ਉਹਦੇ ਕੋਲ ਕੋਈ ਗਿਆਨ ਹਾਸਲ ਕਰਨ ਦਾ ਸਾਧਨ ਨਹੀਂ ਹੈ, ਉਹਦੇ ਅੰਦਰ ਰੱਬ ਬੈਠੇ ਹੋਇਆ, ਲੇਕਿਨ ਜਦ ਤੱਕ ਉਹਨੂੰ ਇਨਫੋਰਮੇਸ਼ਨ ਨਹੀਂ ਮਿਲਦੀ ਨਾ, ਇਨਫੋਰਮੇਸ਼ਨ ਲੈ ਕੇ ਫੈਕਲਟੀ ਅਰਦਾਸ ਅੰਦਰ ਹੀ ਕਰਨੀ, ਕੋਈ ਸ਼ੱਕ ਨਹੀਂ, ਰੱਬ ਅੰਦਰ ਹੀ ਬੈਠੇ। ਜਦੋਂ ਕਹਿੰਦੇ ਤੂੰ ਠਾਕੁਰ ਤੁਮ ਪੈ ਅਰਦਾਸ, ਅਸੀਂ ਬਾਹਰ ਗੱਲ ਨਾ ਕਰਦੇ ਹੋਈਏ, ਵੀ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੋ ਭਾਵੈ ਸੋਈ ਥੀ ਸੀ, ਅਸੀਂ ਗੱਲ ਕਿਤੇ ਬਾਹਰ ਨਹੀਂ ਕਰਦੇ, ਅਸੀਂ ਕਿਤੇ ਰੱਬ ਨੂੰ ਸਤਿਵੇ ਅਸਮਾਨ ਵਿੱਚ ਕਿਤੇ ਉੱਤੇ ਦੇ ਕੇ ਗੱਲ ਨਹੀਂ ਕਰਦੇ ਪਏ। ਲੇਕਿਨ ਗੁਰੂ, ਕਿਉਂਕਿ ਗੁਰੂ ਦੇ ਵਾਇਆ ਮੀਡੀਅਮ ਤੋਂ ਬਿਨਾਂ ਰੱਬ ਦੇ ਨਾਲ ਕਨੈਕਟ ਨਹੀਂ ਕੀਤਾ ਜਾ ਸਕਦਾ। ਮਤ ਕੋ ਭਰਮ ਭੁਲੇ ਸੰਸਾਰ, ਗੁਰਬਿਨ ਕੋਈ ਨਾ ਉਤਰਸ ਪਾਰ। ਉਹਨੇ ਰੱਬ ਨੇ ਵਿਉਂਤ ਐਸੀ ਬਣਾਈ ਹੋਈ, ਮੇਰੇ ਠਾਕੁਰ ਐਸੀ ਬਣਤ ਬਣਾਈ ਹੈ ਕਿ ਗੁਰੂ ਤੋਂ ਬਿਨਾਂ ਰੱਬ ਤੱਕ ਪਹੁੰਚਿਆ ਨਹੀਂ ਜਾ ਸਕਦਾ। ਗੁਰੂ ਨੂੰ ਇਹਨਾਂ ਗਿਆਨ ਇੰਦਰੀਆਂ ਦੇ ਰਾਹੀਂ ਤੁਹਾਨੂੰ ਪਹਿਲਾਂ ਅੰਦਰ ਇੱਕ ਫੈਕਲਟੀ ਕ੍ਰੀਏਟ ਕਰਨੀ ਪਏਗੀ, ਫਿਰ ਜਦੋਂ ਮਰਜ਼ੀ ਚਾਹੇ ਉਸ ਫੈਕਲਟੀ ਨੂੰ ਟੱਚ ਕਰ। ਇੱਕ ਵਾਰ ਅੰਦਰ ਉਹ ਕ੍ਰੀਏਟ ਹੋ ਗਈ, ਡਾਕਟਰ ਨੇ ਇੱਕ ਵਾਰ ਡਾਕਟਰੀ ਪੜ੍ਹੀ, ਹੁਣ ਫਿਰ ਉਹ ਜਦੋਂ ਜਦੋਂ ਉਹ ਆਪਰੇਸ਼ਨ ਕਰਦਾ ਹੈ, ਦਵਾਈ ਦਿੰਦਾ ਨਾ, ਉਹ ਫੈਕਲਟੀ ਅੰਦਰੋਂ ਉਹਨੂੰ ਆਵਾਜ਼ ਉਹ ਗੁਰ ਮੇਰੇ ਸੰਗ ਸਦਾ ਹੈ ਨਾਲੇ ਵਾਲਾ ਕੰਮ ਜਿਹੜਾ ਨਾ ਉਹ ਕਰਦੀ ਰਹਿੰਦੀ, ਸਹਿਜੇ ਜਾਗੇ ਸਹਿਜੇ ਸੋਵੇ, ਸਹਿਜ ਵਾਲੀ ਅਵਸਥਾ। ਸਹਿਜ ਕਿਹਨੂੰ ਕਹਿੰਦੇ ਪਏ ਨੇ? ਤੇ ਫਿਰ ਕਹਿੰਦੇ ਵੀ ਚੌਥੇ ਪਦਵੇਂ ਸਹਿਜ ਹੈ, ਤੇ ਮਾਇਆ ਦੇ ਤ੍ਰੈ ਗੁਣ ਕਹਿੰਦੇ ਪਏ ਆ, ਵੀ ਰਜਗੁਣ ਸਦਗੁਣ ਤਮ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਕਹਿੰਦੇ ਚੌਥੇ ਪਦ ਕੋ ਜੋ ਨਰ ਚੀਨੈ ਤਿੰਨ ਕੋ ਪਾਪ ਨਾ ਪੁੰਨਨ। ਚੌਥਾ ਪਦ ਕਿਹੜਾ ਹੈ? ਚੌਥੀ ਪਦਵੀ ਗੁਰਮੁਖ ਉੱਚੀ। ਤੂੰ ਉਹ ਕਹਿੰਦਾ ਵੀ ਸਿਮਰਤ ਸ਼ਾਸਤਰ ਪੁਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ। ਤੱਤ ਸਾਰ ਜਿਹੜਾ ਨਾ, ਅਸੀਂ ਕੱਲ ਯੁੱਗ ਵੀ ਤੱਤ ਗਿਆਨ ਐਸੈਂਸ, ਗੁਰੂ ਕੋਲੋਂ ਜਦੋਂ ਕੋਈ ਸਿੱਖਿਆ ਲੈਣਾ ਪੈਣਾ ਉਹਦੇ ਐਸੈਂਸ ਨੂੰ ਲੈ, ਉਹਦੇ ਸਟਾਰਟ ਰੀਡਿੰਗ ਬਿਟਵੀਨ ਦੀ ਲਾਈਨਸ, ਉਹ ਲਾਈਨ ਕੋਟ ਕੋਟ ਕਰ ਕਰਕੇ ਅਸੀਂ ਜਦੋਂ ਕਹਿੰਦੇ ਨਾ, ਉਹ ਜਦੋਂ ਐਸੈਂਸ ਨੂੰ ਲਵਾਂਗੇ ਨਾ, ਕਹਿੰਦੇ ਸਿਮਰਤ ਸ਼ਾਸਤਰ ਪੁਨ ਪਾਪ ਵਿਚਾਰ ਦੇ, ਕਹਿੰਦੇ ਤੱਤੇ ਸਾਰ ਨਾ ਜਾਣੀ, ਤੱਤੇ ਸਾਰ ਨਾ ਜਾਣੀ ਗੁਰੂ ਬਾਜੋ, ਤੱਤੇ ਸਾਰ ਨਾ ਜਾਣੀ ਤਹੀਂ ਗੁਣੀ ਸੰਸਾਰ ਭਰਮ ਸੁੱਤਾ। ਵੀ ਇਹ ਕੰਮ ਰਾਜਗੁਣ ਨੇ, ਇਹ ਕੰਮ ਸਤਿਗੁਣ ਨੇ, ਕਿਸੇ ਨੂੰ ਦਾਨ ਕਰਨਾ ਸਤਿਗੁਰ, ਸਤਿਗੁਣ ਹੈ, ਅੱਛਾ ਸਤਿਗੁਣ ਹੈ ਹੀ ਹੈ, ਉਹ ਜਦੋਂ ਸ਼ਬਦ ਨੂੰ ਦਾਨ ਦੇਣਾ ਪਿਆ 2 ਕਰੋੜ ਰੁਪਏ ਦਾ ਫੁੱਲਾਂ ਦਾ ਡੈਕੋਰੇਸ਼ਨ ਕਰ ਦਿੱਤਾ, ਉਹਨੂੰ ਕੀ ਕਹਾਂਗੇ ਜੀ? ਸਤਿਗੁਣ ਕਹਾਂਗੇ? ਗੁਰੂ ਕੋਲੋਂ ਤੱਤ ਸਾਰ ਜਿਹੜੀ ਲੈਣੀ ਸੀ ਨਾ, ਚੌਥੀ ਪਦਵੀ ਗੁਰਮੁਖ ਉੱਚੀ, ਜੀਵਨ ਦੀ ਹਰ ਕਿਰਿਆ ਗੁਰੂ ਨੂੰ ਪੁੱਛ ਕੇ ਕਰਨਾ, ਰਾਦਰ ਦੈਨ ਡਿਫਾਈਨਿੰਗ ਇਹ ਕਰਮ ਕਿਸੇ ਨੂੰ ਮਾਰਨਾ, ਹਰ ਬੰਦਾ ਕਹੇਗਾ ਮਾੜਾ ਕੰਮ ਹੈ, ਤੇ ਫਿਰ ਜਿਹੜਾ ਜੱਜ ਹੈ ਕੋਰਟ ਦਾ ਉਹਨੇ ਪਤਾ ਨਹੀਂ ਕਿਤਨੇ ਬੰਦੇ ਨੂੰ ਮਾਰਿਆ ਹੁੰਦਾ ਫਾਂਸੀ ਦੇ ਕੇ। ਜਦੋਂ ਤੱਤ ਸਾਰ ਨੂੰ ਵਿਚਾਰਾਂਗੇ ਨਾ, ਤੇ ਸਾਡੇ ਵਾਸਤੇ ਉਹ ਬੰਦਾ ਜਦੋਂ ਗੁਰਮੁਖ ਹੋ ਜਾਏਗਾ ਨਾ, ਜੀਵਨ ਦੀ ਹਰ ਅਗਵਾਈ ਕੇਵਲ ਤੇ ਕੇਵਲ ਗੁਰੂ ਕੋਲੋਂ ਲਏਗਾ ਨਾ, ਕਹਿੰਦੇ ਚੌਥੇ ਪਦਮੇ ਸਹਿਜ ਹੈ ਮਨ ਚੜਿਆ, ਦਸਵੇਂ ਆਕਾਸ਼ ਤਿੱਥੇ ਊਂਗ ਨਾ ਭੁੱਖ ਹੈ। ਚੌਥੀ ਪਦਵੀ ਨਾ, ਜਿਹਦੇ ਵਿੱਚ ਤੂੰ ਸਹਿਜ ਵਾਲੀ ਅਵਸਥਾ ਵਿੱਚ, ਜਿਹਨੂੰ ਗੁਰੂ ਕਹਿੰਦੇ ਵੀ ਤੂੰ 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 ਹੁਣ ਜੀਵਨ ਦਾ ਹਰ ਕਰਮ ਗੁਰੂ ਦੀ ਅਗਵਾਈ ਵਿੱਚ ਹੀ ਕਰਨਾ ਪੈ। ਫਿਰ ਇਸੇ ਕਹਿੰਦੇ ਵੀ ਗੁਰਮੁਖ ਨਾਮ ਪ੍ਰਾਪਤ ਹੋਵੇ, ਸਹਿਜੇ ਜਾਗੇ ਸਹਿਜੇ ਸੋਵੇ, ਉਹਦਾ ਸੋਨਾ ਜਾਗਰਣ ਜਿਹੜਾ ਨਾ ਉਹ ਹਮੇਸ਼ਾ ਸਹਿਜ ਵਿੱਚ ਹੀ ਹੁੰਦਾ ਹੈ, ਹੀ ਇਜ਼ ਆਲਵੇਜ਼ ਇਨ ਟਿਊਨ ਵਿਦ ਦੈਟ ਸਹਿਜ ਵਾਲੀ ਅਵਸਥਾ। ਵੀ ਉਹ ਸੁਪਨੇ ਹੋਂ ਬਰੜਾਏ ਕੇ ਜੈ ਮੁਖ ਨਿਕਸੇ ਰਾਮ, ਉਹ ਸੁਪਨੇ ਵਿੱਚ ਵੀ ਉਹਨੇ ਰੱਬ ਦਾ ਹੀ ਨਾਮ ਲੈਣਾ। ਐਸੇ ਬੰਦੇ ਬਾਰੇ ਕਹਿੰਦੇ ਨੇ ਗੁਰਮੁਖ ਨਾਮ ਸਮਾਏ ਸਮਾਵੇ, ਤਾਂ ਗੁਰਮੁਖ ਉਹ ਰੱਬ ਚ ਲੀਨ ਕਿਵੇਂ ਹੁੰਦਾ, ਰੱਬ ਵਿੱਚ ਕਿਵੇਂ ਸਮਾ ਜਾਂਦਾ? ਕਹਿੰਦਾ ਉਹਨੂੰ ਪਹਿਲਾਂ ਨਾਮ ਵਿੱਚ ਸਮਾਣਾ ਪਏਗਾ, ਉਹਨੂੰ ਗੁਰੂ ਵਿੱਚ ਸਮਾਣਾ ਪਏਗਾ। ਵੀ ਉਹ ਗੁਰਮੁਖ ਨਾਮ ਸਮਾਏ, ਉਹ ਪਹਿਲਾਂ ਨਾਮ ਵਿੱਚ ਸਮਾਉਂਦਾ, ਨਾਮ ਵਿੱਚ ਸਮਾਇਆ ਹੋਇਆ ਹੋਣ ਦੇ ਕਾਰਨ ਉਹ ਰੱਬ ਵਿੱਚ ਸਮਾਇਆ ਹੋਇਆ ਹੁੰਦਾ। ਇਹ ਬੜਾ ਪਿਆਰਾ ਜਿਹਾ ਸ਼ਬਦ ਹੈ, ਕਹਿੰਦਾ ਵੀ ਜਿਨ੍ਹਾਂ ਨਾਲ ਵਿਸਰੇ ਨਾਮ ਸੇ ਕਿਨੇ ਹਾਂ, ਜਿਨ੍ਹਾਂ ਨੂੰ ਨਾਮ ਨਹੀਂ ਭੁੱਲਦਾ ਉਹ ਕੈਸੇ ਹੁੰਦੇ ਨੇ? ਉਹਨਾਂ ਦਾ ਰੰਗ ਚਿੱਟਾ ਹੁੰਦਾ ਹੈ, ਉਹਨਾਂ ਦਾ ਕੱਦ ਵੱਡਾ ਹੁੰਦਾ ਹੈ, ਉਹਨਾਂ ਦੀ ਕੀ ਉਹਨਾਂ ਦੀ ਸ਼ਕਲ ਵੱਲੋਂ ਪਗੜੀ ਪਾਉਂਦੇ ਨੇ, ਉਹਨਾਂ ਦੀ ਦਾੜੀ ਕੇਸ ਹੁੰਦੇ ਨੇ, ਉਹ ਕੀ ਉਹਨਾਂ ਦੇ ਚਿੰਨ੍ਹ ਕੀ ਨੇ, ਜਾਂ ਉਹ ਕੀ ਕਿੰਝ ਹੋ ਜਾਂਦੇ ਨੇ? ਕਹਿੰਦੇ ਜਿਨ੍ਹਾਂ ਨਾਲ ਵਿਸਰੇ ਨਾਮ ਸੇ ਕਿਨੇ ਹਾਂ, ਕਹਿੰਦੇ ਭੇਦ ਨਾ ਜਾਣੋ ਮੂਲ ਸਾਈਂ ਜਿਹਾ। ਜਿਨ੍ਹਾਂ ਨੂੰ ਨਾਮ ਨਹੀਂ ਭੁੱਲਦਾ ਜ਼ਿੰਦਗੀ ਵਿੱਚ, ਉਹ ਮਨ ਉਸ ਪਰਮਾਤਮਾ ਦਾ ਜਿਹੜਾ ਨਾ ਉਹ ਸਰੂਪ ਹੀ ਹੋ ਜਾਂਦੇ। ਇਹਦੇ ਕਹਿੰਦੇ ਵੀ ਗੁਰਮੁਖ ਨਾਮ ਸਮਾਏ ਸਮਾਵੇ,
ਦੇਖੋ ਭਗਤ ਕਬੀਰ ਸਾਹਿਬ ਦਾ ਸ਼ਬਦ ਹੈ ਕਹਿੰਦਾ ਗੰਗਾ ਕੇਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਨਿਬਰੀ ਬਿਗਰੀ ਉਹ ਕਬੀਰਾ ਰਾਮ ਦੁਹਾਈ ਸਾਚ ਭਇਓ ਅਨਕਤ ਹੈ ਨਾ ਜਾਈ ਚੰਦਨ ਕੇਸੰਗ ਤਰਵਰ ਬਿਗਰਿਓ ਬਿਗਰਿਓ ਮੀਨਸ ਟਰਾਂਸਫਾਰਮ ਹੋ ਗਿਆ ਇਹਦੇ ਬਿਗੜਿਆ ਬਿਗੜਿਆ ਨਹੀਂ ਹੈ ਉਹਨੇ ਨਹੀਂ ਕਹਿ ਰਹੇ ਬਿਗਰਿਓ ਮੀਨਸ ਟਰਾਂਸਫਾਰਮ ਹੋ ਗਿਆ ਵੀ ਚੰਦਨ ਕੇਸੰਗ ਤਰਵਰ ਬਿਗਰਿਓ ਸੋ ਤਰਵਰ ਚੰਦਨ ਹੋਏ ਨਿਬਰਿਓ ਪਾਰਸ ਕੇਸੰਗ ਤਾਂਬਾ ਬਿਗਰਿਓ ਸੋ ਤਾਂਬਾ ਕੰਚਨ ਹੋਏ ਨਿਬਰਿਓ ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰ ਰਾਮੈ ਹੋਏ ਨਿਬਰਿਓ ਕਬੀਰ ਰਾਮ ਹੀ ਬਣ ਗਿਆ ਅਬ ਤੋ ਜਾਇ ਚੜੇ ਸਿੰਘ ਆਸਨ ਮਿਲ ਹੈ ਸਾਰੰਗ ਪਾਣੀ ਰਾਮ ਕਬੀਰਾ ਏਕ ਪਏ ਹੈ ਇਹ ਜੀਵਨ ਵਿੱਚ ਕ੍ਰਾਂਤੀ ਆ ਗਈ ਟਰਾਂਸਫਰਮੇਸ਼ਨ ਆ ਗਈ ਗੁਰਮੁਖ ਨਾਮ ਸਮਾਏ ਸਮਾਵੇ ਜਿਹੜਾ ਬੰਦਾ ਜੀਵਨ ਨਾਮ ਨਾਮ ਵਿੱਚ ਸਮਾ ਜਾਏਗਾ ਉਹ ਰੱਬ ਵਿੱਚ ਹੀ ਸਮਾ ਜਾਏਗਾ ਨਾਨਕ ਨਾਮ ਧਿਆਈ ਹੈ ਇਸ ਵਾਸਤੇ ਮੈਂ ਕੇਵਲ ਧਿਆਨ ਦਾ ਮਤਲਬ ਕੀ ਹੈ ਆਪਣੇ ਧਿਆਨ ਵਿੱਚ ਰੱਖਣਾ ਸਿਮਰਨਾ ਧਿਆਉਣਾ ਮੈਂ ਤੇ ਕੇਵਲ ਉਸ ਨਾਮ ਨੂੰ ਜ਼ਿੰਦਗੀ ਵਿੱਚ ਕੋਈ ਕਿਰਿਆ ਹੋਵੇ ਮੈਂ ਉਸ ਫੈਕਲਟੀ ਨੂੰ ਫਿਰ ਤੋਂ ਟੱਚ ਕਰਨਾ ਉਹਨੂੰ ਪੁੱਛ ਲੈਣਾ ਅਗਰ ਮੈਨੂੰ ਕ੍ਰੀਏਟ ਕੀਤੀ ਮੈਂ ਫੈਕਲਟੀ ਫਿਰ ਮੈਂ ਉਹਨੂੰ ਹਮੇਸ਼ਾ ਪੁੱਛ ਲੈਣਾ ਵੀ ਇਹ ਕਰਾਂ ਇਸ ਤਰ੍ਹਾਂ ਕਰਾਂ ਹੋਰ ਆਵਾਜ਼ ਦੇਗਾ ਫਿਰ ਉਹ ਫਿਰ ਫਿਰ ਅੰਦਰ ਦੀ ਆਵਾਜ਼ 100% ਨਿਕਲੇਗੀ ਤੁਹਾਨੂੰ ਤੁਸੀਂ ਕਿਸੇ ਦਾ ਹੱਕ ਮਾਰਨ ਨੂੰ ਜਾਓਗੇ ਤੁਹਾਨੂੰ ਆਏਗੀ ਵੀ ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ ਗੁਰਪੀਰ ਹਾਮਾ ਤਾਂ ਭਰੇ ਜਾਂ ਇਹ ਵਾਲਾ ਮੁਰਦਾਰ ਨਾ ਖਾਏ ਕਿਸੇ ਦਾ ਹੱਕ ਪਰਾਇਆ ਨਾਨਕਾ ਜਿਹੜਾ ਖਾਣਾ ਨਾ ਇਹ ਵਾਲਾ ਜਿਹੜਾ ਨੋਨ ਵੈਜ ਫੂਡ ਹੈ ਤਾਂ ਤੂੰ ਇਹ ਨਹੀਂ ਖਾਏਗਾ ਨਾਨਕ ਨਾਮ ਧਿਆਈ ਨਾਨਕ ਤੇ ਕੇਵਲ ਉਸ ਨਾਮ ਨੂੰ ਹੀ ਬੋਲਦਾ ਨਾ ਉਹ ਚੇਤੇ ਰੱਖਦਾ ਹੈ ਹਾਂਜੀ ਵੀਰ ਧੰਨਵਾਦ ਵੀਰ ਜੀ ਆਪ ਜੀ ਨੇ ਗੁਰਬਾਣੀ ਦੇ ਉਦਾਹਰਨ ਦੇ ਦੇ ਕੇ ਬੜੇ ਸੋਹਣੇ ਤਰੀਕੇ ਨਾਲ ਬੜੀ ਡਿਟੇਲ ਵਿੱਚ ਆਪ ਜੀ ਨੇ ਸਮਝਾਉਣਾ ਕੀਤਾ ਧੰਨਵਾਦ ਆਪ ਜੀ ਦਾ ਜੀ ਜੀ ਭੂਆ ਜੀ ਗੁਰਮੁਖ ਨਾਮ ਪ੍ਰਾਪਤ ਹੋਵੇ ਸਹਿਜੇ ਜਾਗੇ ਸਹਿਜੇ ਸੋਏ ਉਹ ਵਿਰਲਾ ਮਨ ਜਿਹੜਾ ਗੁਰਮੁਖ ਹੋ ਗਿਆ ਜਿਸਨੇ ਗੁਰੂ ਦੀ ਸਿੱਖਿਆ ਬਾਣੀ ਸ਼ਬਦ ਨਾਮ ਗੁਣ ਹੁਕਮ ਨੂੰ ਪ੍ਰਾਪਤ ਕਰ ਲਿੱਤਾ ਜਦੋਂ ਉਹ ਪ੍ਰਾਪਤ ਕਰ ਲੈਂਦਾ ਹੈ ਤੇ ਸਹਿਜੇ ਜਾਗੇ ਸਹਿਜੇ ਸੋਵੇ ਉਹ ਐਸੀ ਅਡੋਲਤਾ ਉਹ ਮਨ ਹੋ ਜਾਂਦਾ ਹੈ ਜੋ ਸੁਚੇਤ ਹੋ ਜਾਂਦਾ ਹੈ ਜਾਗਰਤ ਹੋ ਜਾਂਦਾ ਅਵੇਕਨਿੰਗ ਹੈ ਇਨਲਾਈਟਨਮੈਂਟ ਹੈ ਕਿਸ ਚੀਜ਼ ਦਾ ਉਹਦੇ ਗੁਣਾਂ ਦਾ ਸਾਸ ਐਕਸੈਪਟਿੰਗ ਇਟ ਪੂਰੀ ਤਰ੍ਹਾਂ ਭੇਜ ਜਾਂਦਾ ਐਂਡ ਸਹਿਜੇ ਸੋਵੇ ਸੋਵੇ ਹੈਗਾ ਜਦੋਂ ਅੱਖ ਮੀਟ ਲਿੱਤਾ ਤੇ ਉਸਨੇ ਕਿਸ ਚੀਜ਼ ਤੋਂ ਅੱਖ ਮੀਟ ਲਿੱਤਾ ਡਸ ਨੋਟ ਐਕਸੈਪਟ ਦ ਵਾਇਸਿਸ ਉਸਨੇ ਐਕਸੈਪਟ ਕਿਆ ਕੀਤਾ ਸੁਚੇਤ ਹੋ ਗਿਆ ਇਨਲਾਈਟਨਮੈਂਟ ਹੋ ਗਿਆ ਉਹਦੇ ਗੁਣਾਂ ਦਾ ਔਰ ਡਸ ਨੋਟ ਐਕਸੈਪਟ ਦ ਵਾਇਸਿਸ ਜਦੋਂ ਐਕਸੈਪਟ ਨਹੀਂ ਕਰਦਾ ਵਾਇਸਿਸ ਤੇ ਮਨ ਜਿਹੜਾ ਟੋਟਲੀ ਭਿੱਜ ਗਿਆ ਉਸਦੇ ਨਾਮ ਦੇ ਗੁਰਮੁਖ ਨਾਮ ਸਮਾਏ ਸਮਾਵੇ ਪੂਰੀ ਤਰ੍ਹਾਂ ਹੁਣ ਮਨ ਜਿਹੜਾ ਹੈ ਉਹਦੇ ਗੁਣਾਂ ਦੇ ਵਿੱਚ ਉਸਦੀ ਸਿੱਖਿਆ ਦੇ ਵਿੱਚ ਭਿੱਜ ਗਿਆ ਲੀਨਤਾ ਵਿੱਚ ਆ ਗਿਆ ਔਰ ਨਾਨਕ ਨਾਮ ਧਿਆਈਏ ਨਾਨਕ ਨਾਮ ਧਿਆਈਏ ਕੀ ਕਹਿ ਰਹੇ ਸੰਬੋਧਨ ਕਰ ਰਿਹਾ ਮਨ ਨੂੰ ਜਿਹੜਾ ਇੱਕ ਪਵਿੱਤਰਤਾ ਵਿੱਚ ਆ ਕੇ ਟੋਟਲੀ ਇੰਟਿਊਨਡ ਹੋ ਗਿਆ ਲੀਨਤਾ ਵਿੱਚ ਆ ਗਿਆ ਔਰ ਪੂਰਾ ਅੰਦਰ ਦੀ ਸ੍ਰਿਸ਼ਟੀ ਨੂੰ ਵੀ ਆਪਣੇ ਨਾਲ ਟਿਊਨਡ ਕਰ ਦਿੱਤਾ ਹਾਂਜੀ ਥੈਂਕ ਯੂ ਬਹੁਤ ਜੀ ਆਪ ਜੀ ਨੇ ਬੜੀ ਖੂਬਸੂਰਤੀ ਨਾਲ ਆਪ ਜੀ ਨੇ ਡਿਟੇਲ ਵਿੱਚ ਦੱਸਿਆ ਧੰਨਵਾਦ ਆਪ ਜੀ ਦਾ ਅੱਜ ਦੋ ਪਦਿਆਂ ਦਾ ਪਾਠ ਹੋਇਆ ਤੇ ਹਰਵਿੰਦਰ ਵੀਰ ਜੀ ਨੂੰ ਬੇਨਤੀ ਹੈ ਕਿ ਆਪ ਜੀ ਗਾਇਨ ਕਰ ਲਿਆ ਜੇ ਤੇ ਉਪਰੰਤ ਫਿਰ ਸਵਾਲ ਜਵਾਬ ਦਾ ਸੈਸ਼ਨ ਆਰੰਭ ਹੋਣਾ ਜੀ ਅਰਵਿੰਦਰ ਵੀਰ ਜੀ ਗੁਰਮੁਖ ਨਾਮ ਪ੍ਰਗਟੀ ਹੈ ਸੋਏ ਚੌਂ ਜੁਗ ਮੈਂ ਨਿਰਮਲ ਹੱਛਾ ਹਾਲੋਏ ਨਾਮੇ ਨਾਮ ਰਤੇ ਸੁਖ ਪਾਇਆ ਨਾਮ ਰਹਿਆ ਲਿਵ ਲਾਈ ਹੈ ਗੁਰਮੁਖ ਨਾਮ ਪ੍ਰਾਪਤ ਹੋਵੇ ਸਹਿਜੇ ਜਾਗੇ ਸਹਿਜੇ ਸੋਵੇ ਗੁਰਮੁਖ ਨਾਮ ਸਮਾਏ ਸਮਾਵੇ ਨਾਨਕ ਨਾਮ ਧਿਆਈ ਹੈ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਤਜਿੰਦਰ ਵੀਰ ਜੀ, ਸਵਾਲ ਲੈ ਲਿਆ ਜੀ। ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪ੍ਰੀਤ ਵੀਰ ਜੀ ਕੋਲ ਇੱਕ ਵਟਸਐਪ ਤੋਂ ਸਵਾਲ ਆਇਆ ਸੀਗਾ, ਤੇ ਹਰਪ੍ਰੀਤ ਵੀਰ ਜੀ ਆਪ ਜੀ ਨੂੰ ਬੇਨਤੀ ਹੈ, ਆਪ ਜੀ ਉਹ ਸ਼ਬਦ ਸਕਰੀਨ ਤੇ ਸ਼ੇਅਰ ਕਰ ਦਿਓ। ਓਕੇ, ਡਸ ਖਾਲਸਾ ਕੇਮ ਇਨ ਟੂ ਦਾ ਐਗਜ਼ਿਸਟੈਂਸ ਆਫ ਗੁਰੂ ਗੋਬਿੰਦ ਸਿੰਘ ਜੀ ਔਨਵਰਡਸ ਔਰ ਐਗਜ਼ਿਸਟਿਡ ਬਿਫੋਰ ਐਜ਼ ਵੈਲ ਐਜ਼ ਇਟ ਦ ਸੇਮ ਐਗਜ਼ਿਸਟੈਂਟ ਐਗਜ਼ਿਸਟਿਡ ਦੈਟ ਵਟ ਰੋਲ ਆਫ ਫਸਟ 9 ਗੁਰੂਜ਼ ਆਫ ਗੁਰੂ ਗੋਬਿੰਦ ਸਿੰਘ ਜੀ ਇਨ 1969। ओके विजी है, अगर आप स्क्रीन से शेयर कर दोगे नाल दे नाल, अगर हो सके तो, जो आप जी ने चैट बॉक्सेस पाया। अमृत विजी, या आ गया विजी। ते विजी है क्वेश्चन, वैसे इतिहास बाबत है गया। ते सतबीर विजी, आप जी हरविंदर विजी इस बाबत विचार स्टार्ट करियो। जी जी, पहला तो असी खालसा समझिए ना कि खालसा की है। ਕੀ ਅਸੀਂ ਖਾਲਸਾ ਸਰੀਰ ਨੂੰ ਸਮਝਦੇ ਹਾਂ, ਬਾਹਰ ਦੇ ਭੇਖ ਨੂੰ ਸਮਝਦੇ ਹਾਂ, ਜਾਂ ਅੰਦਰ ਦੀ ਅਵਸਥਾ ਨੂੰ ਸਮਝਦੇ ਹਾਂ? ਤਾਂ ਸਾਨੂੰ ਕਲੈਰਿਟੀ ਹੋ ਜਾਏਗੀ ਇਮੀਜੀਏਟਲੀ, ਸਾਡੇ ਸਾਨੂੰ ਜਵਾਬ ਇਮੀਜੀਏਟਲੀ ਮਿਲ ਜਾਏਗਾ। ਖਾਲਸਾ ਕਰ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਪਹਿਲੇ ਭਗਤ ਕਬੀਰ ਜੀ ਦੀ ਬਾਣੀ ਵਿੱਚ ਵੀ ਆਉਂਦਾ, ਜਨ ਭਏ ਖਾਲਸੇ। ਮੈਨੂੰ ਪੂਰਾ ਸ਼ਬਦ ਯਾਦ ਨਹੀਂ ਹੈ, ਪੂਰਾ ਪਤਾ ਯਾਦ ਨਹੀਂ ਹੈ ਉਹਦੇ, ਜਨ ਭਏ ਖਾਲਸੇ ਉੱਤੇ ਭਗਤ ਜਨ ਜਾਣੀ ਖਾਲਸੇ ਦੇ ਬਾਬਤ ਵਿਦਵਾਨਾਂ ਨੇ ਬੜੀ ਖੂਬਸੂਰਤੀ ਨਾਲ ਖੋਲ ਕੇ ਸਮਝਾਉਣਾ ਕੀਤਾ। ਖਾਲਸੇ ਦੇ ਅਰਥ ਜਿਹੜੇ ਅਸਾਂ ਪਹਿਲਾਂ ਵੀ, ਮੈਂ ਵੀ ਇਹੀ ਸਮਝਦਾ ਆਇਆ ਸੀ ਕਿ ਖਾਲਸ ਹੋ ਜਾਣਾ ਪਾਓ ਖਾਲਿਸ, ਕਿਉਂਕਿ ਅਸੀਂ ਕਹਿੰਦੇ ਹਾਂ ਚੀਜ਼ ਖਾਲਿਸ ਏ ਪਿਓਰ ਏ। ਪਰ ਖਾਲਸੇ ਦੇ ਅਰਥ ਜੇਕਰ ਰਿਲੇਟ ਕਰਕੇ ਵਿਦਵਾਨਾਂ ਨੇ ਖੋਜ ਕਰਕੇ ਕਰਨੇ ਕੀਤੇ ਹਨ, ਉਸਦੇ ਭਾਵ ਕੱਢੇ ਹਨ ਕਿ ਨਿੱਜ ਦੇ ਹੋ ਜਾਣਾ ਉਹਨੂੰ। ਜ਼ਮੀਨਾਂ ਦੇ ਕਈ ਕਾਗਜ਼ਾਤਾਂ ਵਿੱਚ ਵੀ ਇਸ ਬਾਬਤ ਜਿਹੜੀ ਹੈ ਵਿਚਾਰ ਮਿਲਦੇ ਹਨ ਕਿ ਇਹ ਜ਼ਮੀਨ ਖਾਲਸਾਈ ਜ਼ਮੀਨ ਹੋ ਗਈ, ਖਾਲਸਾ ਜ਼ਮੀਨ ਹੈ। ਭਾਵ ਇਹ ਉਸ ਇੰਝ ਕਹਿ ਲਈਏ ਐਸੋਸੀਏਸ਼ਨ ਦੀ ਨਿੱਜ ਦੀ ਜ਼ਮੀਨ ਹੋ ਗਈ। ਤੇ ਜਨ ਭਏ ਖਾਲਸੇ ਤੋਂ ਵੀ ਵੇ ਕਿ ਪਰਮਾਤਮਾ ਦੇ ਨਿੱਜ ਦੇ ਹੋ ਜਾਣਾ, ਨਿਕਟ ਹੋ ਜਾਣਾ, ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਣਾ, ਜਿਹਦੀ ਸ਼ਬਦ ਨਾਲ ਸਾਂਝ ਬਣ ਗਈ। ਤੇ ਉਹ ਅਗਰ ਅਸੀਂ ਇਸ ਚੀਜ਼ ਨੂੰ ਸਮਝ ਲਵਾਂਗੇ ਨਾ, ਤੇ ਖਾਲਸਾ ਤੇ ਸਦੀਪ ਹੀ, ਜਿਸ ਤਰ੍ਹਾਂ ਪਰਮਾਤਮਾ ਸਦੀਪਤ ਹੋਏ ਤੇ ਖਾਲਸਾ ਜਿਹੜਾ ਹੈ ਉਹ ਸਦੀਪਤ ਹੀ ਹੁੰਦੇ ਆਏ ਹਨ। ਉਹ ਗੱਲ ਵੱਖਰੀ ਹੈ ਕਿ ਸਾਡੇ ਕੋਲ ਬਹੁਤ ਪੁਰਾਣਾ ਇਤਿਹਾਸ ਸਾਡੇ ਕੋਲ ਮੌਜੂਦ ਨਹੀਂ ਕਿ ਕੌਣ ਕੌਣ ਹੋਏ ਹਨ। ਤੇ ਸਾਡੇ ਕੋਲ ਜਿਸ ਤਰ੍ਹਾਂ ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਇਤਿਆਦੀ ਦਾ ਸਾਡੇ ਕੋਲ ਮੌਜੂਦ ਹਨ, ਇਸ ਤਰ੍ਹਾਂ ਦੇ ਕਈ ਨਾਮ ਆਉਂਦੇ ਹਨ ਜਿਹੜੇ ਸਰੀਰ ਕਰਕੇ ਜਿਹਨਾਂ ਨੂੰ ਅਸੀਂ ਖਾਲਸੇ ਕਹਿ ਸਕਦੇ ਹਾਂ। ਤੇ ਖਾਲਸੇ ਤੋਂ ਭਾਵ ਹੈ ਕਿ ਉਹ ਉੱਚੀ ਤੇ ਸੁੱਚੀ ਅਵਸਥਾ ਜਿਹਦੇ ਵਿੱਚ ਪਰਮਾਤਮਾ ਦੇ ਵਿੱਚ ਔਰ ਉਸ ਭਗਤ ਦੇ ਵਿੱਚ, ਦਾਸ ਦੇ ਵਿੱਚ ਕੋਈ ਭੇਦ ਨਾ ਰਹਿ ਜਾਣਾ। ਤੇ ਅਸੀਂ ਸਰੂਪ ਦੀ ਗੱਲ ਕਰਾਂਗੇ ਤੇ ਫਿਰ ਉਹ ਹਿਸਟੋਰਿਕ ਪੱਖ ਹੈ, ਤੇ ਉਹ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਕਵਾਂਗੇ ਸਾਜੇ ਸੀ, ਤੇ ਉਸ ਬਾਬਤ ਜਿਹੜੀ ਹੈ ਉਹ ਡਿਟੇਲਿੰਗ ਜਿਹੜੀ ਹੈ ਉਹ ਅਲੱਗ ਮੰਗਦੀ ਹੈ। ਜੀ ਇਕਬਾਲ ਵੀਰ ਜੀ, ਆਪ ਜੀ ਕੁਛ ਸਾਂਝ ਪਾ ਲਓ, ਫਿਰ ਹਰਵਿੰਦਰ ਵੀਰ ਜੀ ਵੀ ਪਾ ਲਓ ਉਪਰੰਤ। ਪਰਮਜੀਤ ਵੀਰ ਜੀ ਨੇ ਵੀ ਹੱਥ ਰੇਜ਼ ਕੀਤਾ, ਤਜਿੰਦਰ ਜੀ ਉਹਨਾਂ ਦੇ ਕੋਲੋਂ ਵੀ ਫਿਰ ਇਕਬਾਲ ਵੀਰ ਜੀ ਦੇ ਉਪਰੰਤ ਲੈ ਲਿਆ ਜੀ ਸਵਾਲ। ਮੈਨੂੰ ਥੋੜਾ ਜਿਹਾ ਇਹਦਾ ਪੰਜਾਬੀ ਵਿੱਚ ਦੱਸ ਦਿਓ, ਸਵਾਲ ਕੀ ਹੈ, ਮੇਨ ਸਵਾਲ ਕੀ ਹੈ ਵੀਰ ਜੀ ਦਾ ਬੋਲ ਕੇ। ਕਹਿ ਰਹੇ ਹਨ ਕਿ ਖਾਲਸਾ ਕੀ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲੇ ਵੀ ਮੌਜੂਦ ਸੀ ਜਾਂ ਉਹਨਾਂ ਦੇ ਬਾਅਦ ਵਿੱਚ ਉਹਨਾਂ ਦੀ ਹੋਂਦ ਆਈ ਹੈ? ਜੀ ਜੀ, ਅਗਰ ਉਹ ਪਹਿਲੇ, ਅਗਰ ਬਾਅਦ ਵਿੱਚ ਆਏ ਹਨ ਤੇ ਫਿਰ ਪਹਿਲੇ ਨੌ ਸਾਹਿਬਾਨ ਦੀ ਕੀ, ਨੌ ਗੁਰੂ ਸਾਹਿਬਾਨ ਦਾ ਕੀ ਰੋਲ ਸੀਗਾ? ਠੀਕ ਹੈ ਜੀ, ਉਹ 1699 ਦਾ ਵੀ ਜ਼ਿਕਰ ਕਰ ਰਹੇ ਹਨ, ਜਿਹੜਾ ਅੰਮ੍ਰਿਤ ਛਕਾਉਣ ਦਾ ਜ਼ਿਕਰ ਆਉਂਦਾ ਨਾ, ਉਸ ਘਟਨਾ ਦਾ ਵੀ ਰਿਲੇਸ਼ਨ ਨਾਲ ਜਵਾਬ ਮੰਗ ਰਹੇ। ਜੀ ਖੰਡੇ ਦੀ ਪੌਲ। ਅੱਛਾ, ਪਹਿਲਾਂ ਤਾਂ ਗੁਰਬਾਣੀ ਦਾ ਪ੍ਰਮਾਣਿਕਤਾ ਤੁਸੀਂ ਦੇ ਦਿੱਤੀ ਹੈ, ਕੋਕ ਵੀਰ ਜਨ ਭੈ ਖਾਲਸੇ ਪ੍ਰੇਮ ਭਗਤ ਜਿਨ ਜਾਨੀ। ਜਿਹੜਿਆਂ ਨੇ ਪ੍ਰਮਾਤਮਾ ਦੀ ਪ੍ਰੇਮਾ ਭਗਤੀ ਜਾਣ ਲਈ ਹੈ, ਸਮਝ ਲਈ, ਆਪਣੇ ਹਿਰਦੇ ਚ ਟਿਕਾ ਲਈ ਹੈ, ਆਪਣੇ ਹਿਰਦੇ ਨੂੰ ਪ੍ਰੇਮਾ ਭਗਤੀ ਵਾਲਾ ਬਣਾ ਲਿਆ ਹੈ, ਉਹ ਜਿਹੜੇ ਜੀਵ ਹਨ, ਉਹ ਮਨੁੱਖ ਹਨ, ਉਹ ਖਾਲਸੇ ਹੈ।
चाहे वह किसी भी देश के दे, प्रांत के जो महापुरुष जिन्हों की बाणी गुरु ग्रंथ साहब दर्जी आप उन्होंने भी मान लीए तो खालसे हैं सारे भाव जेडे गुण कह गुणी समावने ये बेअंत बेअंत खालस हैं ती अरदास जड़ा है इन्हों सूरबीर योध्या का नाम हों खालसा भाव प्रेमा भगती जेडे प्रेमा भगती भिज जाते हैं अपने मन और तन मन बच करमां दे अनुसार गुरु के अनुसार ही मन बच करमां नूं बना लैंदे हन कर लैंदे वो खालसे हैं जो मन दे खालसे की गल तन दे खालसे ये है मन का खालसा जिहड़ा मन इस गुरबाणी के आधार का पात्र बन जाता है प्रेम भगत जिन जानी जिन्होंने प्रेमा भगती जान जान ली है वह खालसे हैं वह मन करके तन की अवस्था उन्होंने प्राप्त हो जाती तन का खालसा गुरु ना गोबिंद सिंह जी ने 1999 के खालसा फौज तैयार की है वही खालसा जिहड़ा गुरु साहब ने गुरबाणी के दसिया प्रेम भगत जिन जानी कबीर साहब जी ने दसिया वही खालसे तन की प्यौंद दे के खालसा फौज बनाई उन्होंने जुल्म ते जालम के खिलाफ डटन लई लड़न लई फिर खंडे की पौल छका के खंडे की पौल उत्थे की होंदी सी भी कमिटमेंट भी जिहड़ा मनुख गुरु की शरण विच रत्या होया गुरु के हुक्म अनुसार ही जुल्म ते जालम का नाश करन लई वचनबद्ध है वह इस फौज के विच जिन्हां दुश्मनां नूं जिवें मन जिहड़ी हैगी आ विकारां वाले दुश्मनां नूं मारदी इसे तरह जिहड़ा तन हैगा हैगा वो जालमां ते जुल्म दा नाश करन जिहड़े पांधी हुंदे आ उहनां नूं खत्म करन वास्ते इह जिहड़ी खालसा फौज है इह गुरु गोबिंद सिंह जी ने बनाई सी और पहला मरण कबूल उते मरण दी इह सी भी पहला मरण कबूल जीवन की छड्या उस तन वाली खालसा फौज दे विच इह कमिटमेंट पहला कीती भाई तू मरना है जीवन दी आस छड के आ घर बार घरों वो मरण दी तांग सिर तर तली गली मोरी आओ दी तन वाली अवस्था विच उहनूं पहला जाना पैंदा सी खालसा फौज दा उधारणी गुरु गोबिंद सिंह ने 1999 विच वो फौज आरंभ करके खालसे नूं दित्ती जिहड़ी अज तक चलदी है ते जिहड़ी वह चलाई हुई खालसा फौज अज विकारां विच लिप्त होके अखालस बन गई हैगी आ पर फिर भी सिख कौम दे विच जां होरां धर्मां दे विच भी जिहड़े जुल्म ते जालम दे खिलाफ लड़दे हन सूरी चढ़ जांदे हन कुर्बानियां दे जांदे हन उह सारे खालसे हन। हाँ जी धन्नवाद वीर जी आप जी ने बड़ी खूबसूरत गल कीती इक कि जिहड़े मन दे खालसे किस तरह बनने विकारां नूं मार के मन दा खालसा बनिया जांदा है ते तन दा खालसा जिहड़े बाहरली तौर ते टाकरे दे लई हमेशा तैयार रहना जालम दे टाकरे ते हमेशा खड़े रहना 1699 विच गुरु साहब ने खंडे पौल दी दात दे के खालसे सजाए सन। एक मैनू इतिहास इतिहास कह लिए क्योंकि एक त्यानवी नाम दा राइटर होया त्यानवी नाम दा एक स्कॉलर कह लिए जिसने काफ़ी किताबा लिखिया दुनिया भर का भ्रमण किया उन्हें दुनिया भर के धर्मां बारे राइटिंग्स कीतियां दुनिया भर के देशों के इतिहास बारे लिखिया ते उसनू एक अंग्रेज लड़की पुछदी है कि त्यानवी मैं क्योंकि पंजाबी गल कर रहा तो मैं उसी मुताबक मैं गल कर रहा कि त्यानवी जी तुसी सारी दुनिया का भ्रमण किया सारी दुनिया के धर्मां बारे तुसी स्टडी की है उन्हां बात बारे तुसी किताबां लिखियां इत्थे इन्नी मोटी उन्हां दी राइटिंग सी 18 जिल्दां विच कहा जाता है कि उन्हां दी किताब जिहड़ी है इतिहास दी हैगी जिहड़ी उन्हां ने लिखनी की है ते ओ कहंदे जे तुसी सारी दुनिया दा भी भ्रमण कीता है सारी दुनिया दे लोगां दे बारे तुसी जानकारी हासिल कीती है तुसी मैनूं दसो संसार दा सब तो सोहना मनुख केड़ा है ते कहंदे त्यानवी नूं एक सिकंड नहीं लग्या उहनूं इह कहंदे आ कि गुरु गोबिंद सिंह जी दा सारजिया होया खुली दाड़ी वाला खालसा सब तो दुनिया दा सोहना मनुख है ते कहंदी ओह बड़ी हैरान होई यह गल सुन के कि इन्हें की गल की शायद उन्होंने जानकारी उन्नी नहीं होनी खालसिया के बारे जानकारी शायद क्योंकि राइटर ने भी जी गुरु गोबिंद सिंह जी का द्वारा साझे हुआ खालसा लिखा है
ਅਸੀਂ ਸਮਝਦੇ ਹਾਂ ਸ਼ਾਇਦ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਬਾਣੀ ਬਾਬਤ ਜਾਂ ਆਰੰਭਤਾ ਗੁਰੂ ਨਾਨਕ ਸਾਹਿਬ ਜਾਂ ਉਸ ਤੋਂ ਪਹਿਲੇ ਭਗਤਾਂ ਬਾਰੇ ਸ਼ਾਇਦ ਉਹਨੂੰ ਜਾਣਕਾਰੀ ਇੰਨੀ ਨਹੀਂ ਹੋਣੀ। ਤੇ ਅਗਲਾ ਸਵਾਲ ਉਸੀ ਲੜਕੀ ਨੇ ਇੱਕ ਹੋਰ ਕੀਤਾ, ਤੁਸੀਂ ਇਹ ਵੀ ਦੱਸੋ ਕਿ ਦੁਨੀਆਂ ਦਾ ਸਭ ਤੋਂ ਬਦਸੂਰਤ ਇਨਸਾਨ ਕੌਣ ਹੈ? ਤੇ ਉਹ ਕਹਿੰਦਾ ਸਭ ਤੋਂ ਬਦਸੂਰਤ ਇਨਸਾਨ ਉਹ ਖਾਲਸਾ ਹੈ ਜਿਹਨੇ ਆਪਣੇ ਦਾੜੀ ਦੇ ਕੇਸਾਂ ਨੂੰ ਕਤਲ ਕਰ ਦਿੱਤੇ ਹੋਣ। ਕਹਿੰਦਾ ਉਹ ਦੁਨੀਆਂ ਦਾ ਸਭ ਤੋਂ ਬਦਸੂਰਤ ਇਨਸਾਨ ਹੈ। ਤੇ ਇੰਨੀ ਸ਼ਰਧਾ ਉਹ ਜਿਹਨੇ ਸਾਰੇ ਸੰਸਾਰ ਦੇ ਇਤਿਹਾਸ ਨੂੰ ਪੜ੍ਹਿਆ, ਸਾਰੇ ਸੰਸਾਰ ਦੇ ਧਰਮਾਂ ਦੇ ਬਾਰੇ ਲਿਖਿਆ, ਉਹ ਇੰਨੀ ਜ਼ਿਆਦਾ ਸ਼ਰਧਾ ਜਿਹੜਾ ਹੈ ਖਾਲਸੇ ਜਿਹੜੀ, ਜਿਹਨਾਂ ਨੇ ਮਨ ਕਰਕੇ ਵੀ ਪਵਿੱਤਰ ਹੋ ਗਏ, ਤਨ ਕਰਕੇ ਵੀ ਪਵਿੱਤਰ ਹੋ ਗਏ। ਇਕਬਾਲ ਵੀਰ ਜੀ ਨੇ ਜਿਹੜਾ ਮਨ ਤੇ ਤਨ ਤੇ ਰਿਲੇਟ ਕਰਕੇ ਗੱਲ ਕੀਤੀ ਨਾ, ਖੂਬਸੂਰਤ ਗੱਲ ਕੀਤੀ, ਬੜੀ ਸੋਹਣੀ ਗੱਲ ਕੀਤੀ। ਇਹਨੂੰ ਬੜੀ ਗਹਿਰਾਈ ਨਾਲ ਸਮਝਣ ਦੀ ਲੋੜ ਹੈ ਜੀ। ਅਰਵਿੰਦ ਵੀਰ ਜੀ ਆਪ ਜੀ ਵਿਚਾਰ ਰੱਖਿਆ ਜੀ, ਫਿਰ ਭੂਆ ਜੀ ਵੀ ਜ਼ਰੂਰ ਸ਼ੇਅਰ ਕਰਨ। ਖਾਲਸਾ ਵਰਡ ਜਿਹੜਾ ਹੈ ਉਹ ਕਹਿ ਲਓ ਸਾਡੇ ਬੋਲਚਾਲ ਵਿੱਚ ਜਾਂ ਸਾਡੀ ਸ਼ਬਦਾਵਲੀ ਦੇ ਵਿੱਚ ਪਹਿਲਾਂ ਤੋਂ ਮੌਜੂਦ ਹੋਣਾ ਹੀ ਹੈ, ਕਿਉਂਕਿ ਇਹਦਾ ਯੂਜ਼ ਕਬੀਰ ਸਾਹਿਬ ਕਰਦੇ ਪਏ ਨੇ ਵੀ ਕੋ ਕਬੀਰ ਜਨ ਪਏ ਖਾਲਸੇ ਪ੍ਰੇਮ ਭਗਤ ਜਿਨ ਜਾਣੀ। ਖਾਲਸਾ ਦੇ ਅਖਰੀ ਅਰਥ ਜਿਹੜੇ ਨੇ ਨਾ ਉਹ ਹੁੰਦੇ ਨੇ ਪਰਸਨਲ ਬਿਲੋਂਗਿੰਗਸ ਵੀ। ਅੱਜ ਕੋ ਨਾ ਅੱਜ ਜਦੋਂ 1947 ਤੋਂ ਬਾਅਦ ਜਦੋਂ ਇਹ ਪ੍ਰਿੰਸਲੀ ਸਟੇਟਸ ਨੇ ਜਦੋਂ ਮਰਜ ਕਰ ਦਿੱਤੇ ਗਏ ਤੇ ਉਹਦੇ ਅੰਦਰ ਵੀ ਅਸੀਂ ਕਹਿੰਦਾ ਜਿਹਦੇ ਕੋਲ ਜਿਹੜਾ ਕਿੰਗ ਆਫ ਬਰੋੜਾ ਸੀ ਜਾਂ ਕਿੰਗ ਆਫ ਇੰਦੌਰ ਜਿਹੜਾ ਸੀ, ਉਹਨਾਂ ਕੋਲ ਹਜੇ ਵੀ ਕੁਝ ਮਿਲਕਤੀਆਂ ਜਿਹੜੇ ਹੈ ਨਾ, ਜਿਹੜੀ ਕੁਝ ਮਿਲਕਤ ਜਿਹੜੀ ਸੀ ਉਹਨਾਂ ਦਾ ਮਹਿਲ, ਉਹਨਾਂ ਦੇ ਕੁਝ ਪਰਟੀਕੁਲਰ ਪ੍ਰੋਪਰਟੀਜ਼ ਜਿਹੜੀਆਂ ਨੇ ਨਾ, ਉਹ ਜਿਹੜਾ ਰਾਜਾ ਹੈ ਰਾਜਾ ਅਦਰਵਾਈਜ਼ ਤੇ ਕੰਪਲੀਟ ਸਟੇਟ ਬਿਲੋਂਗਸ ਟੂ ਹਿਮ। ਲੇਕਿਨ ਉਹਦੇ ਅੰਦਰ ਵੀ ਇੱਕ ਸਿਸਟਮ ਹੁੰਦਾ ਕਿ ਖਾਲਸਾ ਜਿਹੜੀ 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 ਚੀਜ਼ ਪਰਸਨਲੀ ਰਾਜੇ ਨੂੰ ਬਿਲੋਂਗ ਕਰਦੀ ਹੋਵੇ ਨਾ ਉਹਨੂੰ ਖਾਲਸਾ ਕਹਿੰਦੇ ਨੇ। ਆਈ ਰਿਮੈਂਬਰ ਇੱਥੇ ਪੁਣੇ ਨਾ ਇੱਕ ਹੈਦਰਾਬਾਦ ਬੇਸਡ ਨਾਨਕ ਸਿੰਘ ਨਛੱਤਰ ਜੀ ਨੇ, ਨਾਨਕ ਸਿੰਘ ਨਛੱਤਰ ਬੜੇ ਇਜ਼ ਅ ਵੈਰੀ ਇੰਟੈਲੀਜੈਂਟ ਪਰਸਨ, ਉਹ ਹੈ ਉਦੋਂ ਹੈ ਦੱਖਣੀ ਸਿੱਖਾਂ ਵਿੱਚੋਂ ਹੀ ਨੇ ਤੇ ਉਹਨਾਂ ਨੇ ਨਾ ਬਹੁਤ ਉੱਥੇ ਹੀ ਸ਼ੇਅਰਡ ਵਨ ਥਿੰਗ ਹੈਦਰਾਬਾਦ ਦੀ। ਕਹਿੰਦੇ ਨੇ ਹੈਦਰਾਬਾਦ ਦੇ ਨੇੜੇ ਕਹਿੰਦਾ ਇੱਕ ਉਹ ਕਹਿੰਦਾ ਬਦਲ ਗੁਆ ਕਰਕੇ ਸ਼ਾਇਦ ਹੀ ਉਹ ਸਹੀ ਕੋਈ ਗ੍ਰਾਂ ਹੈ ਉੱਥੇ, ਕਹਿੰਦਾ ਉੱਥੇ ਇੱਕ ਬਦਲ ਗੁਆ ਵੱਖਰਾ ਹੈ ਔਰ ਇੱਕ ਖਾਲਸਾ ਬਦਲ ਗੁਆ ਹੈ। ਕਹਿੰਦਾ ਹਜੇ ਵੀ ਉਹਦਾ ਨਾਮ ਉਹੀ ਹੈ ਖਾਲਸਾ ਬਦਲ ਗੁਆ। ਤੇ ਉਹ ਜਿਹੜੀ ਚੀਜ਼ ਵਿੱਚ ਬਿਲੋਂਗਸ ਪਿਓਰਲੀ ਟੂ ਦਾ ਕਿੰਗ ਨਾ, ਦੇਖੋ ਜਦੋਂ ਅਸੀਂ ਕੁਛ ਕੁਛ ਨਾ ਜਦੋਂ ਕੁਝ ਜਿਹਨੂੰ ਕਹਿੰਦੇ ਲੈਟਰਸ ਜਦੋਂ ਕੁਝ ਸਾਹਮਣੇ ਆਉਂਦੇ ਨੇ ਨਾ, ਜਦੋਂ ਗੁਰੂ ਸਾਹਿਬ ਨੇ ਇਹ ਲੈਟਰ ਲਿਖ ਕੇ ਫਲਾਣੀ ਜਗ੍ਹਾ ਤੇ ਭੇਜਿਆ, ਜਿਹੜੇ ਕੁਛ ਸਾਂਭੇ ਹੋਏ ਨੇ, ਉਹਨਾਂ ਅੰਦਰ ਸ਼ਬਦਾਵਲੀ ਕੈਸੀ ਹੈ, ਉਹ ਜਿੱਥੇ ਦੀ ਸੰਗਤ ਨੂੰ ਐਡਰੈਸ ਕਰਦੇ ਨੇ ਨਾ ਵੀ ਉਹ ਕਹਿੰਦੇ ਨੇ ਕਿ ਬਈ ਉਹ ਵੀ ਫਲਾਣੀ ਫਲਾਣੀ ਥਾਂ ਦੀ ਸੰਗਤ ਕਹਿੰਦੇ ਇਹ ਗੁਰੂ ਦਾ ਖਾਲਸਾ ਹੈ, ਇਹ ਗੁਰੂ ਦੀ ਆਪਣੇ ਨੇ। ਜਦੋਂ ਅਸੀਂ ਜਦੋਂ ਹਾਮੀ ਵੀ ਜਿਹੜਾ ਅਸੀਂ ਸ਼ਾਇਦ ਕਹਿ ਰਹੇ ਹਾਂ ਨਾ ਕਿ ਵੀ ਇਹ ਜਿਹੜੇ ਭਗਤ ਜਨ ਨੇ ਜਾਂ ਜਿਹਨਾਂ ਦੀ ਬਾਣੀ ਅੰਕਤ ਉਹ ਖਾਲਸਾ, ਉਹ ਤੇ ਦੇਰ ਇਜ਼ ਨੋ ਡਾਊਟ ਅਬਾਊਟ ਇਟ, ਉਹਦੇ ਅੰਦਰ ਤੇ ਕੁਛ। ਲੇਕਿਨ ਕਿਤੇ ਅਸੀਂ ਦੇਖੋ ਜੇ ਬੰਦਾ ਕਹੇ ਇੱਕ ਸੰਸਥਾ ਦੇ ਕੇਵਲ ਟੀਚਰ ਹੀ ਪ੍ਰਵਾਨ ਨੇ ਤੇ ਸ਼ਾਇਦ ਉਹ ਜਿਸ ਸੰਸਥਾ ਤੋਂ ਕੋਈ ਪਾਸ ਆਊਟ ਹੀ ਨਹੀਂ ਹੁੰਦਾ ਪਿਆ ਉਸ ਸੰਸਥਾ ਦਾ ਬੰਦਾ ਕੀ ਕਰੇ ਜਿਸ ਸੰਸਥਾ ਅੰਦਰ ਟੀਚਰਸ ਅੱਛੀਆਂ ਨੇ। ਸੋ ਅਸੀਂ ਵੀ ਉਸ ਰੱਬ ਦੇ ਨਿੱਜੀ ਹੋ ਸਕਦੇ ਹਾਂ। ਕਹਿੰਦੇ ਵੀ ਕਹਿੰਦੇ ਵੀ ਤੂੰ ਸੰਤਨ ਕਾ ਸੰਤ ਤੁਮਾਰੇ, ਵੀ ਤੂੰ ਜਿਹੜੇ ਜਿਹੜੇ ਨਾਲ ਜਿਹੜੇ ਡਾਇਰੈਕਟਲੀ ਰੱਬ ਨੂੰ ਬਿਲੋਂਗਿੰਗ ਸ਼ੁਰੂ ਹੋ ਜਾਂਦੇ ਨੇ ਨਾ ਉਹ ਜਿਹੜਾ ਨਾ ਉਹ ਸਾਰਾ ਜਿਹੜਾ ਸ਼ਬਦ ਵੀ ਉਹ ਵੀ ਜਿਹੜੇ ਪੜਾਂਗੇ ਨਾ ਵੀ ਉਹਦੇ ਅੰਦਰ ਵੱਖ ਵੱਖ ਉਹ ਜਿਹੜਾ ਜਿਹੜਾ ਇੱਕ ਮੈਂ ਸ਼ਬਦ ਕਰ ਲੈਣਾ ਸ਼ਬਦ ਦੀ ਉਹ ਕਹਿੰਦੇ ਮਨ ਰੇ ਸਰਿਓ ਨਾ ਏਕੇ ਕਾਜਾ ਭਜਿਓ ਭਜਿਓ ਨਾ ਰਘੁਪਤ ਰਾਜਾ। ਤੂੰ ਉਸ ਰਾਮ ਨੂੰ ਤੇ ਉਹਦੀ ਉਹਦੀ ਸੇਵਾ ਭਗਤੀ ਦੇ, ਇਹ ਲਾਸਟ ਲਾਈਨ ਜਿਹੜਾ ਕਹੋ ਕਬੀਰ ਜਨ ਭਏ ਖਾਲਸੇ ਜਿਹੜਾ ਹੈ ਨਾ ਉਹ ਲਾਸਟ ਲਾਈਨ ਹੈ। ਉਸ ਤੋਂ ਪਹਿਲੇ ਜਿਹੜੇ ਬੰਦੇ ਕੀ ਕਰਦੇ ਪਏ ਨੇ ਰਹਾਓ ਦੀ ਪੰਕਤੀ ਕੀ ਹੈ, ਕਹਿੰਦੇ ਮਨ ਰੇ ਸਰਿਓ ਨਾ ਏਕੇ ਕਾਜਾ, ਜੋ ਇੱਕ ਕਾਜ ਤੂੰ ਕਰਨਾ ਸੀ ਜੋ ਤੇਰਾ ਨਿੱਜ ਦਾ ਕਾਰਜ ਸੀ ਕਹਿੰਦੇ ਉਹ ਤੇਰੇ ਕੋਲ ਹੋਇਆ ਨਹੀਂ, ਕਿਉਂ ਕਹਿੰਦੇ ਤੂੰ ਭਜਿਓ ਨਾ ਰਘੁਪਤ ਰਾਜਾ, ਉਸ ਰੱਬ ਦੀ ਭਗਤੀ ਤੇ ਕੀਤੀ ਨਹੀਂ, ਤੂੰ ਕਰਦਾ ਕੀ ਰਿਹਾ। ਕਹਿੰਦੇ ਵੇਦ ਪੁਰਾਣ ਸਭੇ ਮਤ ਸੁਣ ਕੇ ਕਰੀ ਕਰਮ ਕੀ ਆਸਾ, ਕਰਮ ਕਾਂਡਾਂ ਵਿੱਚ ਇਹ ਵੇਦ ਪੁਰਾਣਾਂ ਨੂੰ ਸੁਣ ਕੇ ਤੂੰ ਕਰਮ ਕਾਂਡ ਕਰਦਾ ਰਿਹਾ, ਕਰੀ ਕਰਮ ਕੀ ਆਸਾ ਕਾਲ ਗ੍ਰਸਤ ਸਭ ਲੋਕ ਸਿਆਣੇ। ਜਿਤਨੇ ਵੱਡੇ ਵੱਡੇ ਸਿਆਣੇ ਵਿਦਵਾਨ ਪੰਡਿਤ ਜਿਹੜੇ ਨੇ ਨਾ ਉਹ ਫਿਰ ਵੀ ਉਹ ਕਾਲ ਦੀ ਫਾਈਲ ਤੋਂ ਬਚ ਨਹੀਂ ਸਕੇ ਬੇਟਾ ਨਾ, ਉਹ ਫਿਰ ਵੀ ਉਹ
किसी ना किसी तरीके दे नाल ओह विकारां विच पै के आत्मक ओह मरदे ही रहे। काल ग्रस्त सब लोग सियाने उठ पंडित पै चले निराशा। भी वड्डे वड्डे पंडित भी जिहड़े ने ना ओह भी मन ओह इह संसार तों इहनां ने भी ओह क्योंकि ओह रब दे नहीं बन सके, ओह केवल इह करम कांडां विच उलझे रह गए। रागे कहिंदे ने बन खंड जाए जोग तप कीनो कंद मूल चुन खाया। उन्होंने कीता कि भी ओह जंगलां विच चले गए, बन खंड जाए जोग तब कीनो कंद मूल चुन खाया। वैसे अपने आप में स्पष्ट है नादी बेदी शब्दी मोनी जम के पटे लखाया। ए सारे ने ना नादी बेदी बिजना ने बीजी ओ भी कंद मूल भी खोल दियो। अरविंद बीजी कंद मूल भी खोल दियो, कईयां नु क्लियर नहीं होंदे कंद मूल पाओ। उत्थे ते जाके रूट्स खाने पाओ संसारी ओ भई अच्छे पदार्थ जिहड़ा जिहड़ा जोगिया ना मार की सी ओह कहिंदे कंद मूल आहारो खाइए। अवधू बोले ज्ञान है भी हाटी बाटी रहो निरारी रूख बिरक उद्याने कंद मूल आहारो खाइए अवधू बोले ज्ञान है। वैसे की कहने जोगे ना मत की सी ऐ जोगी शेयर करते मैंने गुरु साहब के नाल भी असं हट्टिया अच्छा दुकानदारियां नहीं जाते, असं दुकानदारियां नहीं करते, उन्होंने तो दूर रहने जंगलों में जाने उतों की कंद मूल पाओ दरख्तों के जो रूट्स वगैरह वही खा लें भी कहते भी बन खंड जाए। जो कोई बंदा समझे कि मैं जंगलों में जाके निवास कर लवाँगा बन खंड जाए जोग तप कीनो कंद मूल चुन खाया। जिस तरह भी करना पै अगे गुरु साहब एक होर बंद डिफाइन कर देंगे नादी बेदी नादी तो पहुंचे जो दर्पण चरण करते पे भी जोगी नादी बेदी वेद पढ़ने वाले शब्दी एक शब्द न बार बार रटन वाले एक है शब्दी सन पहले भी वो इस सब कहे पल हामी ए पहले शब्द विचार गए सी वो इन्होंने बारे कहते कहते ने सब जम के पटे लिखाया। ए सारे की ना रिकॉर्ड जो है ना ए सारे जो करते पे ने ना ओ मानो ओ अपने रिकॉर्ड में ही आता पे उन्होंने पा उन्होंने लेखा देना पेगा उन्होंने कर्मा तो छुट नहीं सकते। कहते भगत नारदी हृदय ना आई भगत नारदी कुछ चीजा ना आइकोनिक बन जाने भी किसी फलाने चीज का किता हुआ काम ना भगत नारदी बड़े प्रेम नाल कीती हुई भगती कह लो भी नारद नू समय का वड्डा भगत मनिया जाता है तो वह कहते भगत नारदी हृदय ना भगत नारदी हृदय ना आई काच कूच धन दीना काच कूच करते बहुत शरीर को सिंगार लिता बहुत चक्कर बना लिते कई ने एकन टिक्का लगाया कई ने एकन टिक्का लगाया कई ने बाहों टिक्के लगाए ने कई ने मालावं पाई हुई साडा भी शिंगार ही है एक हिसाब ना पजामा पाओ पजामा लाओ जो सा भी एक वक्त शिंगार बन चुका होया जिन धार्मिक क्रिया समझ के किया जा रहा है। वो कहते भी भगत नारदी हृदय ना आई तेरे मन में सही जी भगती से ना वो तेरे हृदय में आई ही नहीं किता की तू कहते काच कूच धन दीना बड़ा प्रचलित हो गया बहुत सिख बच्चे मिल जाएंगे बड़ा खंडा बनाया होना गुरमत सिद्धांत तेरे जीवन में आए ने या नहीं आए तू काच कूच तन दीना उस कोई फर्क नहीं पैन लगा। अगे कहते राग रागनी टिंब होए बैठा उन हर पै क्या लीना तेरा रब की वा तेरा रब की वास्ता तू केवल राग रागनिया ही उलझ के बैठे हुए हैं। हालांकि राग रागनिया जो एक साधन है लेकिन मीडियम जो है ना वो मीडियम ने तत् की है वो विशकार भी कोई शब्द कोट किया गुरु अमरदास जी का शब्द से वो राग नाद छोड़ हर सेवीए ता किच पाइए मान तो इन्हें अंदर इंडल्ज होकर ना रह जाए कि अच्छा है शाम का समय दाया शाम में गाया जाएगा वो अंदर कहते भी राग रागनी डिम हो बैठा वो ही तू मस्त होकर बैठे हुए हैं फलाने राग दे आसा की वार आता है कुछ कोई गावे रागी नादी बेदी वो भात कर कहना नहीं हर हर पीजे राम राज जिना अंतर कपट विकार है तिना रोए क्या कीजे हर करता सब कुछ जानता सिर रोग हद दीजे कहना राग राग रागनी डिम हो बैठा कहना उन हर पे क्या लीना कहते बिन नावे क्या सुहाओ तेरा रब की संबंध तेरा तू रब कोई संबंध नहीं जोड़ बैठ नहीं जोड़ पाया कहने परयो काल सब है जग ऊपर माहे लिखे ब्रह्म ज्ञानी जरा काल है ना आत्मक मौत जड़ा है ना ये सारे संसार जड़ा ना उस सारे उत्ते आत्मक मौत जड़ी पैंदी पई है परयो काल सब है जग ऊपर माहे लिखे ब्रह्म ज्ञानी इतने उन्होंने ब्रह्म ज्ञानी नहीं कह रहे ब्रह्म ज्ञानी जो जिन्होंने मन उन्होंने परमा विच डिग्री हासिल की हुई हो गए भी परम वह भी परम वह उन्होंने परम ही इतने किए हुए हैं परम ज्ञानी कह रहे हैं भी उन्होंने बंदे ने जो जो बहुत बहुत वक् वक् परमा में जो उलझे ने ना माहे लिखे ब्रह्म ज्ञानी ने कहो कबीर जन भय खालसे
ਉਹ ਦਾਸ ਉਹ ਸੇਵਕ ਉਹ ਰੱਬ ਦੇ ਨਿੱਜੀ ਹੋ ਜਾਂਦੇ ਨੇ ਕਹੋ ਕਬੀਰ ਜਨ ਭਏ ਖਾਲਸੇ ਕਹਿੰਦੇ ਪ੍ਰੇਮ ਭਗਤ ਜਿਨ ਜਾਣੀ ਜਿਹਨਾਂ ਨੇ ਰੱਬ ਦੀ ਪ੍ਰੇਮਾ ਭਰੀ ਭਗਤੀ ਕਰਨੀ ਸਿੱਖ ਲਿੱਤੀ ਨਾ ਉਹਨਾਂ ਨੂੰ ਕਹਿ ਰਹੇ ਨੇ ਕਿ ਉਹ ਰੱਬ ਦਾ ਖਾਲਸਾ ਬਣ ਜਾਂਦੇ ਨੇ ਮੈਂ ਸ਼ਬਦ ਐਸੇ ਲੈਟਰਸ ਵੀ ਬਹੁਤ ਸਾਰੇ ਨੇ ਜਿੱਥੇ ਬਈ ਕਹਿੰਦੇ ਨੇ ਬਈ ਆਈ ਐਮ ਨੋਟ ਅਥੈਂਟਿਸਿਟੀ ਔਰ ਵਟ ਐਵਰ ਲੇਕਿਨ ਉਹਨਾਂ ਸੰਬੋਧਨ ਜਿਹੜੀ ਹੈ ਨਾ ਉਸ ਸਮੇਂ ਦੀ ਸ਼ਬਦਾਵਲੀ ਹੈ ਨਾ ਪਿੱਛਾ ਅਨੰਦਪੁਰ ਕਸ਼ਮੀਰ ਸੰਗਤ ਉਹਨਾਂ ਕੋਲ ਲਿਖੇ ਨਾ ਨੋਰਮਲੀ ਲਿਖ ਕੇ ਭੇਜਣ ਵੀ ਕਸ਼ਮੀਰ ਦੀ ਸੰਗਤ ਗੁਰੂ ਕਾ ਖਾਲਸਾ ਹੈ ਪੈਕਿੰਗ ਲੈਟਰਸ ਦੇ ਉੱਤੇ ਹੈਡਿੰਗ ਨੇ ਵੀ ਇਹ ਮੇਰੀ ਆਪਣੀ ਹੈ ਬੋਲੋ ਗੁਰੂ ਦੀ ਨਿੱਜ ਦੀ ਹੈ ਸੋ ਖਾਲਸਾ ਸ਼ਬਦਾਵਲੀ ਵਿੱਚ ਪਹਿਲਾਂ ਵੀ ਹੋਣਾ ਹੈ ਨਾ ਹੋਣਾ ਹੀ ਹੈ ਕਿਉਂਕਿ ਉਹ ਉਹ ਵੀਕੈਂਸੀ ਜੇ ਕਬੀਰ ਜੀ ਉਹਨੂੰ ਯੂਜ਼ ਕਰਦੇ ਪਏ ਨੇ ਤੇ ਸ਼ਬਦਾਵਲੀ ਚ ਹੋਣਾ ਤਾਂ ਹੀ ਉਹਨੂੰ ਯੂਜ਼ ਕੀਤਾ ਜਾ ਰਿਹਾ ਤੇ ਐਸੀ ਕੋਈ 1699 ਵਿੱਚ ਇੱਕ ਪ੍ਰਥਾ ਜਿਹੜੀ ਸੀ ਨਾ ਵੀ ਜਿਹੜਾ ਪਹਿਲਾਂ ਕਮਿਟਮੈਂਟ ਜਿਹੜਾ ਨਾ ਉਹਨੂੰ ਸਰੂਪ ਬਦਲੀ ਕੀਤਾ ਗਿਆ ਜਿੱਥੇ ਤੱਕ ਮੈਨੂੰ ਸਮਝ ਆ ਜਿਹੜਾ ਸੈਕਿੰਡ ਪਾਰਟ ਆਫ ਦੀ ਕੁਸ਼ਚਨ ਸੀ ਨਾ ਵੀ ਇਸ ਤੋਂ ਬਾਅਦ ਦੇਹ ਧਾਰੀ ਗੁਰੂ ਸਿਸਟਮ ਨਹੀਂ ਸੀ ਹੋਣਾ ਤੇ ਕੋਈ ਇੱਕ ਵਿਧੀ ਸਿਧਾਂਤ ਹੋਈ ਹੈ ਪਹਿਲਾਂ ਕਿਸੇ ਨੇ ਜਾ ਕੇ ਕਮਿਟਮੈਂਟ ਕਰਨੀ ਹੁੰਦੀ ਸ਼ਾਇਦ ਵਿਅਕਤੀ ਗੁਰੂ ਦੇ ਅੱਗੇ ਤੇ ਹੁਣ ਇੱਕ ਸਿਸਟਮ ਬਣਾ ਦਿੱਤਾ ਗਿਆ ਕਿਸੇ ਨੇ ਹੋਰ ਸਵਾਲ ਵੀ ਇੱਕ ਹੈ ਵਿਸ਼ਕਾਰ ਕਿ ਫਿਰ ਖੰਡੇ ਇੱਕ ਸਿਸਟਮ ਹੈ ਬਸ ਨਥਿੰਗ ਐਲਸ ਬੰਦਾ ਬੋਲੇ ਕਿ ਅੱਛਾ ਸਕੂਲ ਦੀ ਐਡਮਿਸ਼ਨ ਵਿੱਚ ਅੱਜ ਤੋਂ 50 ਸਾਲ ਪਹਿਲੇ ਫਾਰਮਸ ਭਰੇ ਜਾਂਦੇ ਸਨ ਅੱਜ ਹੋ ਸਕਦਾ ਆਨਲਾਈਨ ਭਰਿਆ ਜਾਂਦਾ ਹੈ ਇਹ ਇੱਕ ਸਿਸਟਮ ਸੀ ਜੋ ਸਿਸਟਮ ਹੋਰ ਅਸੀਂ ਸਿਸਟਮ ਨੂੰ ਬਹੁਤ ਜ਼ਿਆਦਾ ਪਰ ਮਾੜਾ ਵੀ ਕੀ ਹੈ ਕੋਈ ਮਾੜੀ ਗੱਲ ਵੀ ਨਹੀਂ ਹੈ ਇਹਦੇ ਅੰਦਰ ਇੱਕ ਸਿਸਟਮ ਫੋਲੋ ਕਰਨਾ ਸੀ ਅੱਛੀ ਗੱਲ ਹੈ ਵੀ ਤੂੰ ਕਮਿਟਡ ਹੋ ਜਾ ਜਦੋਂ ਤੂੰ ਕੋਈ ਵੀ ਚੀਜ਼ ਹੋਵੇ ਨਾ ਉਧਰ ਕਮਿਟਮੈਂਟ ਜਿਹੜੀ ਨਾ ਵਿਆਹ ਕਰਨਾ ਹੈ ਬੰਦਾ ਕਹਿੰਦਾ ਲਾਵਾਂ ਫੇਰਾ ਲੈਣ ਦੀ ਕੀ ਲੋੜ ਹੈ ਵਿਆਹ ਕਰਨਾ ਹੈ 4 ਲਾਵਾਂ ਲੈਣ ਦੇ ਨਾਲ ਕੀ ਹੋ ਜਾਏਗਾ ਬੰਦਾ ਕਹਿੰਦਾ ਨਹੀਂ ਇਸ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ ਵੀ ਇਸ ਤੋਂ ਬਿਨਾਂ ਤੇਰਾ ਵਿਆਹ ਜਿਹੜਾ ਨਾ ਉਹ ਮੁਕੰਮਲ ਨਹੀਂ ਹੁੰਦਾ ਸੋ ਯੂ ਹੈਵ ਟੂ ਬੀ ਕਮਿਟਡ ਜਦੋਂ ਤੂੰ ਕਿਸੇ ਰਸਤੇ ਤੋਂ ਐਡਮਿਸ਼ਨ ਤੋਂ ਬਿਨਾਂ ਬੱਚੇ ਨੂੰ ਸਕੂਲ ਨਹੀਂ ਦਾਖਲਾ ਦਿੰਦੇ ਬੰਦਾ ਬੋਲੇ ਕੀ ਲੋੜ ਹੈ ਐਡਮਿਸ਼ਨ ਲੈਣ ਦੀ ਮੈਂ ਕੱਲ੍ਹ ਤੋਂ ਸਕੂਲ ਨੂੰ ਬੱਚੇ ਭੇਜ ਦਾਂਗਾ ਵੀ ਉਹ ਨਹੀਂ ਸਕੂਲ ਕਹੇਗਾ ਕਿ ਨਹੀਂ ਔਰ ਉਸ ਫਾਰਮੈਲਿਟੀ ਦੀ ਵੀ ਲੋੜ ਹੈ ਫਿਰ ਉਸ ਤੋਂ ਬਾਅਦ ਨਹੀਂ ਪਰਟੀਕੁਲਰ ਯੂਨੀਫਾਰਮ ਦੀ ਵੀ ਲੋੜ ਹੈ ਹਾਲਾਂਕਿ ਗਿਆਨ ਵੱਖਰੀ ਚੀਜ਼ ਹੈ ਸਕੂਲ ਇੱਕ ਸੰਸਥਾ ਹੈ ਸਕੂਲ ਵਿੱਚ ਗਿਆਨ ਦਿੱਤਾ ਜਾਂਦਾ ਹੈ ਸੰਸਥਾ ਹੋਰ ਗਿਆਨ ਵਿੱਚ ਫਰਕ ਹੈ ਸੋ ਅਸੀਂ ਉਸ ਸੰਸਥਾ ਦੀ ਵੀ ਲੋੜ ਹੈ ਸਾਨੂੰ ਜੇ ਸੰਸਥਾ ਨਹੀਂ ਰਹੇਗੀ ਤੇ ਜਾਵਾਂਗੇ ਕਿੱਥੇ ਅੱਜ ਅਸੀਂ ਭਾਵੇਂ ਦਾਅਵਾ ਕਰ ਸਕਦੇ ਹਾਂ ਕਿ ਸੰਸਥਾ ਵਿੱਚ ਜਾਣ ਤੋਂ ਬਿਨਾਂ ਵੀ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ ਹੈ ਲੇਕਿਨ ਪ੍ਰੈਕਟੀਕਲ ਵੇ ਤੇ ਦੇਖੋਗੇ ਨਾ ਤਾਂ 100% ਬੱਚਾ ਜਿਹੜਾ ਨਾ ਉਹ ਸੰਸਥਾ ਵਿੱਚ ਹੀ ਜਾਂਦਾ 100% ਜਾਂ ਆਲਮੋਸਟ 100% ਕਹਿ ਲਓ ਤੇ ਸਾਨੂੰ ਸੰਸਥਾ ਦੀ ਵੀ ਲੋੜ ਹੈ ਲੇਕਿਨ ਸੰਸਥਾ ਗਿਆਨ ਨਹੀਂ ਹੈ ਸੰਸਥਾ ਵਿੱਚੋਂ ਗਿਆਨ ਮਿਲਣਾ ਸੀ ਤੇ ਸਾਨੂੰ ਸੰਸਥਾ ਦੇ ਪ੍ਰਤੀ ਸੁਚੇਤ ਵੀ ਸਾਨੂੰ ਰਹਿਣਾ ਪੈਂਦਾ ਗਿਆਨ ਸਾਡਾ ਮੂਲ ਹੈ ਇੱਕ ਸਿਸਟਮ ਸੀ ਜਿੱਥੇ ਤੇਰੇ ਕੋਲ ਇੱਕ ਕਮਿਟਮੈਂਟ ਦਿੱਤੀ ਜਾਂਦੀ ਸੀ ਤੂੰ ਵੀ ਇੱਕ ਫਾਰਮਲ ਕਮਿਟਮੈਂਟ ਦੇ ਦੇ ਇੱਕ ਪ੍ਰੈਜ਼ੀਡੈਂਟ ਹੈ ਇਲੈਕਸ਼ਨ ਤੋਂ ਬਾਅਦ ਉਹ ਜਿੱਤ ਵੀ ਗਿਆ ਪ੍ਰਾਈਮ ਮਿਨਿਸਟਰ ਬਣ ਵੀ ਗਿਆ ਜਦ ਤੱਕ ਉਹ ਓਥ ਟੇਕਿੰਗ ਨਹੀਂ ਕਰਦਾ ਨਾ ਉਹਨੂੰ ਉਹ ਉਹਨੂੰ ਕਹਿ ਲਓ ਉਹ ਕੁਰਸੀ ਦੇ ਉੱਤੇ ਉਹਦੇ ਅਧਿਕਾਰ ਜਿਹੜੇ ਨੇ ਉਹਨੂੰ ਉਹ ਹਾਸਲ ਨਹੀਂ ਹੁੰਦੇ ਆਈ ਡੋਂਟ ਨੋ ਕਿਤਨਾ ਕਲੀਅਰ ਹੁੰਦਾ ਪਿਆ ਹਾਂਜੀ ਧੰਨਵਾਦ ਵੀਰ ਜੀ ਬਹੁਤ ਹੀ ਚੰਗੇ ਤਰੀਕੇ ਨਾਲ ਆਪ ਜੀ ਨੇ ਖੁੱਲ੍ਹ ਕੇ ਖਾਲਸੇ ਬਾਬਤ ਵੀ ਔਰ ਖੰਡੇ ਦੀ ਬੋਲ ਪੌਲ ਬਾਬਤ ਵੀ ਆਪ ਜੀ ਨੇ ਕਲੀਅਰ ਕੀਤਾ ਹੈ ਵੀਰ ਜੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਮੇਰੇ ਫਾਦਰ ਸਾਹਿਬ ਕੁਛ ਵਿਚਾਰ ਦੇਣਾ ਚਾਹੁੰਦੇ ਨੇ ਸਰਬੀਰ ਵੀਰ ਜੀ ਜੀ ਵੀਰ ਜੀ ਪਾਪਾ ਜੀ ਜੀ ਪਲੀਜ਼ ਸਤਬੀਰ ਜੀ ਜਿਸ ਤਰ੍ਹਾਂ ਤੁਸੀਂ ਪਹਿਲੇ ਕਿਹਾ ਨਾ ਕਿ ਨਿੱਜੀ ਚੀਜ਼ ਖਾਲਸਾ ਜੀ ਜੀ ਵੀਰ ਜੀ ਜੀ ਵੀਰ ਜੀ ਦਰਸ਼ਨ ਸਿੰਘ ਹੋਰਾਂ ਨੇ ਕਲੀਅਰ ਇਹਦੀ ਵਿਆਖਿਆ ਕੀਤੀ ਸੀ ਜਿਸ ਤਰ੍ਹਾਂ ਇੱਕ ਸਮਝ ਲਓ ਮਹਾਰਾਜਾ ਪਟਿਆਲਾ ਪੂਰੇ ਪਟਿਆਲਾ ਰਿਆਸਤ ਦਾ ਮਾਲਕ ਹੈਗਾ ਮਗਰ ਚੰਦ ਇੱਕ ਦੋ ਮਹਿਲ ਗੱਡੀਆਂ ਜਾਂ ਘੋੜੇ ਉਹਦੇ ਆਪਣੇ ਪਰਸਨ ਨਾਂ ਤੇ ਸਨ ਉਹਨੂੰ ਕਹਿੰਦੇ ਹਨ ਖਾਲਸ ਪ੍ਰਾਪਤੀ ਰਾਜ ਖੁਸ ਗਿਆ ਚਲਾ ਗਿਆ ਮਗਰ ਉਹ ਪ੍ਰਾਪਤੀ ਉਹਦੀ ਰਹੀ ਇਹ ਪ੍ਰਸ ਦਰਸ਼ਨ ਸਿੰਘ ਨੇ ਕਲੀਅਰ ਕੀਤਾ ਸੀ ਖਾਲਸ ਦੂਜਾ ਕਿ ਮੈਂ ਹੋਰ ਪੜ੍ਹਿਆ ਕੋਈ ਬੱਚਾ ਐਮ ਬੀ ਬੀ ਐਸ ਕਰਦਾ ਹੈਗਾ ਜਦ ਤੱਕ ਉਹਦੀ ਡਿਗਰੀ ਹੱਥ 'ਚ ਨਹੀਂ ਆਉਂਦੀ ਉਹ ਪ੍ਰੈਕਟਿਸ ਨਹੀਂ ਕਰ ਸਕਦਾ ਤੇ ਗੁਰੂ ਨਾਨਕ ਦੇਵ ਤੇ ਗੁਰੂ ਗ੍ਰੰਥ ਸਾਹਿਬ ਗੁਰੂ ਆਪਣਾ ਗੋਬਿੰਦ ਸਿੰਘ ਸਾਹਿਬ ਤੱਕ 1699 ਤੱਕ 230 ਸਾਲ ਦੀ ਪੜ੍ਹਾਈ ਹੋ ਚੁੱਕੀ ਸੀ ਉਹਨਾਂ ਕਿਹਾ ਹੁਣ ਮੈਂ ਇਹਨਾਂ ਨੂੰ ਡਿਗਰੀ ਦੇ ਦਿਆਂ ਖਾਲਸ ਮਤਲਬ ਡਿਗਰੀ ਹੋ ਗਈ ਖਾਲਸਾ ਡਿਗਰੀ ਵੀ ਤੇ ਨਿੱਜੀ ਪ੍ਰਾਪਤੀ ਵੀ ਹੋ ਗਈ ਆ ਤੇ ਦੂਜਾ ਤੁਸੀਂ 93 ਦਾ ਜ਼ਿਕਰ ਕੀਤਾ ਉਹ ਅਮੈਰੀਕਨ ਰਾਈਟਰ ਹੈਗਾ ਹਾਂਜੀ ਐਕਚੁਅਲੀ ਜਿਹੜੀ ਸਟੱਡੀ ਕੀਤੀ ਸੀ ਧਰਮਾਂ ਦੀ ਉਹਦਾ ਨਾਂ ਹੈਗਾ ਡਾਕਟਰ ਐਸ ਪਰਲ ਬਕ ਲੇਡੀਜ਼ ਹੈਗੀ ਹੈ ਡਾਕਟਰ ਐਸ ਪਰਲ ਬਕ ਉਸਨੇ ਨੀਅਰ ਅਬਾਊਟ 250 ਧਰਮਾਂ ਦੀ ਸਟੱਡੀ ਕੀਤੀ ਜਿਸ ਦੀ ਸਟੱਡੀ ਕੀਤੀ ਉਸ ਕੰਟਰੀ 'ਚ ਗਈ ਉਸ ਸ਼ਹਿਰ 'ਚ ਗਈ ਹੈ ਅਖੀਰ ਤੇ ਜਾ ਕੇ ਉਹਨੇ ਡਿਕਲੇਅਰ ਕੀਤਾ ਕਿ ਸੁਪਰੀਮ ਬੁੱਕ ਆਫ ਦਾ ਵਰਲਡ ਗੁਰੂ ਗ੍ਰੰਥ ਸਾਹਿਬ ਫਿਰ 93 ਨੇ ਉਹਨੂੰ ਸਵਾਲ ਕੀਤਾ ਤੂੰ ਇੰਨੀ ਸਟੱਡੀ ਕੀਤੀ ਸਾਰੇ ਮੁਲਕਾਂ 'ਚ ਗਈ ਹੈ ਤੈਨੂੰ ਸਭ ਤੋਂ ਵਧੀਆ
ਕਿਹੜਾ ਬੰਦਾ ਸੋਹਣਾ ਲੱਗਾ, ਉਹਨੇ ਕਿਹਾ ਜੀ ਪੂਰਨ ਗੁਰਸਿੱਖ। ਤੇ ਨਾਲ ਦੂਜਾ ਸਵਾਲ ਕੀਤਾ, ਸਭ ਤੋਂ ਬਦਸੂਰਤ ਉਹਨੇ ਕਿਹਾ ਕਟਿੰਗ ਸਿੱਖ, ਸਿੱਖ ਹੋ ਕੇ ਜਿਹੜਾ ਕੇਸ ਕੱਟਦਾ ਹੈਗਾ। ਉਸ ਲੇਡੀਜ਼ ਨੇ ਪਿਕਚਰ ਬਣਾਈ ਸੀ ਜਿਹੜੀ ਬਾਅਦ ਚ ਹਿੰਦੀ ਪਿਕਚਰ ਬਣੀ ਗਾਈਡ, ਤੁਹਾਨੂੰ ਯਾਦ ਹੋਏਗਾ ਦੇਵਨਾਥ ਪਿਕਚਰ ਆਈ ਸੀ ਗਾਈਡ ਜੀ, ਉਸ ਤੋਂ ਪਹਿਲਾਂ ਉਹਨੇ ਬਣਾਈ ਸੀ ਗਾਈਡ ਐਸ ਪਰਲ ਬਕ ਨੇ। ਉਹ ਹੋ ਗਈ ਪਿਕਚਰ ਫੇਲ, ਉਹ ਨਹੀਂ ਚੱਲੀ, ਅੰਗਰੇਜ਼ਾਂ ਨੂੰ ਪਸੰਦ ਨਹੀਂ ਆਇਆ ਸਿਸਟਮ। ਫਿਰ ਉਹਦਾ ਰੀਮੇਕ ਕੀਤਾ ਦੇਵਨਾਥ ਨੇ, ਇਹਨੇ ਗਾਈਡ ਪਿਕਚਰ ਬਣਾਈ ਵੀ ਲੋਕ ਕਿਵੇਂ ਸੰਤ ਬਣਾਉਂਦੇ ਨੇ, ਕਿਵੇਂ ਸੰਤ ਬਣਦਾ ਹੈਗਾ, ਰੱਬ ਨੂੰ ਅਰਦਾਸ ਕਰਦਾ ਹੈਗਾ। ਉਹ ਐਸ ਪਰਲ ਬਕ ਸੀ ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ ਧਰਮ ਦੇ ਲਿਟਰੇਚਰ ਉੱਪਰ ਸਟੱਡੀ ਕਰਨ ਤੋਂ ਬਾਅਦ। ਐਸ ਪਰਲ ਬਕ ਨੋਬਲ ਪ੍ਰਾਈਜ਼ ਵਿਨਰ ਹੈਗੀ ਹੈ ਜੀ। ਥੈਂਕ ਯੂ ਵੀਰ ਜੀ, ਆਪ ਜੀ ਨੇ ਸਮਝਾਉਣ ਲਈ, ਦੱਸਣ ਲਈ, ਪੂਰੀ ਡਿਟੇਲ ਵੀ ਦੱਸਣ ਲਈ ਧੰਨਵਾਦ। ਮੈਂ ਜਿਹੜੀ ਬੁੱਕ ਪੜ੍ਹੀ ਸੀ ਉਸਦੇ ਵਿੱਚ 93 ਦੀ ਉਹ ਲਿਖੀ ਸੀ, ਲਿਖਿਤ ਉਹਨੂੰ ਕੋਈ ਲੇਡੀ ਲਿਖਿਆ ਸੀਗਾ, ਪਰ ਤੁਸੀਂ ਜਿਹੜਾ ਔਥੈਂਟਿਕ ਉਹ ਦੱਸ ਰਹੇ ਹੋ, ਧੰਨਵਾਦ ਆਪ ਜੀ ਦਾ। ਭੂਆ ਜੀ, ਆਪ ਜੀ ਵੀ ਇਸ ਬਾਬਤ ਵਿਚਾਰ ਰੱਖਿਆ ਜੀ, ਪਲੀਜ਼। ਅੱਜ ਕੱਲ੍ਹ ਪ੍ਰੋਬਲਮ ਹੈਗੀ ਹੈ ਬੱਚਿਆਂ ਦੀ, ਕਿ ਬੱਚਿਆਂ ਤੱਕ ਅਸੀਂ ਕਿੰਜ ਪਹੁੰਚੀਏ। ਜਿਹੜਾ ਕਿਹਾ ਜਾਂਦਾ ਕਿ ਮਨ ਦਾ ਖਾਲਸਾ ਤੇ ਤਨ ਦਾ ਖਾਲਸਾ, ਵੈਰੀ ਬਿਊਟੀਫੁਲੀ ਐਕਸਪਲੇਨਡ, ਕਿ ਮਨ ਦਾ ਖਾਲਸਾ ਤੇ ਗੁਰੂਆਂ ਤੋਂ ਪਹਿਲੇ ਤਾਂ ਗੱਲ ਕਰਦੇ, ਕਿਉਂਕਿ ਮਨ ਦਾ ਖਾਲਸਾ ਮੀਨ ਦਾ ਪਿਓਰ ਲਵ ਇਨ ਟਰੁੱਥ। ਜਿਸ ਦਾ ਮਨ ਉਸ ਚੀਜ਼ ਦਾ ਟਿਊਨਡ ਹੋ ਗਿਆ, ਤਦ ਉਹ ਕਹਿੰਦੇ ਨੇ ਕਿ ਉਹ ਮਨ ਦਾ ਖਾਲਸਾ ਹੈ। ਖਾਲਸ ਮੀਨਸ ਇਟ ਇਜ਼ ਪਿਓਰ ਲਵ ਇਨ ਟਰੁੱਥ। ਬਟ ਅਗਰ ਅਸੀਂ ਹੁਣ ਇਹ ਕਿਹਾ ਜਾਂਦਾ ਕਿ ਵਟ ਵਾਜ਼ ਦਾ ਵਰਕ ਆਫ ਦਾ 9 ਗੁਰੂਸ, ਅਗਰ ਹੁਣ ਅਗਰ ਅਸੀਂ ਬੱਚੇ ਨੂੰ ਸਮਝਾਉਣਾ ਹੋਵੇ ਕਿ ਅਗਰ ਤੁਹਾਡਾ ਮਨ ਦਾ ਖਾਲਸਾ, ਬੱਚੇ ਕਹਿੰਦੇ ਨੇ ਕਿ ਸਾਡਾ ਮਨ ਇਕਦਮ ਖਾਲਸ ਹੈ, ਵੀ ਐਬਸੋਲੂਟਲੀ ਹੈਵ ਨੋ ਪ੍ਰੋਬਲਮ, ਸਾਨੂੰ ਤਨ ਦੀ ਕੀ ਲੋੜ ਹੈ ਕੀ ਹੈ। ਨਾਓ ਵੀ ਕਮ ਟੂ ਦਾ 9 ਗੁਰੂਸ। ਸਾਡੇ ਗੁਰੂਆਂ ਨੇ ਦੇ ਹੈਡ ਕਮ ਵਿਦ ਅ ਵੈਰੀ ਬਿਗ ਮਿਸ਼ਨ। ਖਾਲਸ ਦੀ ਗੱਲ ਤੇ ਪਹਿਲੇ ਵੀ ਹੋ ਰਹੀ ਸੀ, ਪਰ ਗੁਰੂ ਸਾਹਿਬ ਹੋਰਾਂ ਨੇ ਫਰੋਮ ਦਾ ਫਸਟ ਗੁਰੂ ਟਿਲ ਦਾ 9th ਗੁਰੂ, ਸੰਤ ਗਰੀ ਪੂਰਾ ਅੰਦਰ ਦਾ ਖਾਲਸਪਨ ਤਿਆਰ ਕੀਤਾ ਸੀ ਉਹਨਾਂ ਨੇ। ਜਦੋਂ 6th ਪਾਤਸ਼ਾਹੀ ਆਏ ਸਨ ਤੇ ਤਦ ਉਹਨਾਂ ਨੇ ਦੇਖਿਆ ਕਿ ਮੁਗਲਾਂ ਦਾ ਇੱਕ ਲੜਾਈ ਸ਼ੁਰੂ ਹੋ ਰਹੀ ਹੈ, ਕਤਲੇਆਮ ਹੋ ਰਿਹਾ, ਤੇ ਉਹਨਾਂ ਨੇ ਦੋ ਸ਼ਸਤਰ ਉਠਾਏ ਸਨ, ਮੀੜੀ ਔਰ ਪੀੜੀ। ਕਿਉਂ ਉਠਾਇਆ ਸੀ ਉਸ ਵਾਸਤੇ? ਕਿਉਂਕਿ ਮੀੜੀ ਐਂਡ ਪੀੜੀ ਵਰ ਸਿੰਬੋਲਿਕ, ਕਿ ਇੱਕ ਅੰਦਰ ਦੀ ਲੜਾਈ ਔਰ ਇੱਕ ਬਾਹਰ ਦੀ ਲੜਾਈ। ਜਦੋਂ ਇਹ 9th ਪਾਤਸ਼ਾਹੀ ਤੋਂ ਜਦੋਂ 10th ਪਾਤਸ਼ਾਹੀ ਆਏ ਤੇ ਉਹਨਾਂ ਨੇ ਖਾਲਸਾ ਪੰਥ ਤਿਆਰ ਕੀਤਾ। ਖੰਡੇ ਦੀ ਪੌਲ ਇਜ਼ ਅ ਕਮਿਟਮੈਂਟ, ਇਜ਼ ਅ ਬੈਪਟਿਜ਼ਮ, ਜਿਹਦੇ ਅੰਦਰ ਖੰਡੇ ਦੀ ਪੌਲ ਦਾ ਤਿਆਰੀ ਹੋਈ, ਔਰ ਉਹਨਾਂ ਨੂੰ ਸਰੀਰਕ ਤੌਰ ਤੇ ਉਹਨਾਂ ਨੂੰ 5 ਕਕਾਰ ਦਿੱਤੇ ਗਏ ਸਨ, ਕਿਉਂਕਿ 9 ਗੁਰੂਆਂ ਤੱਕ ਅੰਦਰ ਦਾ ਖਾਲਸਪਨ ਦੀ ਤਿਆਰੀ ਹੋ ਰਹੀ ਸੀ। ਐਵਰੀ ਗੁਰੂ ਕੇਮ ਵਿਦ ਅ ਮਿਸ਼ਨ। ਜਦੋਂ ਇਹ ਬਾਤ ਦੀ ਖਾਲਸਪਨ, ਜਦੋਂ ਖਾਲਸਾਪਨ ਤਿਆਰ ਹੋਇਆ ਤੇ ਉਹਨਾਂ ਨੇ 5 ਕਕਾਰ ਦੇਖ ਕੇ ਇੱਕ ਪੂਰੀ ਫੌਜ ਤਿਆਰ ਕੀਤੀ, ਤਾਂ ਕਿ ਦੇ ਸ਼ੁਡ ਬੀ ਆਊਟਸਟੈਂਡਿੰਗ ਇਨ ਦਾ ਸੋਸਾਇਟੀ, ਆਊਟਸਟੈਂਡਿੰਗ। ਪਰ ਹੁਣ ਦੇਖਿਆ ਜਾਏ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਾਹਰ ਦੇ ਕਕਾਰ ਤੇ ਪਾਏ ਹੋਏ, ਖਾਲਸਾ ਦਾ ਨਾਮ ਤੇ ਹੈ ਪਰ ਅੰਦਰ ਦਾ ਖਾਲਸਪਨ ਨਹੀਂ ਹੈ। ਇਹਨਾਂ ਮਨ ਔਰ ਤਨ ਦਾ ਖਾਲਸ ਇਸ ਕਰਕੇ ਕੀਤਾ ਸੀ ਤਾਂ ਕਿ ਕੋਈ ਵੀ ਜੋ ਵੀ ਸ਼ਸਤਰ ਉਠਾਏ ਉਹ ਜ਼ੁਲਮ ਤੇ ਜ਼ਾਲਮ ਦੇ ਅਗੇਂਸਟ ਲੜਨ, ਨਾ ਕਿ ਕੋਈ ਜ਼ੁਲਮ ਕਰਨ। ਅੱਜ ਗੁਰਦੁਆਰਿਆਂ ਦੇ ਵਿੱਚ ਜ਼ੁਲਮ ਹੋ ਰਿਹਾ ਹੈ, ਬੇਦਬੀਆਂ ਹੋ ਰਹੀਆਂ, ਕਿਉਂਕਿ ਸ਼ਸਤਰ ਪਾ ਕੇ ਤੜੇ ਤੇ ਬਣ ਚੁੱਕੇ ਨੇ, ਬਟ ਅੰਦਰ ਦਾ ਖਾਲਸਪਨ ਨਹੀਂ ਹੈਗਾ। ਪਰ ਸਾਡੇ 9 ਗੁਰੂਆਂ ਨੇ ਅੰਦਰ ਦਾ ਖਾਲਸਪਨ ਤਿਆਰ ਕੀਤਾ ਸੀ, ਪੂਰਾ ਅੰਦਰ ਦੀ ਸੰਤਗਰੀ ਤਿਆਰ ਕੀਤੀ ਸੀ, ਦ ਪਿਓਰਿਟੀ ਵਾਜ਼ ਕ੍ਰੀਏਟਿਡ ਬਾਈ ਦੇਮ। ਔਰ ਫਿਰ ਜਦੋਂ ਖਾਲਸਾਪਨ ਤਿਆਰ ਹੋਇਆ ਸੀ ਐਂਡ ਕਮਿਟਮੈਂਟ ਵਾਜ਼ ਟੇਕਨ, ਜਦੋਂ ਖੰਡੇ ਪੌਲ ਦੀ ਤੁਹਾਨੂੰ ਦਿੱਤਾ ਗਿਆ ਸੀ, ਛਕਾਇਆ ਗਿਆ ਸੀ, ਤਦ ਇੱਕ ਕਮਿਟਮੈਂਟ ਲਿੱਤਾ ਸੀ ਕਿ ਹੁਣ ਤੁਸੀਂ 5 ਕਕਾਰ ਦਾ, ਦੇਰ ਵਾਜ਼ ਅ ਸਿੰਬੋਲਿਕ ਰੀਜ਼ਨ ਕਿਉਂ 5 ਕਕਾਰ ਦਿੱਤੇ ਗਏ ਸਨ। ਅੱਜ ਕੱਲ੍ਹ ਦੇ ਬੱਚੇ ਕਤਰਾਉਂਦੇ ਕਿਉਂ ਹਨ? Not from the four, it is from the case. Char kakar tu nahi atde, par jera sab tu ahmed jera hai ga, jera sada swaroop hai, us tu oh lok katrande, jera case hai. Par case da arth nahi dasya ja, scientifically you are not being told. Bachcha paida hunda te case de samet hi aunda hai. Eh us de hukam vich hai. Oh bahut siyana si, usnu pata si ki case naal hona hai. ਪਰ ਕਟਾਉਂਦੇ ਗਏ ਪੈਦਾ ਹੁੰਦਾ ਗਿਆ, ਕਟਾਉਂਦੇ ਗਏ ਪੈਦਾ ਹੁੰਦਾ ਗਿਆ, ਕਿ ਉਹ ਬੇਵਕੂਫ ਸੀ ਜਿਹੜਾ ਉਸਨੇ ਪੈਦਾ ਕਰਦਾ ਗਿਆ, ਉਸ ਇੱਕ ਨੇ ਪੈਦਾ ਕਰਦਾ ਗਿਆ। ਇਟ ਵਾਜ਼ ਅ ਮੈਸੇਜ ਟੂ ਦਾ ਵਰਲਡ, ਜਦ ਅਗਰ ਤੁਸੀਂ ਉਸਦੇ ਹੁਕਮ ਨੂੰ ਨਹੀਂ ਮੰਨ ਸਕਦੇ ਹੋ ਸੰਸਾਰਿਕ ਤੌਰ ਤੇ ਵੀ, ਤੇ ਤੁਸੀਂ ਆਪਣੇ ਅੰਦਰ ਦੇ ਤੁਹਾਡੇ ਰੋਮ ਰੋਮ ਦੇ ਵਿੱਚ
ਤੁਹਾਨੂੰ ਐਕਸੈਪਟੈਂਸ ਦੀ ਪਾਵਰ ਸਿਖਾਉਂਦਾ ਹੈ। ਦਿਸ ਇਜ਼ ਦੀ ਪਾਵਰ ਆਫ ਐਕਸੈਪਟੈਂਸ ਕਿ ਉਸਦੇ ਹੁਕਮ ਨੂੰ ਮੰਨੋ। ਉਸਨੂੰ ਮੰਨਣ ਵਿੱਚ ਅਗਰ ਤੁਸੀਂ ਆਪਣੇ ਸਰੀਰ ਦੀ ਇੱਕ ਰੋਮ ਨੂੰ ਨਹੀਂ ਐਕਸੈਪਟ ਕਰ ਸਕਦੇ ਹੋ ਤੇ ਬਾਹਰ ਦੀ ਦੁਨੀਆਂ ਨੂੰ ਤੁਸੀਂ ਕੀ ਐਕਸੈਪਟ ਕਰੋਗੇ? ਦੇਰ ਵਾਜ਼ ਅ ਰੀਜ਼ਨ। ਤੇ ਕੇਸਾਂ ਦੇ ਕੋਈ ਬੱਚੇ ਲੋਕ ਇਸ ਤੋਂ ਕਤਰਾਉਂਦੇ ਹੈਗੇ। ਵੀ ਹੈਵ ਟੂ ਟੀਚ ਦ ਚਿਲਡਰਨ ਵਟ ਇਜ਼ ਦ ਸਿੰਬੋਲਿਕ ਵੇ ਆਫ ਆਲ ਦ ਫਾਈਵ ਕਕਾਰਸ। ਅਗਰ ਅਸੀਂ ਲੋਕ ਕਿਰਪਾਨ ਪਾਉਂਦੇ ਹੈਗੇ ਹਾਂ ਤਾਂ ਦਿਸ ਇਜ਼ ਅ ਸਿੰਬੋਲਿਕ ਵੇ ਕਿ ਤੁਹਾਡਾ ਇਹ ਸ਼ਸਤਰ ਹਮੇਸ਼ਾ ਅੰਦਰ ਤਿਆਰ ਰਹਿਣਾ ਤੇ ਦੇਰ ਇਜ਼ ਅ ਫਾਈਟ ਬਿਟਵੀਨ ਦ ਵਾਈਸਿਸ ਐਂਡ ਦ ਵਰਚੂਸ। ਇਹ ਤੁਹਾਨੂੰ ਚੇਤੇ ਕਰਾਏਗਾ, ਯਾਦ ਕਰਾਏਗਾ, ਕਛਹਿਰਾ ਤੁਹਾਨੂੰ ਯਾਦ ਕਰਾਏਗਾ। ਦੇਰ ਇਜ਼ ਅ ਡੀਪ ਸਟੱਡੀ ਆਫ ਦ ਕਛਹਿਰਾ, ਕਿਉਂ ਫੇਰਵਾ ਐਂਡ ਨਾਟ ਬੋਕਸਰਸ। ਵੀ ਹੈਵ ਟੂ ਗਿਵ ਦੈਮ ਦਿਸ ਰੀਜ਼ਨ ਵਾਈ ਵੀ ਹੈਵ ਟੂ ਆਲ ਦੋ। ਇਹ ਚੀਜ਼ਾਂ ਜਦ ਅਸੀਂ ਬੱਚੇ ਨੂੰ ਨਹੀਂ ਕਵਾਂਗੇ, ਬੱਚੇ ਕਹਿਣਗੇ ਜੀ ਅਸੀਂ ਅੰਦਰੋਂ ਖਾਲਸੇ ਹਾਂ ਤੇ ਬਾਹਰ ਦੀ ਸਾਨੂੰ ਲੋੜ ਹੀ ਨਹੀਂ ਹੈਗੀ। ਬਟ ਅਗਰ ਅਸੀਂ ਬੱਚੇ ਨੂੰ ਨਹੀਂ ਦੱਸਦੇ ਹਾਂ, ਅੱਜ ਜੋ ਤੜੇ ਬਣੇ ਹੋਏ ਨੇ, ਜੋ ਅੱਜ ਜ਼ਾਲਮ ਕਹਿੰਦੇ ਜ਼ੁਲਮ ਕਰਦੇ ਪਏ, ਅਸੀਂ ਲੋਕ ਜ਼ੁਲਮ ਕਰ ਰਹੇ ਹਾਂ, ਅਸੀਂ ਜ਼ਾਲਮਾਂ ਦੇ ਨਾਲ ਲੜਾਈ ਨਹੀਂ ਕਰ ਰਹੇ, ਅਸੀਂ ਜ਼ੁਲਮ ਕਰ ਰਹੇ ਹਾਂ ਅੱਜ ਗੁਰਦੁਆਰਿਆਂ ਤੇ ਬੈਠ ਕੇ। ਅਗਰ ਅੱਜ ਸਾਨੂੰ ਲੋਕਾਂ ਨੂੰ ਇਹ ਪਤਾ ਲੱਗ ਜਾਏ ਕਿ ਅਗਰ ਸਾਡੇ ਸ਼ਸਤਰ ਇਸ ਵਾਸਤੇ ਸਨ ਬਿਕੋਜ਼ ਇਟਸ ਅ ਸਿੰਬੋਲਿਕ ਵੇ ਆਫ ਹਾਊ ਟੂ ਫਾਈਟ ਦ ਟਰੂਥਫੁਲਨੈਸ, ਦੈਨ ਕੀ ਹੁੰਦਾ ਕਿ ਅੱਜ ਸਾਡੇ ਬੱਚੇ ਜਿਹੜੇ ਹੈਗੇ ਸਨ ਅਗਰ ਇਸ ਪਾਸੇ ਚੱਲ ਪੈਂਦੇ। ਦੇ ਹੈਵ ਨਾਟ ਗੋਟ ਦ ਕਰੈਕਟ ਮੀਨਿੰਗ ਆਫ ਦ ਪੰਜ ਕਕਾਰ। ਅੱਜ ਜ਼ੁਲਮ ਹੁੰਦਾ ਜਾ ਰਿਹਾ ਹੈਗਾ, ਕਿਉਂ? ਸਾਡੇ ਇਸ ਬਾਣੇ ਦੇ ਪਿੱਛੇ, ਬਾਣੇ ਦੇ ਪਿੱਛੇ ਕਹਿੰਦੇ ਬਾਣੀ ਹੀ ਬਾਣਾ ਤਿਆਰ ਕਰੇਗਾ। ਦੇਰ ਵਾਸ ਅ ਕੁਐਸਚਨ ਪੁੱਟ ਟੂ ਮੀ ਯੈਸਟਰਡੇ ਕਿ ਵੀ ਆਂਟੀ ਵੈਨ ਵੀ ਹੈਵਿੰਗ ਸੋ ਮਚ ਵਾਈ ਵੀ ਹੈਵ ਟੂ ਡੂ ਦ, ਸਾਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈਗੀ ਹੈ, ਖੰਡੇ ਬਾਟੇ ਦੀ ਪੋਲ ਲੈਣ ਦੀ ਕੀ ਲੋੜ ਹੈਗੀ ਹੈ, ਅਸੀਂ ਲੋਕ ਨੇ ਕਰ ਲਿੱਤਾ ਐਸੇ, ਕਿਉਂ? ਕਿਉਂਕਿ ਤੁਹਾਨੂੰ ਬਾਣੀ ਜਿਹੜੀ ਪੜ੍ਹਦੇ ਪਿਓ, ਦੋ ਚਾਰ ਸਾਲ ਪਹਿਲੇ ਤੁਸੀਂ ਲੋਕ ਬਾਣੀ ਦਾ ਪਤਾ ਹੀ ਨਹੀਂ ਸੀ, ਪਰ ਆਹਿਸਤਾ ਆਹਿਸਤਾ ਜਿਨ ਤੁਸੀਂ ਬਾਣੀ ਦੇ ਅਰਥ ਉਸ ਨਾਲ ਤੁਸੀਂ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਉਸ ਗੁਰੂ ਦੇ ਨਾਲ, ਐਸ ਯੂ ਆਰ ਲਵਿੰਗ ਯੋਰ ਗੁਰੂ, ਹੁਣ ਤੁਹਾਡੇ ਅੰਦਰ ਇੱਕ ਚਾਓ ਆਇਆ ਕਿ ਹੁਣ ਸ਼ਬਦ ਦੇ ਅਰਥ ਹੋਵਣ, ਸ਼ਬਦ ਦਾ ਪਤਾ ਲੱਗੇ, ਹੁਣ ਸ਼ਾਇਦ ਪਾਠ ਕਰੀਏ, ਥੋੜਾ ਜਪਜੀ ਸਕਦਾ ਪਾ, ਇਹ ਪ੍ਰੇਮ ਜਾਗਰਤ ਹੋ ਰਹੀ ਹੈ। ਮੈਂ ਬੋਲੋ ਜਸਟ ਵੇਟ ਫੋਰ ਅਨਦਰ ਟੂ ਥ੍ਰੀ ਈਅਰਸ, ਇਹ ਹੀ ਬਾਣੀ ਤੁਹਾਡਾ ਬਾਣਾ ਤਿਆਰ ਕਰੇਗਾ, ਕਿਉਂਕਿ ਤੁਹਾਡੇ ਅੰਦਰ ਇਤਨੀ ਵਰਚੂ, ਸੋ ਮਚ ਆਫ ਬਿਊਟੀਫੁਲ ਥਰੂਥਫੁਲ ਲਿਵਿੰਗ ਸ਼ੁਰੂ ਹੋ ਜਾਏਗੀ ਕਿ ਤੁਹਾਡੇ ਇਹ ਬਾਣੀ ਹੀ ਬਾਣਾ ਤਿਆਰ ਕਰੇਗਾ, ਕਿਉਂਕਿ ਅੰਦਰ ਵੀ ਤੁਹਾਡੀ ਸੰਤਗਰੀ ਤਿਆਰ ਹੋ ਚੁੱਕੀ ਹੈ। ਕੀ ਫਿਰ ਤੁਹਾਡੇ ਪੰਜ ਕਕਾਰ ਆਣਗੇ, ਔਰ ਦਿਸ ਇਜ਼ ਗੋਇੰਗ ਟੂ ਬੀ ਅ ਸਿੰਬੋਲਿਕ। ਅਗਰ ਸਿੰਬੋਲਿਕ ਵੀ ਅਸੀਂ ਲੋਕ ਨੂੰ ਨਹੀਂ ਸਮਝਾਵਾਂਗੇ, ਇਟਸ ਜਸਟ ਵੇਅਰਿੰਗ ਅ ਜੰਜੀਰ, ਦੈਨ ਹਿੰਦੂਆਂ ਨੂੰ ਪਾ ਦਿੱਤਾ ਜਾਂਦਾ, ਸੁਨਤ ਕਰ ਦਿੱਤੀ, ਦੇ ਡੋਂਟ ਨੋ ਦ ਮੀਨਿੰਗ। ਇਟਸ ਜਸਟ ਲਾਈਕ ਦ ਹਿੰਦੂ ਮੈਥੋਲੋਜੀ, ਦੈਨ ਵੀ ਆਰ ਡੂਇੰਗ ਦ ਸੇਮ ਬੈਪਟਿਜ਼ਮ, ਬਟ ਵੀ ਹੈਵ ਟੂ ਨੋ ਦੀ ਇੰਪੋਰਟੈਂਸ ਆਫ ਇਟ, ਕਿ ਪੰਜ ਕਕਾਰ ਸਿੰਬੋਲਿਕ ਵੇ ਸਾਡੇ ਅੰਦਰ ਦੀ ਜਰਨੀ ਵਾਸਤੇ ਪੂਰੀ ਤਰ੍ਹਾਂ ਸਹਾਇਤਾ ਕਰਦੀ ਹੈਗੀ। There was once a South Indian, my grandmaster, who told me, you are the lucky ones. Tusi is kaam de vich janam litta, you are the lucky ones. Ki sade tuhade guruan ne tuhanu panch kakar ditte taki you can pull up all your vices. Unna tu tuhanu puri tarah khich ke rakhega. Sanu te oh vi nahi naseeb hoya. But asi kithe aake khade ho gaye. So we have to, khalsa panch is very important, par pehle andar de khalsa shuru karo. ਮਨ ਦਾ ਬਹੁਤ ਜ਼ਰੂਰੀ ਹੈ, ਇਹ ਮਨ ਦਾ ਖਾਲਸਾ ਹੀ ਵਿਲ ਟੇਕ ਅਸ ਟੂ ਵਰਡਸ, ਬਾਹਰ ਦਾ ਜਿਹੜਾ ਤਨ ਦਾ ਖਾਲਸਾ ਹੈ। ਫਿਰ ਦੋਨੋਂ ਮਿਲ ਜਾਣਗੇ ਤੇ ਸਾਡੇ ਦਸੋਂ ਜਾਮੇ ਜਿਹੜੇ ਗੁਰੂ ਸਾਡੇ ਦਸ ਜਾਮੇ ਵੇ, ਦੇ ਵਿਲ ਕੰਪਲੀਟ ਦ ਮਿਸ਼ਨ। ਸੰਤਗਰੀ ਔਰ ਸਿਪਾਹੀ ਦੋਨੋਂ ਇਕੱਠੇ ਹੋ ਜਾਣਗੇ। ਸੋ ਬੋਥ ਆਰ ਵੈਰੀ ਵੈਰੀ ਇੰਪੋਰਟੈਂਟ ਫਾਰ ਅਸ। ਹਾਂਜੀ, ਬਹੁਤ ਬਹੁਤ ਸੋਹਣੇ ਵਿਚਾਰ ਰੱਖੇ ਭੂਆ ਜੀ। ਆਪ ਜੀ ਨੇ ਸੰਤ ਸਿਪਾਹੀ ਆਪ ਜੀ ਨੂੰ ਸਮਝਾ ਦਿੱਤਾ। ਅਸਲ ਵਿੱਚ ਗੁਰੂ ਸਾਹਿਬ ਨੇ ਸੰਤ ਵੀ ਬਣਾਇਆ ਤੇ ਸਿਪਾਹੀ ਵੀ ਬਣਾਇਆ। ਜਿਹੜਾ ਅਸਲ ਸੰਤ ਬਣ ਜਾਏਗਾ ਉਹ ਸਿਪਾਹੀ ਆਪੇ ਬਣ ਜਾਏਗਾ, ਉਹਦੇ ਉਹ ਆਪਣੇ ਆਪ ਹੀ ਐਨ ਸਮਝੀਏ ਤਨ ਦਾ ਬਣ ਜਾਏਗਾ। ਜਿਹੜੀ ਵੀਰ ਜੀ ਨੇ ਵੀ ਉਹਨੇ ਗੱਲ ਕੀਤੀ ਸੀ ਪੜ੍ਹ ਲੈ ਇਸ ਬਾਗ ਦੀ ਨੋਬਲ ਪ੍ਰਾਈਜ਼ ਦਾ, ਮੈਂ ਐਕਚੁਅਲੀ ਬੁੱਕ ਨਾਲ ਦੇ ਨਾਲ ਹੀ ਕੱਢ ਲਈਏ ਤੇ ਥੋੜੀ ਜਿਹੀ ਕਰੈਕਸ਼ਨ ਮੈਂ ਕਰਨਾ ਚਾਹ ਰਿਹਾ ਆਪਣੀ ਸਟੇਟਮੈਂਟ ਵਿੱਚ ਵੀ, ਔਰ ਵੀਰ ਜੀ ਨੇ ਜਿਹੜੀ ਗੱਲ ਕੀਤੀ ਉਹਦੇ ਵਿੱਚ ਮੈਂ ਥੋੜਾ ਜਿਹਾ ਹਲਕਾ ਜਿਹਾ ਵੇਰਵਾ ਦੇਣਾ ਚਾਹ ਰਿਹਾ ਕਿ ਆਰਨਲਡ ਪਿਓਨਵੀ ਹੋਇਆ ਹੈ ਜਿਸਨੇ ਅੰਗਰੇਜ਼ ਇਤਿਹਾਸਕਾਰ ਹੋਇਆ, ਅਮਰੀਕਨ ਇਤਿਹਾਸਕਾਰ ਨਹੀਂ ਸੀ, ਅੰਗਰੇਜ਼ ਇਤਿਹਾਸਕਾਰ ਸੀ। ਉਹਨੇ ਆਪਣੀ ਬੁੱਕ ਸੈਕਰਡ ਰਾਈਟਿੰਗਸ ਆਫ ਸਿੱਖਸ ਯੂਨੈਸਕੋ ਪਬਲੀਕੇਸ਼ਨ ਵਿੱਚ ਡਿਟੇਲ ਦਿੱਤੀ ਹੈ, ਜਿਹੜਾ ਜ਼ਿਕਰ ਕੀਤਾ ਸੀਗਾ
खालसे का जरा जिक्र किया और पर्लेस बग जिस तरह वीर जी ने दसिया उन्हें सब सर्वश्रेष्ठ गुरु ग्रंथ साहब जी ने ही लिखना किया है नोबल प्राइज विनर रहे हैं धन्यवाद सारे का। तजिंदर जी इतने असी रिकॉर्डिंग आप जी रोक लिया जे तो कल के प्रोग्राम पर अ